ਬੋਲੋ ਪ੍ਰਭੂ ਜੀ, ਅੱਜ ਜੋ ਕੁਝ ਵੀ ਤੇਰੇ ਪਵਿੱਤਰ ਕਲਾਮ ਚੋਂ ਸੁਣਾ ਸੁਣਾ ਹੀ ਨਹੀਂ ਮੰਨਣਾ ਔਰ ਫਲ ਲੈ ਕੇ ਆਉਂਦਾ ਪ੍ਰਭੂ। ਅੱਜ ਤੇਰਾ ਵਚਨ ਜਿਸ ਕੰਮ ਲਈ ਮੈਂ ਤਿਆਰ ਕੀਤਾ ਗਿਆ ਉਸ ਬਲੈਸਿੰਗ ਤੱਕ, ਉਸ ਆਸ਼ ਤੱਕ ਪਹੁੰਚਾਏ ਪ੍ਰਭੂ ਜੀ। ਮੈਂ ਔਰ ਮੇਰਾ ਕਰਾਂਗਾ ਜਿਸ ਤੱਕ ਆਪਾਂ ਪਵਿੱਤਰ ਆਤਮਾ ਅੱਜ ਤੱਕ ਆਪਣੇ ਲੋਕਾਂ ਨੂੰ ਛਡਾਉਂਦਾ, ਅਸੀਂ ਛੁਡਾਏ ਜਾਈਏ ਪ੍ਰਭੂ ਜੀ। ਤੇਰਾ ਬਿਜਨਸ ਹਰ ਇੱਕ ਚੀਜ਼ ਦੇ ਨਾਲ ਜੁੜੀ ਉਹ ਛਡਾਈ ਜਾਏ, ਸ਼ੈਤਾਨ ਦੇ ਬੰਧਨ ਉਹ ਪ੍ਰਭੂ ਜੀ, ਬਿਮਾਰੀ ਤੋਂ, ਕਲੇਸ਼ ਤੋਂ, ਨਿਰਾਸ਼ਾ ਤੋਂ ਉਹ ਛਡਾਈ ਜਾਏ ਪ੍ਰਭੂ ਜੀ। ਅੱਜ ਜੋ ਕੁਝ ਸੁਣਾ ਫੜ ਲੈ ਕੇ ਆਉਣਾ, ਅੱਜ ਤੇਰਾ ਪਾਕ ਕੋ ਜੋ ਕੁਝ ਮੈਨੂੰ ਸੁਣਾਏ ਮੰਨਾ ਔਰ ਫੜ ਲੈ ਕੇ ਆਉਣਾ। ਮੈਂ ਕਹਿੰਦੀ ਹੈ ਵਚਨ ਕਹਿੰਦਾ ਆਤਮਾ ਕਲੀਸੇ ਨੂੰ ਕੀ ਆਖਿਆ, ਕਲੀਸਿਆ ਸੁਣੇ ਪ੍ਰਭੂ ਜੀ ਮੇਰੀਆਂ ਆਤਮਿਕ ਪਰੰਪਰ ਖੋਲ ਦੇ ਪ੍ਰਭੂ ਜੀ। ਜਿਸ ਕੰਮ ਲਈ ਮੈਂ ਬਣਾਇਆ ਗਿਆ ਉਹ ਕੰਮ ਮੇਰਾ ਸਰੀਰ ਮੇਰੀ ਆਤਮਾ ਕਰੇ ਕਰੇ ਯੀਸ਼ੂ ਮਸੀਹ ਦੇ ਨਾਮ ਵਿੱਚ। ਆਮੀਨ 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 ਹਾਲੇਲੂਯਾ। ਪਿਛਲੇ ਸੰਡੇ ਵੀ ਤੁਹਾਨੂੰ ਮੈਂ ਪਵਿੱਤਰ ਆਤਮਾ ਬਾਰੇ ਸਿਖਾਇਆ, ਪ੍ਰਭੂ ਨੇ ਇੱਕ ਵਾਅਦਾ ਕੀਤਾ, ਕਹਿੰਦਾ ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ, ਕਹਿੰਦਾ ਮੈਂ ਤੁਹਾਨੂੰ ਅਨਾਥ ਨਹੀਂ ਛੱਡਾਂਗਾ। ਉਹਨੇ ਵਾਅਦਾ ਕੀਤਾ ਜਿਸ ਬੰਦੇ ਕੋਲੇ, ਜਿਸ ਭੈਣ ਕੋਲੇ ਪਵਿੱਤਰ ਆਤਮਾ ਨੇ, ਉਹ ਇੱਕ ਅਨਾਥ ਬੱਚੇ ਦੀ ਤਰ੍ਹਾਂ। ਜਦੋਂ ਪਿਛਲੇ ਸੰਡੇ ਦਾ ਵਚਨ ਯੂਟਿਊਬ ਤੇ ਪਏਗਾ ਤੁਸੀਂ ਉਹਨੂੰ ਸੁਣ ਲਓ, ਫਿਰ ਇਸ ਵਚਨ ਦੀ ਵੀ ਸਮਝ ਆਏਗੀ। ਹਾਲੇਲੂਯਾ। ਆਓ ਆਪਾਂ ਐਤ ਖੋਲਦੇ ਹਾਂ, ਉਤਪਤੀ 41 ਉਹਦੀ 38 ਐਤ ਤੋਂ ਪੜਾਂਗੇ। ਸੋ ਫਰਾਉਨ ਨੇ ਆਪਣੇ ਟਹਿਲੀ ਨੂੰ ਆਖਿਆ ਭਲਾ ਸਭ ਇਸ ਮਨੁੱਖ ਵਰਗਾ ਜਿਸ ਵਿੱਚ ਪਰਮੇਸ਼ਰ ਦਾ ਆਤਮਾ ਹੈ ਕੋਈ ਹੋਰ ਲੱਭੂਗਾ? ਫਰਾਉਨ ਨੇ ਯੂਸਫ ਨੂੰ ਆਖਿਆ ਇਸ ਲਈ ਜੋ ਇਹ ਸਭ ਕੁਝ ਪਰਮੇਸ਼ਰ ਨੇ ਤੈਨੂੰ ਦੱਸਿਆ, ਸੋ ਤੇਰੇ ਜਿਹਾ ਸਿਆਣਾ ਔਰ ਬੁੱਧੀਮਾਨ ਕੋਈ ਨਹੀਂ। ਹਾਲੇਲੂਯਾ। ਦੇਖੋ ਹੁਣ ਯੂਸਫ, ਬਾਈਬਲ ਚ ਲਿਖਿਆ, ਵਚਨ ਚ ਲਿਖਿਆ, ਯੂਸਫ ਇੰਨੀਆਂ ਮੁਸੀਬਤਾਂ ਚੋਂ, ਇੰਨੀ ਕਠਿਨ ਚੀਜ਼ਾਂ ਚੋਂ ਨਿਕਲਿਆ, ਪਰ ਪਰਮੇਸ਼ਰ ਦਾ ਆਤਮਾ ਉਹਦੇ ਨਾਲ ਸੀ। ਜਦੋਂ ਗੱਡੇ ਚ ਸਿੱਟਿਆ ਗਿਆ ਯੂਸਫ ਭਰਾਵਾਂ ਵਜੋਂ, ਉਹ ਸੱਚਾਈ ਚ ਚੱਲਦਾ ਸੀ, ਭਰਾ ਸੱਚਾਈ ਚ ਨਹੀਂ ਚੱਲਦੇ ਸੀ। ਉਹ ਸੱਚਾਈ, ਯੂਸਫ ਸੱਚਾਈ ਚ ਚੱਲਦਾ ਸੀ, ਕਿਉਂਕਿ ਬਾਈਬਲ ਚ ਲਿਖਿਆ ਦੁੱਖ ਵਿੱਚ ਵੀ ਮੈਂ ਤੇਰੇ ਅੰਗ ਸੰਗ ਰਹਾਂਗਾ, ਮੈਂ ਤੈਨੂੰ ਛਡਾਵਾਂਗਾ। ਔਰ ਆਦਰ ਬਣਿਆ ਨਾ ਤੁਸੀਂ ਜ਼ਬੂਰ ਚ, ਕਹਿੰਦਾ ਦੁੱਖ ਵਿੱਚ ਵੀ ਮੈਂ ਤੇਰੇ ਅੰਗ ਸੰਗ ਰਹਾਂਗਾ, ਮੈਂ ਤੈਨੂੰ ਛਡਾਵਾਂਗਾ। ਔਰ ਆਦਰ ਯੂਸਫ ਦੇ ਨਾਲ ਪਵਿੱਤਰ ਆਤਮਾ ਸਦਾ ਰਹਿੰਦਾ ਸੀ। ਕੌਣ? ਪਵਿੱਤਰ ਆਤਮਾ ਸਦਾ। ਜਦੋਂ ਇੱਥੇ ਇੱਕ ਟਾਈਮ, ਜੇ ਤੁਸੀਂ ਪਿੱਛੇ ਪੜ੍ਹੇ, ਪਿਛਲੀ ਅੱਜ ਪੜ੍ਹੋ, ਤਾਂ ਯੂਸਫ ਜੇਲ੍ਹ 'ਚ ਸੀ, ਇੱਕ ਬੰਧਨ 'ਚ ਸੀ, ਇੱਕ ਜੂਏ 'ਚ ਸੀ। ਅਗਲੀ ਰਾਤ, ਅਗਲੀ ਸਵੇਰ ਉਹ ਪੂਰੇ ਮਿਸਰ ਦਾ ਪ੍ਰਧਾਨ ਮੰਤਰੀ ਸੀ। ਕਿਉਂ ਪ੍ਰਧਾਨ ਮੰਤਰੀ ਸੀ? ਉਹ ਪਵਿੱਤਰ ਆਤਮਾ ਨਾਲ ਚੱਲਦਾ ਸੀ। ਉਹਦੇ ਕੋਲੇ ਬੇਬੀ 'ਚ ਬਹੁਤ ਚੀਜ਼, ਬਹੁਤ ਨਿਰਾਸ਼ ਕਰਨ ਦੀ ਕੋਸ਼ਿਸ਼ ਕੀਤੀ ਸ਼ੈਤਾਨ ਨੇ, ਬਹੁਤ ਨਿਰਾਸ਼ ਕਰਨ ਦੀ। ਦੇਖੋ ਹੁਣ ਬੰਦਾ ਇੱਕ ਸੱਚਾਈ 'ਚ ਚੱਲਦਾ, ਇੱਕ ਖਰਾਈ 'ਚ ਚੱਲਦਾ। ਦੇਖੋ ਕਹਿੰਦੇ ਜਦੋਂ ਅਸੀਂ ਮਸੀਹ ਚ ਗਏ ਤਾਂ ਅਟੈਕ ਵੱਧ ਗਏ। ਸ਼ੈਤਾਨ ਨੂੰ ਦਿਖਦਾ ਹੁੰਦਾ ਵੀ ਇਹ ਭੈਣੇ ਭਾਈ ਉਹ ਚੀਜ਼ ਹਾਸਲ ਕਰੇਗਾ ਜੋ ਪਰਮੇਸ਼ਰ ਨੇ ਇਹਦੇ ਲਈ ਸੋਚਿਆ। ਇਸੇ ਕਰਕੇ ਸ਼ੈਤਾਨ ਲੋਕ ਨੂੰ ਨਿਰਾਸ਼ ਕਰਦਾ। ਯੂਸਫ ਤੇ ਦੇਖੋ ਕਿੰਨੀਆਂ ਮੁਸੀਬਤਾਂ, ਕਿੰਨੀਆਂ ਆਫਤਾਂ ਆਈਆਂ। ਪਹਿਲਾਂ ਜਦੋਂ ਸੱਚਾਈ ਚ ਚੱਲਿਆ, ਉਹਦੇ ਭਰਾ ਗਲਤ ਕੰਮ ਕਰਦੇ ਸੀ, ਗੰਦੇ ਕੰਮ ਕਰਦੇ ਸੀ, ਆਪਦੇ ਪਿਓ ਨੂੰ ਜਾ ਕੇ ਦੱਸ ਦਿੰਦਾ ਸੀ।
ਉਸ ਤੋਂ ਬਾਅਦ ਕੀ ਹੋਇਆ? ਉਸੇ ਕਾਰਨ ਹੀ ਉਹਦੇ ਭਰਾਵਾਂ ਨੇ ਉਹਦੇ ਨਾਲ ਵਿਰੋਧ ਕੀਤਾ, ਵਿਰੋਧ ਕਰਕੇ ਬੰਨ ਕੇ ਗੱਡੇ 'ਚ ਸੁੱਟਿਆ ਤੇ ਉਹ ਵੇਚਿਆ ਗਿਆ। ਤੇ ਪਵਿੱਤਰ ਆਤਮਾ ਫਿਰ ਵੀ ਤਾਂ ਬਾਈਬਲ 'ਚ ਲਿਖਿਆ, ਜ਼ਬੂਰ 'ਚ ਲਿਖਿਆ, ਤੁਸੀਂ ਜ਼ਬੂਰ 15 'ਚ ਪੜ੍ਹ, 51 ਦੀ 15 'ਚ ਪੜ੍ਹ ਸਕਦੇ, 91 ਦੀ 15 'ਚ, ਕਹਿੰਦਾ ਮੈਂ ਦੁੱਖ ਵਿੱਚ ਵੀ ਤੇਰੇ ਨਾਲ ਰਵਾਂਗਾ, ਮੈਂ ਤੈਨੂੰ ਛਡਾਵਾਂਗਾ ਔਰ ਆਦਰ ਇੱਜ਼ਤ ਦੇਵਾਂਗਾ। ਕਈ ਵਾਰੀ ਤੁਹਾਨੂੰ ਤੁਹਾਡੇ ਤੇ ਮੁਸੀਬਤ ਆਫਤ, ਕਈ ਵਾਰੀ ਇੰਨੀ ਤੁਹਾਨੂੰ ਲੱਗਦਾ ਹੁੰਦਾ ਵੀ ਇਹਦਾ ਕੋਈ ਵੀ ਹੱਲ ਨਹੀਂ, ਕੋਈ ਨਹੀਂ ਇਹਨੂੰ ਠੀਕ ਕਰ ਸਕਦਾ। ਤੇ ਜੇ ਪਵਿੱਤਰ ਆਤਮਾ ਅੰਦਰ ਹੋਇਆ, ਪਵਿੱਤਰ ਆਤਮਾ ਹੀ ਛੁਟਕਾਰਾ ਦਿੰਦਾ। ਇਸੇ ਕਰਕੇ ਤੁਹਾਨੂੰ ਦੱਸਿਆ ਜਾਂਦਾ ਵੀ ਪਵਿੱਤਰ ਆਤਮਾ ਨੂੰ ਪਾਉਣਾ ਬਹੁਤ ਜ਼ਰੂਰੀ ਆ। ਜਿਸ ਭੈਣ ਕੋਲੇ, ਜਿਸ ਭਾਈ ਕੋਲੇ ਪਵਿੱਤਰ ਆਤਮਾ ਨਹੀਂ, ਉਹ ਇੱਕ ਅਨਾਥ ਦੀ ਤਰ੍ਹਾਂ, ਉਹ ਕੁਝ ਨਹੀਂ ਕਰ ਸਕਦਾ, ਉਹ ਕਿਤੇ ਵੀ ਸਫਲ ਨਹੀਂ ਹੋ ਸਕਦਾ। ਜਿਸ ਕੋਲੇ ਪਵਿੱਤਰ ਆਤਮਾ ਪਲਾਂ ਦੇ ਉੱਤੇ ਚੁਣੌਤੀਆਂ ਹਜ਼ਾਰ, ਪਰ ਉਹ ਚੁਣੌਤੀਆਂ ਤੋਂ ਨਿਕਲ ਜਾਏ। ਤਾਂ ਜੀ ਬਾਈਬਲ ਕਹਿੰਦੀ ਧਰਮੀ ਜਨ ਤੇ ਬਹੁਤ ਸਾਰੀਆਂ ਬਿਪਤਾਂ ਪੈਂਦੀਆਂ ਕਿ ਪਾਪੀ ਤੇ, ਕਹਿੰਦਾ ਧਰਮੀ ਤੇ ਜਿਹਦੇ ਅੰਦਰ ਪਵਿੱਤਰ ਆਤਮਾ ਹੋਇਆ ਉਹਦੇ ਤੇ ਬਹੁਤ ਸਾਰੀਆਂ ਬਿਪਤਾਂ ਪੈਂਦੀਆਂ, ਪਰ ਯਿਸੂ ਮਸੀਹ ਇੱਕ ਇੱਕ ਚੋਂ ਛਡਾ ਕੇ ਉੱਚਾ। ਕਈ ਵਾਰੀ ਤੁਹਾਨੂੰ ਜਦੋਂ ਤੁਸੀਂ ਚਰਚ ਆਉਂਦੇ ਆ, ਠੀਕ ਆ, ਘਰ ਦੇ ਵੀ ਧਮਕੀਆਂ ਦਿੰਦੇ ਆ, ਜਾਂ ਰਿਸ਼ਤੇਦਾਰ ਕਹਿੰਦੇ ਯਾਰ ਸੰਡੇ ਤਾਂ ਅਸੀਂ ਆਉਣਾ ਹੁੰਦਾ। ਪਰ ਜੇ ਦੇਖੋ ਹੁਣ, ਜੇ ਤੁਸੀਂ ਪਵਿੱਤਰ ਆਤਮਾ ਨੂੰ ਪ੍ਰੇਮ ਕਰਨ ਵਾਲੇ, ਲਵ ਕਰਨ ਵਾਲੇ ਨਾ, ਫਿਰ ਪਵਿੱਤਰ ਆਤਮਾ ਦੀ ਸੁਣੋ। ਯੂਸਫ ਨੇ ਕਿਹਦੀ ਸੁਣੀ? ਪਵਿੱਤਰ ਆਤਮਾ ਕੀ ਕਹਿੰਦਾ? ਹੁਣ ਤਾਂ ਤੁਹਾਨੂੰ ਬਾਈਬਲ 'ਚ ਲਿਖਿਆ ਹੋਇਆ ਪੜ੍ਹ ਲੈਂਦੇ ਤੁਸੀਂ ਕਿ ਬਾਈਬਲ 'ਚ ਲਿਖਿਆ ਵਿਭਿਚਾਰ ਨਹੀਂ ਕਰਨਾ, ਬਾਈਬਲ 'ਚ ਲਿਖਿਆ ਨਸ਼ਾ ਨਹੀਂ ਕੱਢਣਾ, ਗਾਲ, ਚੋਰੀ, ਪਰ ਉਦੋਂ ਪਵਿੱਤਰ ਆਤਮਾ ਸਭ ਚੀਜ਼ਾਂ ਦੀ ਸਿੱਖਿਆ ਦਿੰਦਾ, ਹਰ ਇੱਕ ਚੀਜ਼ ਦੀ, ਹਰ ਇੱਕ ਗੱਲ ਦੀ। ਪਵਿੱਤਰ ਆਤਮਾ ਕੀ ਕਰਦਾ? ਹਰ ਇੱਕ ਮੁਸੀਬਤ ਚੋਂ, ਹਰ ਇੱਕ ਆਫਤ ਚੋਂ ਯੂਸਫ ਨਿਕਲਦਾ ਗਿਆ ਉੱਚਾ ਕੀਤਾ ਗਿਆ। ਮੈਂ ਕਿਹਾ ਤੁਸੀਂ ਵੀ ਉੱਚੇ ਕੀਤੇ ਜਾਓਗੇ ਯਿਸੂ ਮਸੀਹ ਦੇ ਸਭ ਕੀ ਦਰਸੇ, ਜਿੰਨੇ ਪਵਿੱਤਰ ਆਤਮਾ ਦੀ ਗਵਾਹੀ ਨਾਲ ਚੱਲਦੇ, ਜਿੰਨਾਂ ਕੋਲ ਪਵਿੱਤਰ ਆਤਮਾ ਹੈ ਮੈਂ ਕੋਲ ਚੱਲਣਗੇ ਯਿਸੂ ਮਸੀਹ ਦੇ, ਜਿੰਨਾਂ ਕੋਲ ਨਹੀਂ ਉਹਨਾਂ ਨੂੰ ਮਿਲੇ ਯਿਸੂ ਮਸੀਹ ਦੇ ਸਭ ਕੀ ਨਾਮ ਚ। ਫਿਰ ਤੋਂ ਮੈਂ ਤੁਹਾਡੇ ਲਈ ਪੜ੍ਹਦਾ ਇੱਥੇ ਕਿ ਇੱਕ ਦਰਸ਼ਨ ਦੇਖਿਆ, ਇੱਕ ਫਿਰੌਨ ਰਾਜੇ ਨੂੰ ਸੁਪਨਾ ਆਇਆ। ਕੀ ਆਇਆ? ਵੀ ਆਉਣ ਵਾਲੇ, ਪਿਛਲੇ ਸਮੇਂ ਤੁਸੀਂ ਪੜ੍ਹਿਆ ਪਵਿੱਤਰ ਆਤਮਾ ਕਹਿੰਦਾ ਆਉਣ ਵਾਲੇ ਸਮੇਂ ਦੀਆਂ ਤੁਹਾਡੇ ਤੇ ਗੱਲਾਂ ਕੀ ਕਰਾਂਗਾ? ਪ੍ਰਗਟ ਕਰਾਂਗਾ। ਪੜ੍ਹਿਆ ਨਾ ਤੁਸੀਂ? ਹਾਲੇ ਪਿਛਲਾ ਵਚਨ ਸੁਣਿਆ, ਹੁਣ ਵੀ ਸੁਣਨਾ, ਕਰ ਤੁਹਾਨੂੰ ਇਹ ਦੋਵਾਂ ਬੱਚਿਆਂ ਦੀ ਸਮਝ ਆਏਗੀ। ਕਹਿੰਦਾ ਆਉਣ ਵਾਲੇ ਸਮੇਂ ਦੀਆਂ, ਯੂਸਫ ਪਵਿੱਤਰਤਾ ਵਿੱਚ ਚੱਲਣ ਵਾਲਾ ਬੰਦਾ ਸੀ, ਉਹਨੇ ਪਾਪ, ਠੀਕ ਹੈ, ਪਾਪ ਤੋਂ ਭੱਜਿਆ, ਪਾਪ ਦਾ ਸਾਹਮਣਾ ਨਹੀਂ ਕੀਤਾ ਆਤਮਾ ਦੀ ਗਵਾਹੀ ਨਾਲ। ਫਿਰ ਤੇ ਇੱਕ ਵਾਰੀ ਤੁਹਾਨੂੰ ਸਮਝਾਉਣ ਵਾਸਤੇ ਪੜ੍ਹਦਾ। ਸੋ ਫਰਾਉਣ ਨੇ ਆਪਣੇ ਟਹਿਲੂ ਨੂੰ ਆਖਿਆ, ਭਲਾ ਸਾਨੂੰ ਇਸ ਮਨੁੱਖ ਵਰਗਾ ਜਿਸ ਵਿੱਚ ਪਰਮੇਸ਼ਰ ਦਾ ਆਤਮਾ ਹੈ ਕੋਈ ਹੋਰ ਲੱਭੂ? ਕਹਿੰਦੇ ਬੰਦਾ ਇਹਦੇ ਅੰਦਰ ਕੀ ਆ? ਪਰਮੇਸ਼ਰ ਦਾ ਆਤਮਾ ਇਹਦੇ ਅੰਦਰ ਕੀ ਆ? ਪਵਿੱਤਰ ਆਤਮਾ। ਤੇ ਰਾਜੇ ਨੇ ਇੱਕ ਸੁਪਨਾ ਦੇਖਿਆ। ਕੀ ਸੁਪਨਾ ਦੇਖਿਆ? ਰਾਜੇ ਨੂੰ ਸੁਪਨੇ ਦੀ ਕੋਈ ਸਮਝ ਨਹੀਂ ਆਈ। ਪਰਮੇਸ਼ਰ ਹੀ ਸੁਪਨੇ ਦੇ ਅਰਥ ਕਰ ਸਕਦਾ, ਸੁਪਨੇ ਦੇ ਅਰਥ ਦੱਸ ਸਕਦਾ, ਪਰਮੇਸ਼ਰ ਦਾ ਆਤਮਾ ਹੀ। ਹਾਲੇਲੂਇਆ। ਕੀ ਕੀਤਾ ਰਾਜੇ ਨੇ ਜਦੋਂ ਦੇਖਿਆ ਸੁਪਨਾ ਆਇਆ? ਕੋਈ ਬਹੁਤ ਸਾਰੇ ਜਾਦੂ ਟੂਣਾ ਕਰਨ ਵਾਲੇ ਸਭ ਸੱਦੇ, ਕਿਸੇ ਤੋਂ ਨਹੀਂ ਪਦਾਰਥ ਦੱਸਿਆ ਗਿਆ, ਦੱਸਿਆ ਕਿਸੇ ਨੇ? ਠੀਕ ਹੈ, ਦੋ ਬੰਦੇ ਜੇਲ੍ਹ ਸੀ ਰਾਜੇ ਦੇ, ਠੀਕ ਹੈ, ਕਮਾਓ ਪਿਆਓ। ਕਹਿੰਦੇ ਇੱਕ ਬੰਦਾ ਹੈਗਾ, ਉਹ ਸਹੀ ਦੱਸਦਾ, ਉਹਦੀਆਂ ਗੱਲਾਂ ਸੱਚੀਆਂ ਹੁੰਦੀਆਂ। ਜੇਲ੍ਹ 'ਚ ਵੀ ਕਹਿੰਦੇ ਉਹ ਜੇਲ੍ਹ 'ਚ ਲਿਆਓ ਸਦਕੇ, ਜਦੋਂ ਸਦਕੇ ਲਿਆਂਦਾ ਅਰਥ ਦੱਸਿਆ, ਕਹਿੰਦਾ 7 ਸਾਲ, ਠੀਕ ਆ, ਅੰਨ ਬਹੁਤ ਹੋਏਗਾ, 7 ਸਾਲ ਅੰਨ ਨਹੀਂ ਹੋਏਗਾ, ਕਾਲ ਪਏਗਾ।
ਦੇਖੋ ਉਸੇ ਟਾਈਮ 'ਚ ਯੂਸਫ ਖੁਦ ਤਾਂ ਬਚਿਆ, ਪੂਰੇ ਮਿਸਰ ਦੇਸ਼ ਨੂੰ ਬਚਾਇਆ, ਠੀਕ ਹੈ, ਆਪਣੇ ਘਰਾਣੇ ਨੂੰ ਭੁੱਖਾ ਮਰਨ ਤੋਂ ਬਚਾਇਆ। ਹੁਣ ਜਿਹੜੇ ਤੁਹਾਡੇ ਘਰ 'ਚ ਜੇ ਕੋਈ ਇੱਕ ਵਿਸ਼ਵਾਸੀ ਆ, ਠੀਕ ਹੈ, ਜੋ ਪਵਿੱਤਰ ਆਤਮਾ ਦੀ ਗਵਾਹੀ ਨਾਲ ਚੱਲਦਾ ਨਾ, ਤਾਂ ਬਹੁਤ ਵੱਡੇ ਕੰਮ ਕਰ ਸਕਦਾ, ਬਹੁਤ ਵੱਡੇ, ਘਰ ਨੂੰ ਸਫਲ ਕਰ ਸਕਦਾ, ਬਿਜ਼ਨਸ ਨੂੰ ਸਫਲ ਕਰ ਸਕਦਾ। ਹੁਣ ਕਈ ਭੈਣਾਂ ਹੋ ਸਕਦੇ ਇੱਥੇ ਬੈਠੀ, ਹੁਣ ਕਈ ਭਾਈ ਹੋ ਸਕਦੇ ਵੀ ਮੈਂ ਤਾਂ ਰਾਹ ਕੰਮ ਕਰਦਾ, ਮੈਨੂੰ ਪਵਿੱਤਰ ਆਤਮਾ ਦੀ ਕੀ ਜ਼ਰੂਰਤ ਆ, ਮੈਂ ਤਾਂ ਉਹਦਾ ਕੰਮ ਵਧੀਆ ਕਰਦਾ, ਇਨਸਾਫ ਨਾਲ ਕਰਦਾ, ਮੈਂ ਰੋਟੀਆਂ ਕਰਦਾ, ਰਸੋਈ ਦਾ ਕੰਮ ਕਰਦੀ, ਮੈਂ ਪਵਿੱਤਰ ਆਤਮਾ ਕੀ ਕਰਦਾ। ਪਰ ਪਵਿੱਤਰ ਆਤਮਾ ਨੂੰ ਹਰੇਕ ਭੈਣ ਨੂੰ ਚਾਹੀਦਾ, ਹਰੇਕ ਭਾਈ ਨੂੰ ਚਾਹੀਦਾ। ਕਿਉਂ ਚਾਹੀਦਾ? ਜੇ ਭਾਈ ਪਵਿੱਤਰਤਾ ਹੀ ਚਾਹੇ, ਭੈਣ ਪਵਿੱਤਰਤਾ ਹੀ, ਨਹੀਂ ਘਰ ਬੈਲੈਂਸ ਨਹੀਂ ਰਹੇ। ਦੋਵਾਂ ਪਤੀ ਪਤਨੀ ਨੂੰ ਪਵਿੱਤਰ ਆਤਮਾ ਦੀ ਗਵਾਹੀ 'ਚ ਚੱਲਣਾ ਚਾਹੀਦਾ, ਪੂਰੇ ਬੱਚਿਆਂ ਨੂੰ ਚੱਲਣਾ ਚਾਹੀਦਾ, ਪੂਰੀ ਫੈਮਿਲੀ ਨੂੰ ਚੱਲਣਾ ਚਾਹੀਦਾ। ਫਿਰ ਤਾਂ ਮੈਂ ਤੁਹਾਨੂੰ ਕਹਿਣਾ, ਜਿਹਦੇ ਕੋਲੇ ਪਵਿੱਤਰ ਆਤਮਾ ਨਹੀਂ ਉਹ ਇੱਕ ਅਨਾਥ ਪੁੱਤਰ। ਯੂਸਫ ਕੋਲੇ ਪਵਿੱਤਰ ਆਤਮਾ ਸੀ, ਉਹ ਸੁਪਨੇ, ਉਹ ਦਰਸ਼ਨ, ਉਹ ਚੀਜ਼ਾਂ ਆਉਣ ਵਾਲਾ ਸਮਾਂ ਦੇਖ ਸਕਦਾ। ਜਿਸ ਬੰਦੇ ਕੋਲੇ ਪਵਿੱਤਰ ਆਤਮਾ ਹੁੰਦਾ, ਉਹਨੂੰ ਕੱਲ ਕੀ ਹੋਏਗਾ ਉਹਨੂੰ ਪਤਾ ਹੈ, ਹਾਲੇ ਕੱਲ ਕੀ ਹੋਏਗਾ, ਉਹ ਡਰੇਗਾ ਨਹੀਂ, ਉਹਦੇ ਅੰਦਰ ਦਲੇਰੀ ਹੋਏਗੀ, ਬਿਮਾਰੀ ਮੁਸੀਬਤ ਆਫ਼ਤ ਆ ਗਈ। ਹੁਣ ਯੂਸਫ ਨੂੰ ਵੀ ਡਰ ਨਹੀਂ ਲੱਗਿਆ, ਕਿਉਂਕਿ ਬਹੁਤ ਮੁਸੀਬਤਾਂ 'ਚ ਉਹਨੂੰ ਪਤਾ ਸੀਗਾ ਪਰਮੇਸ਼ਰ ਦੇ ਕਰੈਕਟਰ 'ਚ ਚੱਲਣਾ, ਪਰਮੇਸ਼ਰ ਦੇ ਆਗਿਆ 'ਚ ਚੱਲਣਾ ਇੱਕ ਫਲ। ਪਵਿੱਤਰ ਆਤਮਾ ਹੀ ਆਪਾਂ ਨੂੰ ਪਵਿੱਤਰਤਾ 'ਚ ਚਲਾ ਸਕਦਾ, ਅਸ਼ਾਈ 'ਚ ਚਲਾ ਸਕਦਾ, ਉਹਨਾਂ ਮੁਸੀਬਤਾਂ 'ਚ, ਉਹਨਾਂ ਦੁੱਖਾਂ 'ਚ, ਉਹਨਾਂ ਬਿਮਾਰੀਆਂ 'ਚ, ਉਹਨਾਂ ਰੋਗਾਂ 'ਚ ਕੱਢ ਸਕਦਾ। ਕੌਣ? ਪਵਿੱਤਰ ਆਤਮਾ। ਜੇ ਹੋਏਗਾ ਤਾਂ ਹਾਲੇ ਵੀ ਕੌਣ ਕੱਢ ਸਕਦਾ? ਪਵਿੱਤਰ ਆਤਮਾ। ਯੂਸਫ ਦੇ ਅੰਦਰ ਕਿਹੜਾ ਆਤਮਾ ਸੀ? ਇੱਥੇ ਲਿਖਿਆ ਚੰਗਾ ਆਤਮਾ, ਵਧੀਆ ਆਤਮਾ, ਪਵਿੱਤਰ ਆਤਮਾ ਉਹਦੇ ਅੰਦਰ ਸੀ। ਕਿਹਦੇ? ਯੂਸਫ ਦੇ। ਕਿੰਨੇ ਦੁੱਖ ਆਏ, ਕਿੰਨੀਆਂ ਮੁਸੀਬਤਾਂ ਆਈਆਂ, ਪਵਿੱਤਰ ਆਤਮਾ ਨੂੰ ਨੈਕਸਟ ਲੈਵਲ ਤੇ ਅੱਗੇ ਅੱਗੇ ਅੱਗੇ। ਤਾਂ ਤਾਂ ਬਹੁਤ ਸਾਰੇ ਬਾਈਬਲ 'ਚ ਲਿਖਿਆ ਧੀਰਜ ਦੇ ਕੰਮ ਨੂੰ ਪੂਰਾ, ਜੇ ਪਵਿੱਤਰ ਆਤਮਾ ਹੋਏਗਾ ਤਦ ਉਹ ਧੀਰਜ ਦਾ ਵੀ ਇੱਕ ਆਤਮਾ, ਧੀਰਜ ਦਾ ਆਤਮਾ, ਉਹ ਪਵਿੱਤਰ ਆਤਮਾ ਦਾ ਹੀ ਫਲ ਆ। ਹੁਣ ਕਈ ਵਾਰੀ ਜਿਹੜੇ ਬੰਦੇ ਤੋਂ ਦੁੱਖ ਮੁਸੀਬਤ ਆ ਜਾਂਦਾ ਉਹ ਘਬਰਾ ਜਾਂਦਾ, ਜੇ ਪਵਿੱਤਰ ਆਤਮਾ ਹੈ ਤਾਂ ਉਹ ਘਬਰਾਏਗਾ, ਕਿਉਂਕਿ ਪਵਿੱਤਰ ਆਤਮਾ ਕੀ ਦਿੰਦਾ? ਦਲੇਰੀ ਦਿੰਦਾ। ਦੇਖੋ ਜਦੋਂ ਉਤਪਤੀ ਕੀਤੀ, ਬਾਈਬਲ 'ਚ ਲਿਖਿਆ, ਵਚਨ 'ਚ ਲਿਖਿਆ, ਕਹਿੰਦਾ ਪਰਮੇਸ਼ਰ ਦਾ ਆਤਮਾ ਪਾਣੀਆਂ ਦੇ ਉੱਤੇ ਮੰਡਲਾਉਂਦਾ ਸੀ, ਇਸੇ ਉਤਪਤੀ 'ਚ ਲਿਖਿਆ, ਠੀਕ ਹੈ। ਜਦੋਂ ਪਰਮੇਸ਼ਰ ਦਾ ਆਤਮਾ ਸੀ ਤਾਂ ਪਰਮੇਸ਼ਰ ਨੇ ਬੋਲਿਆ ਤਾਂ ਉਹ ਚੀਜ਼ ਬਣ ਗਈ। ਔਰ ਤੁਸੀਂ ਵੀ ਬਹੁਤ ਵਾਰੀ ਹੋ ਸਕਦਾ ਬੋਲਿਆ ਹੋਵੇ, ਯਸੂ ਤੇਰੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ, ਯਸੂ ਤੂੰ ਆਖਿਆ ਪਹਿਲਾਂ ਤੂੰ ਬਚ ਤੇ ਫਿਰ ਤੇਰਾ ਘਰਾਣਾ। ਕੀ ਪਵਿੱਤਰ ਆਤਮਾ ਦੀ ਹਜ਼ੂਰੀ ਹੈ ਤੁਹਾਡੇ ਅੰਦਰ? ਕੀ ਪਵਿੱਤਰ ਆਤਮਾ ਹੈ ਤੁਹਾਡੇ ਅੰਦਰ? ਬੋਲੀ, ਹੋ ਸਕਦਾ ਤੁਸੀਂ 10 ਘੰਟੇ ਪ੍ਰੇਅਰ ਕਰ, ਹੋ ਸਕਦਾ 4 ਘੰਟੇ, ਹੋ ਸਕਦਾ ਕਿੰਨੇ ਸਾਲਾਂ ਤੋਂ ਪ੍ਰੇਅਰ ਕਰਦੇ ਆਏ ਹੋ, ਕੀ ਪਵਿੱਤਰ ਆਤਮਾ ਦੀ ਹਜ਼ੂਰੀ ਹੈ? ਸੋਚਣ ਦੀ ਗੱਲ ਆ, ਕੀ ਪਵਿੱਤਰ ਆਤਮਾ ਦੀ ਹਜ਼ੂਰੀ ਹੈ? ਜੋ ਕੁਝ ਬੋਲ ਰਹੇ ਹੋ ਬਣ ਰਿਹਾ? ਦੇਖੋ ਭੈਣ ਕਹਿੰਦੀ, ਮੈਂ ਪਿਛਲੇ 2 ਸਾਲਾਂ ਤੋਂ ਮੈਨੂੰ ਪ੍ਰੋਬਲਮ ਸੀ, 5 ਸਾਲ ਤੋਂ ਹੋਰ ਚਰਚ ਜਾ ਰਹੀ ਸੀ, ਮੈਂ ਬੋਲਿਆ, ਮੈਂ ਨੀ, ਪਵਿੱਤਰ ਆਤਮਾ ਨੇ ਬੋਲਿਆ, ਪਵਿੱਤਰ ਆਤਮਾ ਨੇ ਬੋਲੇ ਤੇ ਪਵਿੱਤਰ ਆਤਮਾ ਨੇ ਉਹਦੀ ਉਤਪਤੀ ਕਰ ਦਿੱਤੀ। ਹਾਲੇ ਵੀ ਸੋਚ, ਕਈ ਵਾਰੀ ਪਵਿੱਤਰ ਆਤਮਾ ਤੁਹਾਨੂੰ ਕਿਸੇ ਚੀਜ਼ ਤੋਂ ਰੋਕਦਾ, ਕਿਸ ਚੀਜ਼ ਤੋਂ ਰੋਕਦਾ? ਕਿਸੇ ਵੀ ਕੋਈ ਹੋ ਸਕਦਾ ਵੀ ਪਵਿੱਤਰ ਆਤਮਾ, ਬਾਈਬਲ ਕਹਿੰਦੀ ਹੈ ਆਤਮਾ ਔਰ ਸਰੀਰ ਇੱਕ ਦੂਜੇ ਦੇ ਵਿਰੋਧ ਆ। ਯਾਰ ਚਰਚ ਵੀ ਜਾਣਾ,
ਠੀਕ ਆ, ਟਾਈਥ ਵੀ ਦੇਣਾ ਆ, ਘਰ ਦੇ ਕੰਮ ਫਲਾਨਾ ਟਿਉਂਕਾ। ਪਵਿੱਤਰ ਆਤਮਾ ਕੀ ਕਹਿੰਦਾ, ਸਰੀਰ ਕੀ ਕਹਿੰਦਾ? ਜੇ ਪਵਿੱਤਰ ਆਤਮਾ ਹੋਇਆ ਤਾਂ ਜਿਹੜੀ ਚੀਜ਼ ਭਾਰੀ ਹੋਈ ਉਹ ਆਪਦੇ ਕੰਨੀ ਖਿੱਚੇਗੀ। ਸਭ ਤੋਂ ਪਹਿਲਾਂ ਜਦੋਂ ਬੰਦਾ ਜਿੱਤਦਾ ਤਾਂ ਆਤਮਾ 'ਚ ਜਿੱਤਦਾ, ਤੁਹਾਡੀ ਜਿੱਤ ਆਤਮਾ 'ਚ ਹੋਏਗੀ, ਫਿਰ ਸਰੀਰ 'ਚ ਆਏਗਾ। ਤੇ ਜੇ ਆਤਮਾ ਹੋਏਗਾ ਯੂਸਫ ਤੇ ਫਿਰ ਤਾਂ ਮੈਂ ਤੁਹਾਨੂੰ ਕਹਿੰਦਾ, ਉਹ ਕਹਿੰਦਾ ਦੁੱਖ ਵਿੱਚ ਵੀ ਮੁਸੀਬਤ ਵਿੱਚ ਵੀ ਮੈਂ ਤੇਰੇ ਨਾਲ ਆਊਂਗਾ, ਮੈਂ ਤੈਨੂੰ ਛੁਡਾਵਾਂਗਾ, ਆਦਰ ਦੇਗਾ ਔਰ ਇੱਜ਼ਤ ਦੇਗਾ। ਯੂਸਫ ਨੇ ਇੱਜ਼ਤ ਪਾਈ, ਤੁਸੀਂ ਵੀ ਕਹੋਗੇ ਜਲਦ ਯਿਸੂ ਮਸੀਹ ਦੇ ਸਾਹਮਣੇ ਬਹੁਤ ਉੱਚੇ ਕੀਤੇ ਜਾਓਗੇ ਯਿਸੂ ਦੇ ਨਾਮ ਤੋਂ। ਜੋ ਅੱਜ ਦੁੱਖ ਚ ਮੁਸੀਬਤ ਮੈਂ ਕਿਹਾ ਤੁਹਾਡੇ ਹੱਥਾਂ ਦੇ ਦਿਨ ਆ ਚੁੱਕੇ, ਤੁਹਾਡੇ ਉੱਚੇ ਹੋਰ ਦੇ ਦਿਨ ਆ ਚੁੱਕੇ। ਉਹ ਕਹਿੰਦਾ ਧਰਮੀ ਦਾ ਪ੍ਰਕਾਸ਼ ਵੱਧਦਾ, ਮੈਂ ਕਿਹਾ ਤੁਸੀਂ ਵਧਣ ਜਾ ਰਹੇ ਯਿਸੂ ਦੇ ਨਾਮ ਤੋਂ, ਤੁਸੀਂ ਉੱਚੇ ਹੋਣ ਜਾ ਰਹੇ ਯਿਸੂ ਮਸੀਹ ਦੇ ਸਾਹਮਣੇ ਨਾਮ ਤੋਂ। ਮੈਂ ਕਦੇ ਦੁੱਖਾਂ ਚ ਮੁਸੀਬਤ ਚ ਮੈਂ ਪਰਮੇਸ਼ਰ ਆਤਮਾ ਤੁਹਾਨੂੰ ਕੱਢੇਗਾ, ਮੈਂ ਕਿਹਾ ਆਦਰ ਦੇਗਾ, ਇੱਜ਼ਤ ਦੇਗਾ ਯਿਸੂ ਮਸੀਹ ਦੇ ਸਾਹਮਣੇ ਨਾਮ ਤੋਂ। ਯੋਸਫ ਦੀ ਤਰ੍ਹਾਂ ਤੁਸੀਂ ਇੱਜ਼ਤ ਪਾਓਗੇ ਪੂਰੇ ਦੇਸ਼ ਤੇ, ਮੈਂ ਕਿਹਾ ਮੈਂ ਕਹਿੰਦੇ ਪੂਰੇ ਮੁਸਲਮ ਦੇਸ਼ ਦਾ ਰਾਜਾ ਬਣਾਏਗਾ। ਮੈਂ ਕਿਹਾ ਲੋਕ ਤੁਹਾਡੇ ਕੋਲ ਲੈਣ ਆਉਣਗੇ ਜਿਸ ਤੱਕ ਯੂਸਫ ਕੋਲ ਲੈ ਕੇ ਆਏ, ਤੁਸੀਂ ਆਪਦੇ ਘਰ ਨੂੰ ਛਡਾਓਗੇ, ਬਚਾਓਗੇ, ਕਾਲ ਚ ਵੀ ਦੁੱਖ ਨੂੰ ਮਿਲ ਮੁਸੀਬਤ ਚ ਵੀ ਤੁਸੀਂ ਬਚਾਉਣ ਵਾਲੇ ਹੋਵੋਗੇ ਯਿਸੂ ਮਸੀਹ ਦੇ ਸਾਹਮਣੇ ਨਾਮ ਚ। ਮੈਂ ਕਿਹਾ ਅੱਗੇ ਪੜ੍ਹੀਏ ਨਿਆਂ ਦੀ, ਨਿਆਂ 6 ਉਹਦੀ 12 ਤੋਂ 16 ਤੱਕ। ਪਰਮੇਸ਼ਰ ਦੇ ਦੂਤ ਨੇ, ਠੀਕ ਆ, ਪਰਮੇਸ਼ਰ ਦੇ ਦਾਸ ਆ ਜਿਹੜੇ ਬਾਈਬਲ ਉਹਨਾਂ ਨੂੰ ਵੀ ਦੂਤ ਹੀ ਕਹਿੰਦੀ ਹੈ। ਜਦੋਂ ਤੁਹਾਨੂੰ ਆਖਿਆ ਜਾਂਦਾ ਨਾ, ਕਹਿੰਦਾ ਹੇ ਸੂਰਬੀਰ, ਤਗੜੇ ਸੂਰਬੀਰ, ਯਹੋਵਾ ਤੇਰੇ ਸੰਗ ਆ। ਸੇਮ ਹੀ ਅਸੀਂ ਤੁਹਾਨੂੰ ਕਹਿੰਦੇ, ਨਾ ਡਰੋ, ਨਾ ਘਬਰਾਓ ਮੁਸੀਬਤਾਂ ਤੋਂ, ਆਫਤਾਂ ਤੋਂ, ਪਰਮੇਸ਼ਰ ਤੁਹਾਡੇ ਨਾਲ ਆ। ਤੇ ਅੱਗੋਂ ਤੁਹਾਡਾ ਜਵਾਬ ਕੀ ਹੁੰਦਾ, ਜੇ ਪਰਮੇਸ਼ਰ ਮੇਰੇ ਨਾਲ ਆ ਤਾਂ ਦੁੱਖ ਕਿਉਂ, ਆ ਮੁਸੀਬਤ ਕਿਉਂ, ਆ ਆਫਤ ਕਿਉਂ, ਆ ਰੋਗ ਕਿਉਂ? ਹਾਲੇ ਇਹੀ ਜਵਾਬ ਹੁੰਦਾ ਨਾ, ਪਾਸਟਰ ਜੀ ਮੈਨੂੰ ਇੰਨੇ ਦੁੱਖ, ਪਾਸਟਰ ਜੀ ਮੈਨੂੰ ਆਹ ਗੱਲ, ਫਿਰ ਤੋਂ ਮੈਂ ਜਬੂਰ 15:51 ਦੀ ਫਿਰ ਐਤ ਤੁਹਾਡੇ ਨਾਲ ਬੋਲਦਾ। ਉਹ ਕਹਿੰਦਾ ਦੁੱਖ ਵਿੱਚ ਵੀ ਮੈਂ ਤੇਰੇ ਨਾਲ ਰਵਾਂਗਾ, ਮੈਂ ਤੈਨੂੰ ਛਡਾਵਾਂਗਾ, ਮੈਂ ਤੈਨੂੰ ਆਦਰ ਦੇਵਾਂਗਾ। ਅੱਗੇ ਲਿਖਿਆ ਕਹਿੰਦਾ ਆਰਜ਼ਾ ਦੇ ਵਾਧੇ ਨਾਲ ਮੈਂ ਤੇਰੀ ਜਿਹੜੀ ਕਿ ਤੇਰੇ ਕੰਮ 'ਚ ਵਾਧਾ ਕਰਾਂਗਾ, ਮੈਂ ਆਪਣੀ ਮੁਕਤੀ ਦਿਖਾਵਾਂਗਾ, ਕਹਿੰਦਾ ਚਾਰੇ ਪਾਸੇ। ਤੇ ਜਦੋਂ ਦੁੱਖ ਮੁਸੀਬਤ ਹੋਵੇ ਉਦੋਂ ਪਰਮੇਸ਼ਰ ਦੀਂਦਾ ਨਹੀਂ ਪਰ ਰਹਿੰਦਾ ਨਾਲ ਹੀ ਹੋਵੇ। ਕਦੋਂ? ਜਦ ਪਵਿੱਤਰ ਆਤਮਾ ਅੰਦਰ ਦੇ, ਜਦ
ਪਵਿੱਤਰ ਬਾਈਬਲ ਚ ਲਿਖਿਆ ਯਹੋਵਾ ਦਾ ਦੂਤ ਜਿੰਨੇ ਤੋਂ ਡਰ ਔਰ ਭੈ ਰੱਖਦੇ ਉਹਨਾਂ ਦੇ ਦੁਆਲੇ ਡੇਰਾ ਨਾ ਕਰਨ, ਹਰ ਆਫਤ ਤੋਂ ਮੁਸੀਬਤ ਤੋਂ ਉਹਨਾਂ ਨੂੰ ਨਿਸਤਾਰਾ। ਕੀ ਤੁਸੀਂ ਪਰਮੇਸ਼ਰ ਦੇ ਵਚਨ ਤੋਂ ਡਰਦੇ ਹੋ, ਉਹਦਾ ਡਰ ਰੱਖਦੇ ਹੋ, ਭੈ ਰੱਖਦੇ ਹੋ? ਫਿਰ ਹੀ ਪਰਮੇਸ਼ਰ ਦੇ ਅੰਜਲ, ਫਿਰ ਹੀ ਪਰਮੇਸ਼ਰ ਦੇ ਦੂਤ ਡੇਰਾ ਲਾ ਕੇ ਰੱਖਣਗੇ ਤੁਹਾਨੂੰ ਸੇਫ, ਹਰ ਮੁਸੀਬਤ ਤੋਂ ਆਫਤ ਤੋਂ ਛੁਡਾ ਕੇ ਰੱਖਣਗੇ, ਬਚਾ ਕੇ ਰੱਖਣਗੇ ਗੰਦਗੀ ਤੋਂ, ਪਾਪ ਤੋਂ। ਕਦੋਂ ਹੋਏਗਾ? ਜਦੋਂ ਵਚਨ ਦਾ ਡਰ ਹੈ। ਕਈ ਤਾਂ ਡਰਦੇ ਨਹੀਂ। ਬਾਈਬਲ ਕਹਿੰਦੀ ਹੈ ਪਵਿੱਤਰ ਆਤਮਾ ਨੂੰ ਉਦਾਸ ਨਾ ਕਰੋ, ਜਿਸ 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 ਕੰਮ ਤੁਹਾਡੇ ਨਿਸਤਾਰੇ ਦੇ ਦਿਨ ਤੱਕ ਉਹਦੀ ਮੋਹਰ ਲੱਗੀ ਹੈ, ਪਵਿੱਤਰ ਆਤਮਾ ਦੀ ਤੁਹਾਡੇ ਤੇ ਮੋਹਰ ਲੱਗੀ ਹੈ। ਵੇਖੋ ਯੂਸਫ ਨੂੰ ਪਵਿੱਤਰ ਆਤਮਾ ਨੇ ਕਿੰਨੀਆਂ ਮੁਸੀਬਤਾਂ ਚੋਂ ਕੱਢ ਕੇ ਉੱਚਾ ਕੀਤਾ। ਹੁਣੇ ਆਪਦੀ ਕਹਾਣੀ ਦੱਸਦਾ, ਗਿਦਓਨ ਨੇ ਉਸ ਨੂੰ ਆਖਿਆ, ਹੇ ਪ੍ਰਭੂ ਜੇ ਯਹੋਵਾ ਸਾਡੇ ਨਾਲ ਹੁੰਦਾ ਤਾਂ ਇਹ ਸਾਰੀ ਵਿਪਤਾ ਸਾਡੇ ਉੱਤੇ ਕਾਹਨੂੰ ਪੈਂਦੀ। ਤੁਸੀਂ ਵੀ ਕਹਿ ਸਕਦੇ ਹੋ ਕਈ ਵਾਰੀ ਮੁਸੀਬਤ ਇੰਨੀ ਟਫ ਇੰਨੀ ਹੁੰਦੀ ਤਾਂ ਤੁਹਾਨੂੰ ਲੱਗਦਾ ਜੇ ਪਰਮੇਸ਼ਰ ਮੇਰੇ ਨਾਲ ਆ ਤੇ ਆ ਮੁਸੀਬਤ ਇਹ ਆਫਤ ਮੇਰਾ ਪੁੱਤ ਮੇਰਾ ਪਤੀ ਮੇਰਾ ਘਰਾਨਾ ਕਿਉਂ ਨਹੀਂ ਬਚਦਾ। ਪਰ ਇੱਕ ਟਾਈਮ ਇੱਕ ਸਮਾਂ ਪਵਿੱਤਰ ਆਤਮਾ ਕੰਮ ਕਰ ਰਿਹਾ, ਤਾਂ ਜੀ ਫਿਰ ਕਹਿੰਦਾ ਧੀਰਜ ਦੇ ਕੰਮ ਨੂੰ, ਉਹ ਕਹਿੰਦਾ ਕਿਸੇ ਗੱਲ ਦੀ। ਉਸ ਤੋਂ ਬਾਅਦ ਯੂਸਫ ਨੂੰ ਕਿਸੇ ਚੀਜ਼ ਦੀ ਥੋੜ੍ਹ ਨਹੀਂ ਸੀ, ਪਤਨੀ ਕੋਲੇ ਆ ਗਈ, ਬੱਚੇ ਕੋਲੇ ਆ ਗਏ, ਪੂਰੀ ਫੈਮਿਲੀ ਕੋਲੇ ਆ ਗਈ, ਇੰਨਾ ਪੈਸਾ ਧਨ ਦੌਲਤ ਆ ਗਿਆ, ਸਭ ਕੁਝ। ਕਦੋਂ ਹੋਇਆ? ਜਦ ਪਵਿੱਤਰ ਆਤਮਾ ਨੇ ਆਪਦਾ ਕੰਮ। ਸੇਮ ਹਰੇਕ ਦੇ ਜੀਵਨ ਚ ਪਰਮੇਸ਼ਰ ਦੀ ਇਹ ਯੋਜਨਾ, ਇਹ ਵੀ ਮੈਂ ਇਸ ਨੂੰ ਚੁਣਿਆ, ਮੈਂ ਇਹਨੂੰ ਠਹਿਰਾਇਆ ਤੇ ਮੈਨੂੰ ਉੱਚਾ ਕਰ। ਅੱਜ ਲੋਕ ਪਵਿੱਤਰ ਆਤਮਾ ਦੀ ਗਵਾਹੀ ਨਾਲ ਚੱਲਦੇ ਨੇ। ਬਾਈਬਲ ਕਹਿੰਦੇ ਜਿਹੜੇ ਪਰਮੇਸ਼ਰ ਦੀ ਆਤਮਾ ਦੀ ਗਵਾਹੀ, ਸੋ ਹੀ ਪਰਮੇਸ਼ਰ ਦੇ ਪੁੱਤਰ। ਕਈ ਵਾਰੀ ਪਰਮੇਸ਼ਰ ਦਾ ਆਤਮਾ ਤੁਹਾਨੂੰ ਹਰ ਇੱਕ ਨੂੰ ਗੱਲ ਕਰਦਾ, ਇਹ ਨਹੀਂ ਕਰਦਾ ਕਰਦਾ ਪਰਮੇਸ਼ਰ ਦਾ ਆਤਮਾ ਉਸੇ ਵਕਤ ਤੁਹਾਨੂੰ ਵਚਨ ਯਾਦ ਦਿਵਾਉਂਦਾ ਵੀ ਗਲਤ ਆ। ਫਿਰ ਵੀ ਲੋਕ ਕਰ ਦਿੰਦੇ ਆ, ਬੁਰਾ ਦੇਖਣਾ ਗਲਤ, ਬੁਰਾ ਸੁਣਨਾ ਗਲਤ, ਬੁਰੀ ਸੰਗਤ 'ਚ ਬਹਿਣਾ ਗਲਤ। ਪਰਮੇਸ਼ਰ ਦਾ ਆਤਮਾ ਤੁਹਾਨੂੰ ਕਹਿੰਦਾ ਵੀ ਇਹ ਤੈਨੂੰ ਅੱਡ ਹੋ ਜਾਂਦਾ। ਕਈ ਵਾਰੀ ਲੋਕ ਨਹੀਂ, ਮੇਰਾ ਖਾਸ ਦੋਸਤ ਆ, ਮੇਰਾ ਖਾਸ ਯਾਰ, ਮੈਂ ਇਸ ਤੋਂ ਅੱਡ ਨਹੀਂ ਹੋ ਸਕਦੀ, ਨਹੀਂ ਹੋ ਸਕਦਾ। ਹਲਕੀ ਜੀ ਗੱਲ ਕਰਦਾ। ਬਾਈਬਲ ਕਹਿੰਦੀ ਪਰਮੇਸ਼ਰ ਦਾ ਆਤਮਾ ਇੱਕ ਵਾਰੀ ਬੋਲਿਆ ਸੋ ਦੋ ਵਾਰੀ ਬੋਲਿਆ। ਉਹ ਇੱਕ ਵਾਰੀ ਕਹਿੰਦਾ ਬਿਲਿਆਮ ਨੂੰ, ਇੱਕ ਵਾਰੀ ਆਖਿਆ, ਫਿਰ ਜਿੱਦ ਕੀਤੀ ਗਿਆ, ਉਸ ਤੋਂ ਬਾਅਦ ਮੁਸੀਬਤ ਆਈ, ਆਫਤ ਆਈ, ਉਹਦੇ ਖੁਦ ਵੀ ਮਰਿਆ, ਮਦਿਆਨੀਆਂ ਨੂੰ ਵੀ ਮਰਵਾਇਆ। ਹੁਣ ਵੀ ਆਪ ਹੀ ਜੋ ਪਵਿੱਤਰ ਆਤਮਾ ਚੋਂ ਅੱਗੇ ਜਿੱਥੇ ਬੋਲਦਾ ਨਾ ਬਿਲਿਆਮ, ਕਹਿੰਦਾ ਵੇਖੋ ਹੁਣ ਇੱਕ ਬੰਦਾ ਕਹਿੰਦਾ ਪਰਮੇਸ਼ਰ ਦਾ ਦਰਸ਼ਨ ਪਾਉਂਦਾ ਤੇ ਆਪ ਹੀ ਡਿੱਗ ਪੈਂਦਾ, ਦਰਸ਼ਨ ਪਾ ਕੇ ਵੀ ਪਰਮੇਸ਼ਰ ਦੇ ਨਾਮ ਆਖੇ ਲਾਖੇ। ਫਿਰ ਤੁਮ ਤੇਰਾ ਪਰ ਪੜਦੇ ਜੀ ਕਿ ਦੋਨ ਨੇ ਉਸ ਨੂੰ ਆਖਿਆ, ਏ ਪ੍ਰਭੂ ਜੀ ਯਹੋਵਾ ਸਾਡੇ ਨਾਲ ਹੁੰਦਾ ਤਾਂ ਇਹ ਸਾਰੀ ਵਿਪਤਾ ਸਾਡੇ ਉੱਤੇ ਕਾਹਨੂੰ ਪੈਂਦੀ। ਅੱਗੇ ਪੜਦੇ ਜੀ, ਅਤੇ ਉਹ ਸਾਰੇ ਅਚਰਜ ਕੰਮ ਕਿੱਥੇ ਹਨ ਜਿਹੜੇ ਸਾਡੇ ਪਿਓ ਦਾਦੇ ਸਾਨੂੰ ਬਾਤਾਂ ਪਾ ਕੇ ਨੌ ਸੁਣਾਉਂਦੇ ਸਨ, ਜੋ ਭਲਾ ਯਹੋਵਾ ਸਾਨੂੰ ਮਿਸਰ ਤੋਂ ਨਹੀਂ ਕੱਢ ਲਿਆ। ਹੁਣ ਤੁਹਾਡੇ ਤੇ ਜਦ ਮੁਸੀਬਤ ਆਫਤ ਆਵੇ ਉਹਦੇ ਇੱਕੋ ਹੀ ਗੱਲ ਬੋਲਣੀ ਆ, ਜੇ ਪਵਿੱਤਰ ਆਤਮਾ ਅੰਦਰ ਹੋਇਆ ਤਾਂ ਤੁਹਾਨੂੰ ਉਸ ਬਿਮਾਰੀ ਤੋਂ, ਉਸ ਰੋਗ ਤੋਂ ਡਰ ਨਹੀਂ ਲੱਗੇਗਾ। ਜੇ ਪਵਿੱਤਰ ਆਤਮਾ ਹੈ ਨਹੀਂ ਤਾਂ ਡਰ ਲੱਗੇਗਾ ਉਸ ਬਿਮਾਰੀ ਤੋਂ। ਉਸ ਵੀ ਹੋ ਸਕਦਾ ਕੈਂਸਰ, ਸ਼ੂਗਰ, ਕੋਈ ਵੀ ਹੋ ਸਕਦਾ। ਉਹ ਗਵਾਹੀ ਲਈ ਹੈ ਸਭ ਕੁਝ, ਉਹ ਉੱਚਾ ਕਰ ਲਈ ਹੈ ਸਭ ਕੁਝ, ਉਹ ਮੁਸੀਬਤ ਜੋ ਨਾ ਗਵਾਹੀ ਲਈ ਹੈ। ਆਹ ਭਾਈ ਨੇ ਦੇਖੋ ਕਿੰਨੀ ਵਾਰੀ ਆਖਿਆ ਅੱਜ ਗਵਾਹੀ ਨਾ ਆਈ, ਤੇ ਜੇ ਮੁਸੀਬਤ ਨਾ ਆਉਂਦੀ ਤਾਂ ਗਵਾਹੀ ਨਹੀਂ ਹੋਣੀ ਸੀ, ਤਾਂ ਦੱਸਣਾ ਹੀ ਨਹੀਂ ਸੀ ਵੀ ਪਰਮੇਸ਼ਰ ਪਾਲਾ। ਜਦ ਵੀ ਦਿੱਕਤ ਆਉਂਦੀ, ਮੁਸੀਬਤ ਆਉਂਦੀ ਆ, ਆਪਾਂ ਨੂੰ ਬਣਾਉਣ, ਕੋਈ ਵੀ ਰੋਗ ਦਿੰਦਾ ਪਰਮੇਸ਼ਰ ਆਪਾਂ ਨੂੰ ਬਣਾਉਣ ਵਾਸਤੇ। ਮੈਂ ਤੁਹਾਨੂੰ ਪਾਸਟਰ ਦੀ ਗੱਲ ਦੱਸੀ, ਉਸ ਪਾਸਟਰ ਨੂੰ ਮੈਂ ਕਿਹਾ ਪਰਮੇਸ਼ਰ ਤੈਨੂੰ ਵਧਾਉਣਾ ਚਾਹੁੰਦਾ,
ਹੁਣ ਤੂੰ ਕਹਿੰਦਾ ਵੀ ਉਹ ਫਲਾਨੇ ਫਸਟ ਕੋਲ ਇੰਨਾ ਮਸਾ, ਪਰਮੇਸ਼ਰ ਤੈਨੂੰ ਆਪਦਾ ਦੇ ਸਕਦਾ ਆਪਦਾ, ਜੇ ਤੂੰ ਮੰਗੇ ਨਾ ਉਹਦੇ ਕੋਲੇ ਘਾਟਾ ਨੀ ਬਹੁਤ ਜ਼ਿਆਦਾ, ਉਹਦੇ ਕੋਲੇ ਮਸਾ ਪਵਿੱਤਰ ਆਤਮਾ ਦੀ ਭਰਪੂਰੀ ਚਮਤਕਾਰ। ਉਹ ਕਹਿੰਦਾ ਆਤਮਾ ਦਾ ਲਾਭ ਸਾਰਿਆਂ ਦੇ ਪ੍ਰਕਾਸ਼, ਆਤਮਾ ਦਾ ਪ੍ਰਕਾਸ਼ ਸਾਰਿਆਂ ਦੇ ਲਾਭ ਲਈ ਆ, ਇੱਕ ਲਈ ਨੀ ਅੱਖ, ਉੱਥੇ ਤਾਂ ਇਹ ਅੱਖਰਾਂ ਸੀ ਪਰ ਪਾਸਟਰਾਂ ਲਈ, ਤੁਹਾਡੇ ਲਈ ਵੀ ਆ। ਆਤਮਾ ਦਾ ਲਾਭ ਮਿਲ ਕਿਵੇਂ ਸਕਦਾ ਜਿਹਦੇ ਕੋਲੇ ਪਵਿੱਤਰ ਆਤਮਾ। ਫਿਰ ਮੈਂ ਤੁਹਾਨੂੰ ਕਹਿੰਦਾ ਉਤਪਤੀ ਚ ਜਦੋਂ ਪਰਮੇਸ਼ਰ ਨੇ ਬੋਲਿਆ ਤੂੰ ਹਜ਼ੂਰੀ ਸੀ ਉੱਥੇ, ਪਰਮੇਸ਼ਰ ਦੀ ਪਰਮੇਸ਼ਰ ਦਾ ਆਤਮਾ ਪਾਣੀ ਦੇ ਉੱਤੇ ਸੀ, ਪਰਮੇਸ਼ਰ ਨੇ ਬੋਲਿਆ ਤੂੰ ਬਣ, ਤੁਸੀਂ ਵੀ ਬਣਾਉਣਾ ਚਾਹੁੰਦੇ ਆਪਦੇ ਕੰਮ ਬਣਾਉਣਾ ਚਾਹੁੰਦੇ, ਆਪਦੇ ਬਿਜ਼ਨਸ ਸਫਲ ਕਰ, ਆਪਦੇ ਬੱਚਿਆਂ ਨੂੰ ਆਪਦੇ ਪਤੀਆਂ ਨੂੰ ਆਪਦੇ ਹਰ ਇੱਕ ਚੀਜ਼ ਨੂੰ ਬਣਾਉਣਾ ਬਚਾਉਣਾ ਚਾਹੁੰਦੇ ਆ ਨਾ, ਤਾਂ ਤੁਹਾਨੂੰ ਪਵਿੱਤਰ ਆਤਮਾ ਦੀ ਜ਼ਰੂਰੀ, ਪਵਿੱਤਰ ਆਤਮਾ ਦੀ ਹਜ਼ੂਰੀ ਬਹੁਤ ਜ਼ਰੂਰੀ। ਲੋਕ ਕੀ ਕਹਿੰਦੇ, ਸੰਸਾਰ ਕੀ ਕਹਿੰਦਾ, ਉਹ ਨਹੀਂ ਬੋਲਣਾ, ਬਾਈਬਲ ਕੀ ਕਹਿੰਦੀ ਹੈ। ਹੋ ਸਕਦਾ ਲੋਕਾਂ ਨੂੰ ਤੁਹਾਨੂੰ ਆਖਿਆ ਵੀ ਤੇਰੇ ਘਰ ਕਦੇ ਵੀ ਨਹੀਂ ਬਰਕਤ, ਤੇਰਾ ਘਰ ਕਦੇ ਵੀ ਨਹੀਂ ਬਚ ਸਕਦਾ, ਪ੍ਰਾਰਥਨਾ ਚ ਬਹਿ ਕੇ ਬੋਲ ਸਕਦੇ ਹਰ ਇੱਕ ਕਸ ਜੋ ਕਿਸੇ ਜ਼ਬਾਨ ਚੋਂ ਨਿਕਲੇ ਮੈਨੂੰ ਨਹੀਂ ਲੱਗੇ, ਕਿਉਂਕਿ ਬਾਈਬਲ ਕਹਿੰਦੀ ਹੈ। ਤੁਸੀਂ ਬਚਨ ਬੋਲ ਸਕਦੇ ਉਹ ਕੁਝ ਵੀ, ਕਿਉਂਕਿ ਜਦੋਂ ਦੇਖੋ ਹੁਣ ਦੁੱਧ ਜਦ ਪਵਿੱਤਰ ਆਤਮਾ ਨਾਲ ਭਰਪੂਰ ਹੋ ਗਿਆ ਤੇ ਗੋਲੀ ਤੁਹਾਨੂੰ ਟਿੱਡੀ ਲੱਗੀ ਨਿੱਕੀ ਜੀ, ਕਹਿੰਦਾ ਇਹ ਕੀ ਆ, ਤੇ ਪੂਰਾ ਇਜ਼ਰਾਇਲ ਡਰੀ ਜਾਂਦਾ ਸੀ, ਕਿਉਂਕਿ ਪਵਿੱਤਰ ਆਤਮਾ ਆਪਾਂ ਨੂੰ ਦਲੇਰੀ ਦਿੰਦਾ, ਕੀ ਦਿੰਦਾ, ਪਵਿੱਤਰ ਆਤਮਾ ਕੀ ਦਿੰਦਾ ਆਪਾਂ ਨੂੰ, ਦਲੇਰ ਕਰਦਾ। ਹੁਣ ਇੱਥੇ ਇਹ ਕਹਿੰਦਾ ਯਹੋਵਾ ਤੇਰੇ ਨਾਲ ਆ, ਦੂਤ ਕਹਿੰਦਾ, ਫਿਰ ਮੈਂ ਤੁਹਾਨੂੰ ਕਹਿੰਦਾ ਪਰਮੇਸ਼ਰ ਤੁਹਾਡੇ ਨਾਲ ਆ, ਤੁਹਾਡੀ ਸਭ ਚਿੰਤਾ ਬੁੱਝ ਜੋ ਤੁਸੀਂ ਉਹਨੇ ਚੱਕ ਲਈ ਹੈ, ਪਰ ਵਿਸ਼ਵਾਸ ਕਰੋ ਪਰਮੇਸ਼ਰ ਤੁਹਾਡੇ ਨਾਲ ਆ। ਮੈਂ ਕਿਹਾ ਕੱਢੇਗਾ ਤੁਹਾਨੂੰ ਵੀ ਮੁਸੀਬਤਾਂ ਚ। ਅੱਗੇ ਵੱਧਦੇ ਜੀ, ਤਦ ਯਹੋਵਾ ਨੇ ਉਸ ਦੀ ਵੱਲ ਵੇਖ ਕੇ ਆਖਿਆ, ਤੂੰ ਆਪਣੇ ਸੇ ਬਲ ਨਾਲ ਜਾ ਅਤੇ ਤੂੰ ਇਜ਼ਰਾਇਲ ਨੂੰ ਮਦਿਆਨੀਆਂ ਦੇ ਹੱਥ ਛੁਡਾ। ਪਲਾ 15 ਪੜ ਰਹੇ ਹਾਂ, ਦੁਬਾਰਾ 14। ਤਦ ਯਹੋਵਾ ਨੇ ਉਸ ਦੀ ਵੱਲ ਵੇਖ ਕੇ ਆਖਿਆ, ਤੂੰ ਆਪਣੇ ਸੇ ਬਲ ਨਾਲ ਜਾ ਅਤੇ ਤੂੰ ਇਜ਼ਰਾਇਲ ਨੂੰ ਮਦਿਆਨੀਆਂ ਦੇ ਹੱਥ ਛੁਡਾ, ਪਲਾ ਮੈਂ ਤੈਨੂੰ ਕੱਲਿਆ ਨਹੀਂ, ਮੈਂ ਤੈਨੂੰ ਹਾਂ ਨਹੀਂ ਕੱਲਿਆ। ਉਹ ਨਹੀਂ ਉਸ ਨੂੰ ਆਖਿਆ, ਇੱਥੇ ਪਰਮੇਸ਼ਰ ਨੇ ਕੀ ਆਖਿਆ, ਸਲੋ ਪੜ ਲੈ, ਕਹਿੰਦਾ ਇਸੇ ਬਲ ਨਾਲ ਤੂੰ ਜਾ, ਮੈਂ ਤੈਨੂੰ ਨਹੀਂ ਕੱਲੇ, ਕਹਿੰਦਾ ਸੋ ਇਜ਼ਰਾਇਲ ਨੂੰ ਆਪਦੇ ਘਰ ਨੂੰ ਆਪਦੇ ਪਰਿਵਾਰ ਨੂੰ ਇਸੇ ਬਲ ਨਾਲ, ਕਿਹੜੇ ਬਲ ਨਾਲ, ਕਿ ਫੌਜ ਗਲਤੀ ਨਾਲ। ਹੁਣ ਤੁਸੀਂ ਕਹਿ ਦਿੰਦੇ ਮੈਂ ਟੁੱਟੀ ਪਈ ਹਾਂ, ਮੈਂ ਟੁੱਟਿਆ ਪਿਆ, ਪਰਮੇਸ਼ਰ ਕਹਿੰਦਾ ਇਸੇ ਬਲ ਨਾਲ ਤੂੰ ਜਾ, ਆਪਦੇ ਪਤੀ ਨੂੰ ਆਪਦੇ ਬੱਚੇ ਨੂੰ ਆਪਦੇ ਘਰਾਣੇ ਨੂੰ ਇਸੇ ਬਲ ਨਾਲ ਛੁਡਾ, ਕਹਿੰਦਾ ਮੈਂ ਨਹੀਂ ਆਖਿਆ, ਪਰਮੇਸ਼ਰ ਕਹਿੰਦਾ। ਪਵਿੱਤਰ ਆਤਮਾ ਹੋਏਗਾ ਤਾਂ ਪਰਮੇਸ਼ਰ ਗੱਲ ਕਰੇਗਾ। ਪਿਛਲੇ ਸੰਡੇ ਤੁਸੀਂ ਬਚਨ ਪੜਿਆ, ਹੁਣ ਜਦੋਂ ਪਵਿੱਤਰ ਆਤਮਾ ਹੁੰਦਾ ਤੇ ਯਿਸੂ ਮਸੀਹ ਪਵਿੱਤਰ ਆਤਮਾ ਦੇ ਰਹੀ ਆਪਣੇ ਕੋਲੇ ਕਾਦੇ ਰਹੀ ਆਉਂਦਾ, ਜਦੋਂ ਪਰਮੇਸ਼ਰ ਦੀ ਪਵਿੱਤਰ ਆਤਮਾ ਦੀ ਹਜ਼ੂਰੀ ਹੁੰਦੀ ਹੈ, ਹਜ਼ੂਰੀ ਰਾਹੀਂ ਕੌਣ ਆਉਂਦਾ, ਯਿਸੂ। ਪਵਿੱਤਰ ਆਤਮਾ ਹੋਏਗਾ, ਯਿਸੂ ਆਏਗਾ, ਸਹਾਇਤਾ ਹੋਏਗੀ। ਜੇ ਪਵਿੱਤਰ ਆਤਮਾ ਦੀ ਹਜ਼ੂਰੀ ਨਹੀਂ, ਫਿਰ ਤੂੰ ਮੈਨੂੰ ਪੜੀ ਇਸ 14 ਤਦ ਯਹੋਵਾ ਨੇ ਉਸ ਦੀ ਵੱਲ ਵੇਖ ਕੇ ਆਖਿਆ, ਤੂੰ ਆਪਣੇ ਇਸੇ ਬਲ ਨਾਲ ਜਾ ਅਤੇ ਤੂੰ ਇਜ਼ਰਾਇਲ ਨੂੰ ਮਦਿਆਨੀਆਂ ਦੇ ਹੱਥ ਛੁਡਾ, ਹੁਣ ਪਹਿਲਾਂ ਮੈਂ ਤੈਨੂੰ ਕੱਲਿਆ ਨਹੀਂ। ਹੁਣ ਦੇਖੋ ਤੁਸੀਂ ਕਹਿ ਦਿੰਦੇ ਆ ਪ੍ਰਭੂ ਜੀ ਦੁਸ਼ਟ ਆਤਮਾ ਮੈਨੂੰ ਇੰਨਾ ਤੰਗ ਕਰਦੀ ਹੈ, ਹੁਣ ਪਹਿਲਾਂ ਸਰੀਰਕ ਰੀਤੀ ਨਾਲ ਲੜਾਈ ਹੋਈ ਸੀ ਜਿਹੜੇ ਮੈਂ ਦਿਨੇ ਮਦਿਆਨੀ ਸੀ, ਠੀਕ ਹੈ, ਇਹ ਲੋਕ ਸੀ ਜਿਹੜੇ ਇਜ਼ਰਾਇਲ ਦੇ ਵਿਰੁੱਧ ਸੀ, ਜਦ ਤੱਕ ਪ੍ਰਭੂ ਯੇਸ਼ੂ ਮਸੀਹ ਧਰਤੀ ਤੇ ਆ ਨਹੀਂ ਤਦ ਤੱਕ ਸਰੀਰਕ ਲੜਾਈ ਹੁੰਦੀ, ਹੁਣ ਆਪਣੀ ਲੜਾਈ ਇੱਕ ਦੁਸ਼ਟ ਆਤਮਾ ਨਾਲ। ਪ੍ਰਭੂ ਕਹਿੰਦਾ ਇਸੇ ਬਲ ਨਾਲ ਹੀ, ਉਹ ਬਿਮਾਰੀ ਹੈ ਨਾ ਜਿਹੜੀ, ਉਹ ਦੁਸ਼ਟ ਆਤਮਾ ਆਪਾਂ ਜਿਵੇਂ ਭਈ ਅਮਰਤ ਦੀ ਮੰਮਾ ਹੁਣ ਆਤਮਾ ਚ ਇੰਨੀ ਵੱਧ ਚੁੱਕੀ ਹੈ,
ਇਸੇ ਕਰਕੋ ਦੁਸ਼ਟ ਆਤਮਾ ਕੁਚਲੀ ਗਈ, ਮਾਰੀ ਗਈ, ਨਸ਼ਟ ਹੋ ਚੁੱਕੀ। ਉਸੇ ਬਲ ਨਾਲ, ਉਸੇ ਸਰੀਰ ਤੋਂ ਹੀ ਯਹੋਵਾ ਦਾ ਦੂਤ। ਦੂਤ ਕਿਹਨੂੰ? ਜੇ ਤੁਸੀਂ ਮਲਾਕੀ ਦੀ ਕਿਤਾਬ ਚ ਪੜੋ, ਦੂਤ ਕਿਹਨੂੰ? ਪਾਸਟਰਾਂ ਨੂੰ ਵੀ ਦੂਤ ਆਖਿਆ ਗਿਆ। ਫਿਰ ਮੈਂ ਤੁਹਾਨੂੰ ਕਹਿੰਦਾ ਪਰਮੇਸ਼ਰ ਤੁਹਾਡੇ ਨਾਲ, ਮੈਂ ਕਿਹਾ ਪਰਮੇਸ਼ਰ ਤੁਹਾਡੇ ਨਾਲ, ਜਲਦ ਤੁਹਾਨੂੰ ਉਸ ਮੁਸੀਬਤ ਚੋਂ ਆਪਸ ਚੋਂ ਕੱਢੇਗਾ ਯਿਸੂ ਦੇ ਨਾਮ ਚ। ਇਸੇ ਬਲ ਨਾਲ ਤੁਹਾਡੇ ਜ਼ਬਾਨ ਤੋਂ, ਤੁਹਾਡੀ ਮੈਂ ਕਿਹਾ ਤੁਹਾਡੇ ਮੂੰਹ ਤੋਂ ਕਢਵਾਏਗਾ ਉਸ ਦੁਸ਼ਟ ਆਤਮਾ ਨੂੰ, ਉਸ ਬਿਮਾਰੀ ਨੂੰ, ਉਸ ਕਲੇਸ਼ ਨੂੰ, ਉਸ ਨਿਰਾਸ਼ਾ ਨੂੰ, ਉਸ ਨਸ਼ੇ ਨੂੰ, ਉਸ ਵਿਭਿਚਾਰ ਨੂੰ, ਮੈਂ ਯਿਸੂ ਮਸੀਹ ਦੇ ਨਾਮ ਤੇ ਤੁਸੀਂ ਕੱਢੋਗੇ ਯਿਸੂ ਮਸੀਹ ਦੇ ਨਾਮ ਚ। ਮੈਂ ਕਿਹਾ ਜਿੱਥੇ ਤੱਕ ਮੇਰੇ ਲੋਨ ਨੂੰ ਨੇ ਬੰਦ ਦਿੱਤਾ, ਸ਼ਕਤੀ ਨੇ ਦਿੱਤੀ, ਸਾਮਰਥ ਦਿੱਤੀ, ਯਹੋਵਾ ਹੀ ਤੁਹਾਡੀ ਸਾਮਰਥ ਦੇ, ਕਿਉਂਕਿ ਸੰਗਰਾਮ ਯਹੋਵਾ ਦਾ, ਲੜਾਈ ਯਹੋਵਾ ਦੀ ਹੈ, ਯਹੋਵਾ ਹੀ ਤੁਹਾਡੇ ਰਹਿ ਛਤਾਏਗਾ ਪਰਮੇਸ਼ਰ ਮਸੀਹ ਦੇ ਨਾਮ ਚ। ਅੱਗੇ ਪੜ੍ਹੀਏ 16 ਤੱਕ। ਔਰ ਯੋਸ਼ੂ ਨੂੰ ਆਖਿਆ, ਹੇ ਪ੍ਰਭੂ, ਮੈਂ ਇਸਰਾਇਲ ਨੂੰ ਕਿੱਥੇ ਬਚਾਵਾਂ? 20 ਮੇਰਾ ਟੱਬਰ ਮਨਸਿਆ ਵਿੱਚ ਸਾਰਿਆਂ ਨਾਲੋਂ ਕਗਾਲ ਹੈ। ਬਸ ਹੁਣ ਫੇਰ ਗੱਲ ਉੱਥੇ ਆ ਗਈ। ਹੁਣ ਆਪਦੀ ਸਟੋਰੀ ਦੱਸੀ ਜਾਂਦਾ, ਕਹਿੰਦਾ ਮੈਂ ਇੰਨਾ ਗਰੀਬ ਆ, ਸਾਰੇ ਪਿੰਡ ਨਾਲੋਂ ਮੈਂ ਛੋਟਾ, ਮੈਂ ਇੰਨਾ ਕਮਜ਼ੋਰ ਆ, ਮੈਂ ਇੰਨਾ ਵੀਕ ਆ, ਮੈਂ ਇੰਨੀ ਬਿਮਾਰ ਆ, ਮੈਂ ਇੰਨਾ ਬਿਮਾਰ ਆ, ਤੇ ਮੈਂ ਕਿਵੇਂ ਉਹਨਾਂ ਨੂੰ ਛੁਡਾ ਸਕਦਾ? ਮੈਂ ਕਿਵੇਂ ਇਸ ਦੁਸ਼ਟ ਆਤਮਾ ਨੂੰ ਕੱਢ ਸਕਦਾ? ਲੱਗਦਾ ਨਾ ਤੁਹਾਨੂੰ ਵੀ ਕਈ ਵਾਰੀ ਲੱਗਦਾ, ਪਰ ਪਰਮੇਸ਼ਰ, ਜੇ ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰ, ਬਾਈਬਲ ਕਹਿੰਦੀ ਜੇ ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰ, ਜਿਹਨੇ ਯਿਸੂ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ, ਜੇ ਲੱਗਦੀ ਹੈ ਤਾਂ ਤੁਹਾਡੀਆਂ, ਕਹਿੰਦਾ ਮਰਨ ਹਾਰ ਦੇਹਾਂ ਨੂੰ ਕਿਉਂ ਨਾ ਜੀ ਉਠਾਏ। ਜੇ ਗੱਲ ਜੇ ਤੇ ਆ ਗਈ, ਪਵਿੱਤਰ ਆਤਮਾ ਉਸ ਬੰਦੇ ਦੇ ਅੰਦਰ ਰਹਿੰਦਾ, ਉਸ ਬੰਦੇ ਦੇ ਜਿਹੜਾ ਉਹਦੀ ਆਗਿਆ ਤੇ ਚੱਲਦਾ। ਕਈ ਵਾਰੀ ਫੋਨ ਤੋਂ ਪਰਮੇਸ਼ਰ ਰੋਕਣਾ ਚਾਹੁੰਦਾ, ਪਵਿੱਤਰ ਆਤਮਾ ਰੋਕਣਾ ਚਾਹੁੰਦਾ, ਇਹ ਰੁਕਦੇ ਨਹੀਂ। ਫਿਰ ਤੂੰ ਮੇਰੇ ਲਈ 15 ਪੜ੍ਹ। ਵੇਖ ਮੇਰਾ ਟੱਬਰ ਸਾਰੇ ਮਨੁੱਖਾਂ ਵਿੱਚ ਸਾਰਿਆਂ ਨਾਲੋਂ ਕਗਾਲ ਹੈ, ਅਤੇ ਆਪਣੇ ਪਿਓ ਦੇ ਟੱਬਰ ਵਿੱਚ ਮੈਂ ਸਭ ਤੋਂ ਨਿੱਕਾ ਹਾਂ। ਗੁਆਲ ਦੇ ਸਾਰੇ ਹਾਲਾਤ ਦੱਸੀ ਜਾਂਦਾ, ਤੁਸੀਂ ਕਦੇ ਪ੍ਰਭੂ ਨੂੰ ਦੱਸਿਆ? ਪ੍ਰਭੂ ਮੈਂ ਤਾਂ ਬਹੁਤ ਗਰੀਬ ਹਾਂ, ਮੈਂ ਤਾਂ ਬਹੁਤ ਕਮਜ਼ੋਰ ਹਾਂ, ਮੇਰੇ ਗੋਡੇ ਦੁਖਦੇ, ਮੇਰਾ ਆਓ ਆਓ ਤੁਸੀਂ ਸਟੋਰੀ ਦੱਸ ਦਿਆ। ਉਹ ਕਹਿੰਦਾ ਨਹੀਂ, ਤੇਰੇ ਤੋਂ ਹੀ ਇਸ ਦੁਸ਼ਟ ਆਤਮਾ ਨੂੰ ਮਰਵਾਉਣਾ, ਤੇਰੇ ਤੋਂ ਹੀ, ਤੇਰੇ ਤੋਂ ਇਸ ਕੈਂਸਰ ਨੂੰ ਖਤਮ ਕਰਵਾਉਣਾ, ਤੇਰੇ ਤੋਂ ਇਸ ਸ਼ੂਗਰ ਨੂੰ ਖਤਮ ਕਰਵਾਉਣਾ, ਤੇਰੇ ਤੋਂ ਇਸ ਦੁਸ਼ਟ ਆਤਮਾ ਜੋ ਬੇਬੀ ਜਾਨ ਦੀ, ਜੋ ਨਸ਼ੇ ਦੀ, ਪਾਪ ਦੀ, ਗੰਦਗੀ ਦੀ, ਤੇਰੇ ਤੋਂ ਹੀ। ਤਦ ਜਦ ਪਵਿੱਤਰ ਆਤਮਾ ਅੰਦਰ ਹੋਏਗਾ, ਜਦ ਪਵਿੱਤਰ ਸੰਗਤੀ ਹੋਏਗੀ, ਦੇਖੋ ਇੱਕ ਤਾਂ ਤੇ ਸਿਮੋਲ ਤੁਰਿਆ ਜਾਂਦਾ, ਠੀਕ ਹੈ, ਦਾਊਦ ਦੇ ਨਾਲ ਰਲ ਗਿਆ, ਤੇ ਸ਼ੌਲ ਦੇ ਬੰਦੇ ਇਕੱਲੇ, ਕਿਹੜੇ ਬੰਦੇ ਇਕੱਲੇ? ਵੀ ਦਾਊਦ ਨੂੰ ਫੜ ਲਓ, ਉਹਨੂੰ ਮਾਰ ਦਿਓ। ਜਦੋਂ ਤੁਸੀਂ ਸੱਚੀ ਸਹੀ ਰਾਈਟ ਸੰਗਤੀ ਚ ਆਉਣੇ ਆ ਨਾ, ਰਾਈਟ ਸੰਗਤੀ ਚ ਆਉਣੇ, ਤਾਂ ਪਵਿੱਤਰ ਆਤਮਾ ਦੀ ਸਮਰਥ ਤੁਹਾਡੇ ਤੇ ਆਉਂਦੀ ਹੈ। ਕਦੋਂ ਆਉਂਦੀ ਆ? ਸਹੀ ਸੰਗਤੀ ਦੀ, ਜਦੋਂ ਪਵਿੱਤਰ ਆਤਮਾ ਦੀ ਸਮਰਥ, ਉਹ ਪਾਵਰ ਆਉਂਦੀ, ਤਾਂ ਬੰਧਨ, ਉਹ ਜੂਏ ਟੁੱਟ ਜਾਂਦੇ ਆ। ਆਪਣੇ ਆਪ ਦੇ ਦੱਸੀ ਜਾਂਦਾ, ਮੈਂ ਸਾਰਿਆਂ ਤੋਂ ਨਿੱਕਾ, ਸਾਰਿਆਂ ਤੋਂ ਕਮਜ਼ੋਰ ਹਾਂ, ਸਾਰਿਆਂ ਤੋਂ ਗਰੀਬ ਹਾਂ। ਤੁਸੀਂ ਗਰੀਬ ਨਹੀਂ ਗੇ, ਤੁਸੀਂ ਅਮੀਰ ਹਾਂ, ਕਿਉਂਕਿ ਤੁਹਾਡੇ ਲਈ ਗਰੀਬ ਘਰ ਚ ਪੈਦਾ ਹੋਇਆ ਤਾਂ ਕਿ ਤੁਸੀਂ ਅਮੀਰ ਹੋ ਸਕੋ। ਹਾਲੇਲੂਯਾ, ਹਾਲੇਲੂਯਾ। ਅੱਗੇ ਇੱਕ ਹੋਰ ਹੈ, ਪੜ੍ਹੀਏ ਬੇਟਾ, ਇੱਥੇ ਇੱਥੇ ਵੀ ਹੱਥ ਰੱਖਣਾ, ਨੂੰ ਕੰਪਲੀਟ ਕਰ ਲੈਣਾ, ਪਹਿਲੇ ਨੂੰ ਇਹਨੂੰ ਕੰਪਲੀਟ ਕਰ। ਚੋਰੀ ਦਾ, ਵਿਭਿਚਾਰ ਦਾ, ਨਸ਼ੇ ਦਾ, ਤੇਰੇ ਘਰ ਚ ਗਰੀਬੀ ਦਾ, ਜਿੰਨੇ ਵੀ ਤੈਨੂੰ ਰੋਗ ਫੋਲੋ ਕਰਦੇ ਨਾ,
ਭੈਣ ਕਹਿੰਦੀ ਉਹ ਰੋਗ ਵਿੱਚ ਆਵੇ ਜਿਹੜੀ ਭੈਣ ਨੇ ਕਹਿੰਦੀ ਕਹਿੰਦੀ ਉਹ ਰੋਗ ਵੀ ਉਦੀ ਜਾਵੜਿਆ ਜਿੱਦੇ ਤੁਸੀਂ ਆਤਮਾ ਚ ਤਲਵਾਰ ਚਲਾਉਣੇ ਆ ਆਤਮਾ ਚ ਤਲਵਾਰ ਚਲਾਉਣੇ ਆ ਸ਼ੈਤਾਨ ਦਾ ਸਭ ਕੁਝ ਖਤਮ ਹੋ ਜਾਂਦਾ ਸ਼ੈਤਾਨ ਸਾਰਾ ਆਪਦਾ ਬੋਰੀਆ ਬਿਸਤਰ ਲੈ ਕੇ ਭੱਜ ਜਾਂਦਾ ਮੈਂ ਕਿਹਾ ਤੁਸੀਂ ਜਲਦ ਸ਼ੈਤਾਨ ਦੇ ਰਾਜ ਨੂੰ ਗੜਨ ਢਾਉਂਦੇ ਯਿਸੂ ਮਸੀਹ ਦੇ ਸਾਹਮਣੇ ਰਹੋਗੇ ਤੁਸੀਂ ਪਵਿੱਤਰ ਆਤਮਾ ਨਾਲ ਜੋ ਭਰਪੂਰ ਹੋ ਕੇ ਜਾਓਗੇ ਯਿਸੂ ਦੇ ਨਾਮ ਤੇ ਮੈਂ ਕਿਹਾ ਭਰਪੂਰ ਹੋ ਕੇ ਜਾਓਗੇ ਯਿਸੂ ਮਸੀਹ ਦੇ ਸਾਹਮਣੇ ਰਹੋਗੇ ਯਹੋਵਾ ਤੁਹਾਨੂੰ ਬਲ ਦੇਗਾ ਸ਼ਕਤੀ ਦੇਗਾ ਸਾਹਮਣੇ ਦੇਗਾ ਜਿਸ ਤੱਕ ਗਿਦੋਨ ਨੂੰ ਉਹਨੇ ਬਲ ਦਿੱਤਾ ਸ਼ਕਤੀ ਦਿੱਤੀ ਉਹ ਕਹਿੰਦਾ ਮੈਂ ਕਮਜ਼ੋਰ ਆ ਬਿਮਾਰ ਹਾਂ ਯਹੋਵਾ ਨੇ ਵੇਖੋ ਪੂਰੇ ਇਜ਼ਰਾਇਲ ਨੂੰ ਆਜ਼ਾਦ ਕੀਤਾ ਗਿਦੋਨ ਦੁਆਰਾ ਮੈਂ ਕਿਹਾ ਤੁਹਾਡੇ ਦੁਆਰਾ ਤੁਹਾਡੇ ਘਰ ਨੂੰ ਤੁਹਾਡੇ ਪਰਿਵਾਰ ਨੂੰ ਤੁਹਾਡੇ ਬੱਚੇ ਨੂੰ ਤੁਹਾਡੀ ਫੈਮਿਲੀ ਨੂੰ ਤੁਹਾਡੇ ਸ਼ਹਿਰ ਨੂੰ ਤੁਹਾਡੇ ਮੁਹੱਲੇ ਨੂੰ ਤੁਹਾਡੇ ਪਿੰਡ ਨੂੰ ਤੁਹਾਡੇ ਰਿਸ਼ਤੇਦਾਰਾਂ ਨੂੰ ਤੁਹਾਡੇ ਦੁਆਰਾ ਆਜ਼ਾਦ ਕਰੇਗਾ ਮੈਂ ਕਿਹਾ ਯਿਸੂ ਮਸੀਹ ਦੇ ਸਾਹਮਣੇ ਰਹੋਗੇ ਮੈਂ ਕਿਹਾ ਤੁਹਾਡੇ ਦੁਆਰਾ ਯਿਸੂ ਦੇ ਨਾਮ ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਵੀ ਫੀਲ ਕਰਦੇ ਹੋ ਕਮਜ਼ੋਰ ਨਹੀਂ ਤੇ ਮੈਂ ਕਿਹਾ ਤੁਹਾਡੇ ਦੁਆਰਾ ਪਰਮੇਸ਼ਰ ਉਹਨੇ ਆਖਿਆ ਮੈਂ ਕਮਜ਼ੋਰਾਂ ਨੂੰ ਬਹੁਤ ਦਿੱਤਾ ਔਰ ਸ਼ਕਤੀ ਨੂੰ ਬਹੁਤ ਸਾਰੀ ਸਾਮਰਥ ਮੈਂ ਕਿਹਾ ਤੁਹਾਡੇ ਬਹੁਤ ਸਾਰੀ ਸਾਮਰਥ ਯਿਸੂ ਮਸੀਹ ਦੇ ਨਾਮ ਤੇ ਆਪਾਂ ਨੂੰ ਵੱਡਾ ਬੋਲੋ ਮੈਂ ਕਿਹਾ ਤੁਹਾਡੇ ਸਾਮਰਥ ਇੱਕ ਹੋਰ ਐਤ ਪੜਾਂਗੇ ਆਪਾਂ ਪਹਿਲਾ ਸੈਮੂਅਲ ਉਹਦੀ 9 20 ਕੀ ਪਹਿਲਾ ਸੈਮੂਅਲ ਅਤੇ ਤੇਰੀਆਂ ਪੋਤੀਆਂ ਜਿਨ੍ਹਾਂ ਨੂੰ ਇੱਕ ਮਿੰਟ ਸਾਰੇ ਬੋਲੋ ਹਾਲੇਲੂਯਾ ਸਾਰੇ ਬੋਲੋ ਹਾਲੇਲੂਯਾ 9 ਦੀ ਪੜੀ ਅਤੇ ਤੇਰੀਆਂ ਪੋਤੀਆਂ ਜਿਨ੍ਹਾਂ ਨੂੰ ਗਵਾਚਿਆ 3 ਦਿਨ ਹੋ ਪਏ ਹਨ ਉਹਨਾਂ ਦੀ ਚਿੰਤਾ ਨਾ ਕਰ ਕਿਉਂ ਜੋ ਲੱਭ ਪਈਆਂ ਹਨ ਅਤੇ ਇਜ਼ਰਾਇਲ ਇਸ ਦੇ ਮੂੰਹ ਵੱਲ ਵੇਖਦਾ ਹੈ ਭਲਾ ਤੇਰੇ ਅਤੇ ਤੇਰੇ ਪਿਓ ਦੇ ਸਾਰੇ ਟੱਬਰ ਵੱਲ ਨਹੀਂ ਸੋ ਸ਼ੌਲ ਨੇ ਉੱਤਰ ਦਿੱਤਾ ਭਲਾ ਮੈਂ ਬਿਨਯਾਮੀਨੀ ਨਹੀਂ ਜੋ ਇਜ਼ਰਾਇਲ ਅੱਜ ਦੇ ਟਾਈਮ ਚ ਹੋ ਸਕਦਾ ਤੁਹਾਡਾ ਪੂਰਾ ਪਰਿਵਾਰ ਠੀਕ ਆ ਹੜਾਂ ਦੇ ਕਰੀ ਚ ਹੋ ਸਕਦਾ ਕਿਸੇ ਮੁਸੀਬਤ ਚ ਕਿਸੇ ਆਫਤ ਚ ਹੋ ਸਕਦਾ ਤੇ ਪਾਸਟਰ ਨੇ ਪਤਾ ਕੀ ਅੱਖ ਜੋ ਪਾਸਟਰ ਹੁਣ ਤੁਹਾਨੂੰ ਬੋਲ ਰਿਹਾ ਵੀ ਤੂੰ ਤੁਹਾਡੇ ਦੁਆਰਾ ਤੁਹਾਡੇ ਪਰਿਵਾਰ ਨੂੰ ਤੁਹਾਡੇ ਬਸ ਸੈਮੂਅਲ ਨੇ ਸ਼ੌਲ ਨੂੰ ਬੋਲਿਆ ਇਜ਼ਰਾਇਲ ਦਾ ਘਰਾਨਾ ਤੇਰੇ ਮੂੰਹ ਕਦੀ ਦੇਖਦਾ ਕਿਉਂਕਿ ਪਿਛਲੀ ਅੱਜ ਜੇ ਤੁਸੀਂ ਪੜ੍ਹੇ ਉਹਨਾਂ ਨੇ ਕਹਿੰਦੇ ਸਾਨੂੰ ਪਾਤਸ਼ਾਹ ਚਾਹੀਦਾ ਪਰਮੇਸ਼ਰ ਕਹਿੰਦਾ ਵਾ ਤੁਹਾਡੇ ਚੋਂ ਇੱਕ ਬੰਦਾ ਚੁਣਾਂਗਾ ਉਹਨੂੰ ਤੁਹਾਡਾ ਪਾਤਸ਼ਾਹ ਬਣਾ ਦੇਵਾਂਗਾ ਤੇ ਸੈਮੂਅਲ ਨੂੰ ਪਹਿਲੇ ਜੇ ਪਿੱਛੇ ਪੜ੍ਹੋ ਤੁਸੀਂ ਸੈਮੂਅਲ ਨੂੰ ਸਾਰਾ ਕੁਝ ਪਹਿਲੇ ਹੀ ਦੱਸਿਆ ਕਹਿੰਦਾ ਇੱਕ ਬੰਦਾ ਮਿਲੇਗਾ ਜਾਣ ਬੁੱਝ ਕੇ ਪਰਮੇਸ਼ਰ ਨੇ ਉਹਨੂੰ ਗੋਤੀਆਂ ਦਵਾਈਆਂ ਠੀਕ ਆ ਉਹ ਸੈਮੂਅਲ ਕੋਲ ਗਏ ਕਹਿੰਦੇ ਖਾਲੀ ਹੱਥ ਨਹੀਂ ਜਾਣ ਜੇ ਤੁਸੀਂ ਪਿੱਛੇ ਪੜ੍ਹੇ ਠੀਕ ਆ ਸੈਮੂਅਲ ਨਾਲ ਮੇਲ ਹੋਇਆ ਸਭ ਕੁਝ ਦੱਸਿਆ ਕਹਿੰਦਾ ਇਸ ਤੱਕ ਕਰਕੇ ਜਦੋਂ ਤੂੰ ਜਾਏਗਾ ਇੱਕ ਟੋਲੀ ਮਿਲੂਗੀ ਤੈਨੂੰ ਠੀਕ ਆ ਉੱਥੇ ਤੂੰ ਗਾਉਂ ਬਾਪ ਕਰੇਗਾ ਸਭ ਕੁਝ ਦੱਸਿਆ ਸਾਰੀਆਂ ਨਿਸ਼ਾਨੀਆਂ ਉਸੇ ਦਿਨ ਉਹਦੇ ਤੇ ਪੂਰੀਆਂ ਜਦੋਂ ਚੈਪਟਰ ਨੂੰ ਪੜ੍ਹੋਗੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਹੋ ਗਈਆਂ ਤੇ ਫਿਰ ਹੁਣ ਇਹ ਗੱਲ ਦੱਸੀ ਕੀ ਕਹਿੰਦਾ ਹੁਣ ਅੱਗੋ ਸ਼ੌਲ ਦੁਬਾਰਾ ਪੜੀ 21 ਅੱਜ ਬਾਅਦ ਸੋ ਸ਼ੌਲ ਨੇ ਉੱਤਰ ਦਿੱਤਾ ਭਲਾ ਮੈਂ ਬਿਨਯਾਮੀਨੀ ਨਹੀਂ ਜੋ ਇਜ਼ਰਾਇਲ ਦੇ ਸਭਨਾ ਗੋਤਾਂ ਵਿੱਚੋਂ ਛੋਟੇ ਗੋਤ ਦਾ ਹਾਂ ਮੇਰਾ ਟੱਬਰ ਅਤੇ ਮੇਰਾ ਟੱਬਰ ਬਿਨਯਾਮੀਨ ਦੇ ਗੋਤ ਦੇ ਸਾਰੇ ਟੱਬਰਾਂ ਵਿੱਚ ਸਭਨਾ ਨਾਲੋਂ ਬਹੁਤ ਛੋਟਾ ਨਹੀਂ ਫਿਰ
ਮੈਨੂੰ ਕਿਉਂ ਆਖਦੇ ਹੋ? ਹਾਂ ਫਿਰ ਮੈਂ ਤੁਹਾਨੂੰ ਉਹੀ ਗੱਲ ਕਹਿਣਾ, ਠੀਕ ਹੈ, ਤੁਸੀਂ ਛਡਾਉਂਗੇ ਪਰਮੇਸ਼ਰ ਤੁਹਾਡੇ ਦੁਆਰਾ ਹੀ ਹਾਲਾਤ ਪਰਾ ਪਰਮੇਸ਼ਰ ਨੂੰ ਦੱਸੀ ਜਾ, ਮੈਂ ਕਮਜ਼ੋਰ ਹਾਂ ਵੀ ਕੁਝ ਕਹੀ ਜੋ, ਪਰ ਤੁਹਾਨੂੰ ਹੀ ਪਰਮੇਸ਼ਰ ਬਲ ਦੇਗਾ। ਹੁਣ ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰ ਆ, ਇਹਦੇ ਅੰਦਰ ਆ, ਤੁਹਾਡੇ ਅੰਦਰ। ਤੁਸੀਂ ਕਹਿੰਦੇ ਸ਼ੈਤਾਨ ਬਹੁਤ ਤੰਗ ਕਰਦਾ, ਬਿਮਾਰੀ ਬਹੁਤ ਤੰਗ ਕਰਦੀ, ਇਹ ਸਭ ਚੀਜ਼ਾਂ ਬਹੁਤ ਤੰਗ ਕਰਦੀਆਂ। ਤੁਸੀਂ ਪਵਿੱਤਰ ਆਤਮਾ ਨਾਲ ਵਫ਼ਾਦਾਰ ਹੋ ਜਾਓ। ਉਹ ਪ੍ਰੇਰਕ ਲਿਖ ਲਓ, ਠੀਕ ਹੈ, ਵਫ਼ਾਦਾਰ ਹੋ ਜਾਓ, ਹੋ ਸਕਦਾ ਜਦ ਪਰਮੇਸ਼ਰ ਦਾ ਆਤਮਾ ਹੋਏਗਾ, ਪਵਿੱਤਰ ਆਤਮਾ ਹੋਏਗਾ, ਤਦ ਉਤਪਤੀ ਹੋਏਗੀ। ਹੁਣ ਜਾਂਚਣ ਦੀ ਜ਼ਰੂਰਤ ਆ ਕਿ ਪਵਿੱਤਰ ਆਤਮਾ ਮੇਰੇ ਅੰਦਰ ਹੈ। ਇਹ ਸਭ ਕੁਝ ਦੱਸਣ ਲੱਗ ਪਿਆ ਕਿ ਜਿਸ ਤੱਕ ਗਿਦੋਨ ਨੇ ਸਭ ਕੁਝ ਦੱਸਿਆ, ਕਹਿੰਦਾ ਮੈਂ ਕਮਜ਼ੋਰ ਹਾਂ, ਮੈਂ ਗਰੀਬ ਹਾਂ, ਮੈਂ ਸਾਰੇ ਟੱਬਰ ਨੂੰ। ਹੋ ਸਕਦਾ ਤੁਸੀਂ ਵੀ ਆਪਣੇ ਤੁਹਾਡੇ ਹਾਲਾਤਾਂ ਕਦੇ ਦੇਖੀ ਹੋ, ਪਰ ਪਵਿੱਤਰ ਆਤਮਾ ਹਾਲਾਤਾਂ ਕਦੇ ਨਹੀਂ ਦੇਖਦਾ। ਬਾਈਬਲ 'ਚ ਲਿਖਿਆ, ਵਚਨ 'ਚ ਲਿਖਿਆ, ਯਿਸੂ ਮਸੀਹ ਪਵਿੱਤਰ ਆਤਮਾ ਦੇ ਰਾਹੀਂ ਮਰੀਮ ਦੇ ਗਰਭ 'ਚ ਚਲਾ ਗਿਆ। ਕਾਹਦੇ ਰਾਹੀਂ? ਹੁਣ ਕਈ ਵਾਰੀ ਲੋਕ ਕਹਿੰਦੇ ਆ, ਕੀ ਕਹਿੰਦੇ ਆ, ਕੀ ਕਹਿੰਦੇ ਆ, ਆਪਦੇ ਹਾਲਾਤ ਦੇਖਦੇ, ਕਈ ਕਹਿੰਦੇ ਮੇਰੇ ਅੱਗੇ ਨਹੀਂ ਬਣਦੇ, ਮੈਨੂੰ ਬੱਚਾ ਨਹੀਂ ਹੋ ਰਿਹਾ। ਉਹਨੂੰ ਜ਼ਰੂਰਤ ਨਹੀਂ ਗਈ ਵੀ ਤੁਹਾਡੇ ਅੱਗੇ ਬਣਦੇ ਜਾਂ ਨਹੀਂ ਬਣਦੇ, ਸਤੰਭ ਮਿਲ, ਕੋਈ ਕੋਈ ਵੀ ਚੱਕਰ ਇਸ ਤਰ੍ਹਾਂ ਦਾ, ਕੋਈ ਵੀ ਜਾਂ ਭੈਣ ਦੇ ਜਾਂ ਭਾਈ ਦੇ ਅੱਗੇ ਨਹੀਂ ਬਣਦੇ। ਪਵਿੱਤਰ ਆਤਮਾ ਦੀ ਸਾਮਰਥ ਜਿੱਥੇ ਆਉਂਦੀ ਨਾ, ਪਵਿੱਤਰ ਆਤਮਾ ਦੀ ਸਾਮਰਥ ਜਿੱਥੇ ਆਉਂਦੀ ਹੈ, ਪਵਿੱਤਰ ਆਤਮਾ ਲਈ ਕੋਈ ਕੰਮ ਨਹੀਂ ਔਖਾ, ਹਰ ਇੱਕ ਚੀਜ਼ ਕਰ ਸਕਦਾ। ਬਾਈਬਲ ਕਹਿੰਦੀ ਜੋ ਮਨੁੱਖ ਕੌਣ ਹੋਣਾ, ਉਹ ਤਾਂ ਇੱਥੋਂ ਉਹ ਪਰਮੇਸ਼ਰ ਤੋਂ ਹੋ ਸਕਦਾ। ਉਹ ਡਾਕਟਰਾਂ ਨੇ ਹੋ ਸਕਦਾ ਕੁਝ ਵੀ ਕਹਿ ਦਿੱਤਾ, ਜੋ ਉਹਨਾਂ ਨੇ ਪੜ੍ਹਿਆ ਉਹ ਦੱਸਦੇ ਹੋ। ਹਾਲੇ ਲਈ ਫਿਰ ਤੋਂ ਬੜੀ ਮੇਰੀ ਲਈ ਸਿਹਤ ਜੋ ਸੌਲ ਨੇ ਉੱਤਰ ਦਿੱਤਾ, ਭਲਾ ਮੈਂ ਬਿਨ ਯਾਮੀਨੀ ਨਹੀਂ, ਜੋ ਇਜ਼ਰਾਇਲ ਦੇ ਸਭਨਾ ਗੋਤਾਂ ਵਿੱਚੋਂ ਛੋਟੇ ਗੋਤ ਦਾ ਹਾਂ, ਅਤੇ ਮੇਰਾ ਟੱਬਰ ਬਿਨ ਯਾਮੀਨ ਦੇ ਗੋਤ ਦੇ ਸਾਰੇ ਟੱਬਰਾਂ ਵਿੱਚ ਸਭਨਾ ਨਾਲੋਂ ਬਹੁਤ ਛੋਟਾ ਨਹੀਂ, ਫਿਰ ਕੀ ਕਾਰਨ ਜੋ ਤੁਸੀਂ ਮੈਨੂੰ ਕਿਉਂ ਆਖਦੇ ਹੋ? ਬਸ ਹਾਲੇਲੂਯਾ। ਹੁਣ ਪਾਸਟਰ ਦੀਆਂ ਗੱਲਾਂ ਰਹਿ ਗਈਆਂ, ਜਾਂ ਪਾਸਟਰ ਕਹੀ ਕੀ ਜਾਂਦਾ, ਪਾਸਟਰ ਕਹੀ ਕੀ ਜਾਂਦਾ ਯਾਰ, ਮੇਰੇ ਤੱਕ ਤਾਂ ਵੰਡ ਭਾ ਇੰਨੀਆਂ ਮੁਸੀਬਤਾਂ, ਇੰਨੀਆਂ ਦਿੱਕਤਾਂ, ਮੇਰਾ ਤਾਂ ਕੇਸ ਨਹੀਂ ਹੱਲ ਹੋ ਰਿਹਾ। ਪਰ ਪਵਿੱਤਰ ਆਤਮਾ ਦੀ ਹਜ਼ੂਰੀ, ਫਿਰ ਤੋਂ ਮੈਂ ਕਹਿੰਦਾ, ਜੋ ਵੀ ਤੁਸੀਂ ਪੈਦਾ ਕਰਨਾ ਚਾਹੁੰਦੇ ਨਾ, ਜੋ ਵੀ ਪੈਦਾ ਕਰਨਾ ਚਾਹੁੰਦੇ। ਹੁਣ ਵੇਖੋ ਪਰਮੇਸ਼ਰ, ਪਿਛਲੇ ਸੰਡੇ ਵੀ ਤੁਹਾਨੂੰ ਦੱਸਿਆ, ਪਰਮੇਸ਼ਰ ਨੂੰ ਵੀ ਜ਼ਰੂਰਤ ਪਈ ਕਾਹਦੀ, ਪਵਿੱਤਰ ਆਤਮਾ ਦੀ। ਪਵਿੱਤਰ ਆਤਮਾ ਦੀ ਹਜ਼ੂਰੀ ਪਾਣੀ ਦੇ ਉੱਤੇ ਮੰਡਲਾਂ ਦੀ, ਪਰਮੇਸ਼ਰ ਨੇ ਬੋਲਿਆ ਉਹ ਉਤਪਤੀ। ਤੁਸੀਂ ਕਿਵੇਂ ਪਵਿੱਤਰ ਆਤਮਾ ਤੋਂ ਬਿਨਾਂ ਬਣਾ ਸਕਦੇ? ਨਹੀਂ ਮੈਂ ਬਣਾ ਸਕਦਾ, ਮੈਂ ਕਰ ਸਕਦੀ, ਮੈਂ ਕਰ ਸਕਦਾ, ਨਹੀਂ ਕਰ ਸਕਦੇ। ਹਜ਼ੂਰੀ ਜ਼ਰੂਰੀ ਆ, ਪਰ ਪੂਰੀ ਜ਼ਰੂਰੀ ਹੈ, ਪਰ ਪੂਰੀ ਚ ਜੋ ਕੁਝ ਬੋਲਿਆ ਜਾਂਦਾ ਬਾਈਬਲ ਚ ਲਿਖਿਆ, ਜੇ ਤੁਸੀਂ ਰਸੂਲਾਂ ਦੇ ਕਰਜ਼ਾ, ਪਤਰਸ ਬਹੁਤ ਥਾਵਾਂ ਤੇ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਬੋਲਿਆ, ਜਦੋਂ ਭਰਪੂਰ ਹੋ ਕੇ ਪਵਿੱਤਰ ਆਤਮਾ ਨਾਲ ਬੋਲਿਆ ਤੇ 3000 ਬੰਦੇ ਦੇ ਦਿਲ ਸ਼ਿੱਦ ਗਏ। ਕਾਹਦੇ ਨਾਲ? ਸਰੀਰ ਨਾਲ ਬੋਲਿਆ, ਪਵਿੱਤਰ ਆਤਮਾ ਨਾਲ ਭਰਪੂਰ ਹੋ ਗਏ। ਹਾਲਾਤ ਨਹੀਂ ਦੱਸਣੇ ਗਏ, ਠੀਕ ਹੈ,
ਪਰਮੇਸ਼ਰ ਤੇ ਵਿਸ਼ਵਾਸ ਕਰ ਲੈ। ਅੱਗੇ ਪੜ੍ਹੀਏ ਜੀ, ਇਸੇ ਦੀ ਪਹਿਲਾ ਸਾਨੂੰ ਦਸ ਦੀ ਦਸ, ਅੱਗੇ ਇਸੇ ਦੀ ਦਸ ਦੀ ਦਸ। ਪਰਮੇਸ਼ਰ ਦਾ ਆਤਮਾ ਉਹਦੇ ਉੱਤੇ ਜ਼ੋਰ ਨਾਲ ਆਇਆ ਅਤੇ ਉਹ ਨੇ ਵੀ ਉਹਨਾਂ ਨਾਲ ਅਗੰਮ ਵਾਚਿਆ। ਬਸ ਕੀ ਆਇਆ, ਕਿਹਦਾ ਆਤਮਾ ਆਇਆ? ਪਰਮੇਸ਼ਰ ਦਾ ਆਤਮਾ ਸ਼ੌਲ ਦੇ ਉੱਤੇ ਜਦੋਂ ਜ਼ੋਰ ਨਾਲ ਆਇਆ ਤੇ ਅੱਗੇ ਜਾ ਕੇ ਦੇਖੋ ਇਸੇ ਆਤਮਾ ਜਦੋਂ ਅੱਗੋਂ ਪੜੋਗੇ ਨਾ ਤੇ ਇਸੇ ਬੰਦੇ ਨੇ ਜਿਹੜਾ ਕਹਿੰਦਾ ਮੈਂ ਗਰੀਬ ਆ ਕਮਜ਼ੋਰ ਆ, ਜਦੋਂ ਪਰਮੇਸ਼ਰ ਦਾ ਬਲ ਇਹਦੀ ਸਮਰਥ ਤਾਕਤ ਆਈ ਇਸੇ ਬੰਦੇ ਨੇ ਪੂਰੇ ਇਜ਼ਰਾਇਲ ਨੂੰ ਫਲਿਸਤੀਆਂ ਦੇ ਹੱਥੋਂ ਛਡਾਇਆ, ਸ਼ੈਤਾਨ ਦੇ ਬਿਮਾਰੀਆਂ ਤੋਂ ਕਲੇਸ਼ਾਂ ਤੋਂ ਛਡਾਇਆ ਇਸੇ ਬੰਦੇ ਨੇ। ਭੈਣਾਂ ਨੂੰ ਭਾਈਆਂ ਨੂੰ ਪਵਿੱਤਰ ਆਤਮਾ ਬਹੁਤ ਜ਼ਰੂਰੀ ਆ ਪਾਉਣਾ, ਬਹੁਤ ਆਪਦੇ ਆਪ ਨਹੀਂ ਮਿਲਦਾ, ਪਾਉਣਾ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਬਿਨਾਂ ਪਵਿੱਤਰਤਾ ਪਵਿੱਤਰ ਆਤਮਾ ਦੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਮੈਂ ਕਹਿੰਦਾ ਜੇ ਪਵਿੱਤਰ ਆਤਮਾ ਹੋਇਆ ਤਾਂ ਤੁਸੀਂ ਅਦਭੁਤ ਕੰਮ ਕਰ ਸਕਦੇ, ਅਦਭੁਤ ਅਦਭੁਤ। ਹਾਲਾਤ ਨਹੀਂ ਦੱਸਣੇ, ਇਹਨੇ ਪਿਛਲੀ ਅੱਜ ਆਪਦੇ ਹਾਲਾਤ ਦੱਸੇ, ਅਗਲੀ ਅੱਜ ਇਸੇ ਬੰਦੇ ਨੂੰ ਜਦੋਂ ਪਵਿੱਤਰ ਆਤਮਾ ਦਾ ਆਤਮਾ ਆਇਆ, ਠੀਕ ਆ, ਉਹ ਸਾਮਰ ਤੋਂ ਸ਼ਕਤੀ ਆਈ, ਸਾਮਰਥ ਆਈ। ਤਾਂ ਜੇ ਤੁਸੀਂ ਦੇਖੋ ਰਸੂਲਾਂ ਦੇ ਕਰਤੱਬ ਇੱਕ ਦੀ ਅੱਜ ਚ ਲਿਖਿਆ, ਕਹਿੰਦਾ ਜਦ ਪਵਿੱਤਰ ਆਤਮਾ ਹੋਗੇ ਤੁਸੀਂ ਸ਼ਕਤੀ ਸਾਮਰਥ ਪਾਓਗੇ। ਕਦ ਸ਼ਕਤੀ ਪਾਓਗੇ? ਕਦ? ਜਦ ਆਏਗਾ ਤਦ ਤੁਸੀਂ ਸ਼ਕਤੀ ਪਾਓਗੇ, ਤੇ ਤੁਸੀਂ ਦੁਨੀਆਂ ਦੇ ਅੰਤ ਤੱਕ ਕਹਿੰਦਾ ਮੇਰੇ ਗਵਾਹ ਹੋਵੋਗੇ। ਹੁਣ ਵੀ ਤੁਸੀਂ ਗਵਾਹੀ ਦੇਣਾ ਚਾਹੁੰਦੇ ਪਰ ਪਵਿੱਤਰ ਆਤਮਾ ਤੋਂ ਬਿਨਾਂ। ਹਾਲੇਲੂਯਾ। ਅੱਗੇ ਪੜ੍ਹ ਦਈਏ ਪਹਿਲਾ ਸਾਮੁਅਲ 16 ਦੀ 13 14। ਤਦ ਸ਼ਮੂਅਲ ਨੇ ਤੇਲ ਦਾ ਸਿੰਘ ਲੈ ਕੇ ਉਹਦੇ ਭਰਾਵਾਂ ਦੇ ਵਿੱਚ ਉਹਨੂੰ ਮਸਾ ਕੀਤਾ ਅਤੇ ਉਸ ਦਿਨ ਤੋਂ ਯਹੋਵਾ ਦਾ ਆਤਮਾ ਸਦਾ ਦਾਊਦ ਉੱਤੇ ਆਉਂਦਾ ਰਿਹਾ। ਅੱਜ ਵੀ ਤੁਹਾਡੇ ਤੇ ਮਸਾ ਹੋਏਗਾ, ਅੱਜ ਤੋਂ ਪਵਿੱਤਰ ਆਤਮਾ ਸਦਾ ਤੁਹਾਡੇ ਤੇ ਰਹੇਗਾ, ਬਸ ਸਦਾ ਤੁਹਾਡੇ ਤੇ। ਕਿਹਦਾ ਆਤਮਾ ਰਹੇਗਾ? ਕਿਹਦਾ ਆਤਮਾ ਰਹੇਗਾ? ਦੁਬਾਰਾ ਫਿਰ ਮੇਰੇ ਲਈ ਪੜ੍ਹੀਏ। ਤਦ ਸ਼ਮੂਅਲ ਨੇ ਤੇਲ ਦਾ ਸਿੰਘ ਲੈ ਕੇ ਉਹਦੇ ਭਰਾਵਾਂ ਦੇ ਵਿੱਚ ਉਹਨੂੰ ਮਸਾ ਕੀਤਾ ਅਤੇ ਉਸ ਦਿਨ ਤੋਂ ਯਹੋਵਾ ਦਾ ਆਤਮਾ ਸਦਾ ਦਾਊਦ ਉੱਤੇ ਆਉਂਦਾ ਰਿਹਾ। ਹੁਣ ਦੇਖੋ ਇੱਥੇ ਲਿਖਿਆ ਆਉਂਦਾ ਰਿਹਾ, ਕੀ ਲਿਖਿਆ? ਸਦਾ ਆਉਂਦਾ ਰਿਹਾ, ਸਦਾ ਆਉਂਦਾ ਰਿਹਾ। ਤੇ ਹੁਣ ਇਹ ਪੁਰਾਣੇ ਟਾਈਮ 'ਚ ਜਦੋਂ ਵੀ ਕਿਸੇ ਤੇ ਪਵਿੱਤਰ ਆਤਮਾ ਆਉਂਦਾ ਸੀ ਤਾਂ ਉਹਦਾ ਕੰਮ ਕਰਕੇ ਚਲਾ ਜਾਂਦਾ ਸੀ, ਕੀ ਕਰਦਾ ਸੀ? ਉਹ ਚਲਾ ਜਾਂਦਾ ਸੀ। ਤੇ ਹੁਣ ਰਹਿੰਦਾ ਕਿੱਥੇ ਪਵਿੱਤਰ ਆਤਮਾ? ਦਿਲ 'ਚ। ਤਾਂ ਜੇ ਆਖਿਆ ਜੇ ਤੁਹਾਡੇ ਅੰਦਰ ਪਵਿੱਤਰ ਆਤਮਾ ਨਾ, ਤੁਹਾਡੇ ਦੁੱਖ ਮੁਸੀਬਤਾਂ ਆਫ਼ਤਾਂ ਸਭ ਪਵਿੱਤਰ ਆਤਮਾ ਆਪਣੀ ਸਮਰਥ ਨਾਲ ਤਾਕਤ ਨਾਲ ਖਤਮ ਕਰ ਦੇਗਾ। ਜੇ ਪਵਿੱਤਰ ਆਤਮਾ ਹੈ ਨਹੀਂ ਫਿਰ ਤੁਹਾਨੂੰ ਮੰਗਣ ਦੀ ਜ਼ਰੂਰਤ ਹੈ। ਮੈਂ ਬਿਲਕੁਲ ਕਹਿੰਦੀ ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ। ਕੀ ਮੰਗਦੇ ਹੋ? ਪਵਿੱਤਰ ਆਤਮਾ। ਬਰਕਤ ਨਹੀਂ, ਪਵਿੱਤਰ ਆਤਮਾ ਚਾਹੀਦਾ, ਪਵਿੱਤਰ ਆਤਮਾ। ਉਹਨੇ ਆਖਿਆ ਮੈਂ ਭੁੱਖਿਆਂ ਦੀ ਭੁੱਖ ਮਿਟਾਵਾਂਗਾ, ਜੇ ਕੋਈ ਭੁੱਖਾ ਧਿਆਨ ਮੇਰੇ ਕੋਲ ਕਾਹਦੀ ਭੁੱਖ ਰੱਖਣੀ? ਪਵਿੱਤਰ ਆਤਮਾ ਹੈ ਤਾਂ ਸਭ ਕੁਝ ਬਣਾਏਗਾ। ਹਾਲੇਲੂਯਾ। ਜੇ ਇਸੇ ਅੱਜ ਤੁਸੀਂ ਪਿੱਛੇ ਪੜ੍ਹੋ ਨਾ, ਇਹਦੀ 14 ਪੜ੍ਹੇ, ਪਰ ਸ਼ੌਲ ਉੱਤੋਂ ਯਹੋਵਾ ਦਾ ਆਤਮਾ
ਬੜੇ ਅੱਡ ਹੋ ਗਿਆ। ਯਹੋਵਾ ਨੇ ਦੁਸ਼ਟ ਆਤਮਾ ਨੂੰ ਭਗਾਉਣ ਲੱਗਾ। ਜਦੋਂ ਤੁਸੀਂ ਪਵਿੱਤਰ ਆਤਮਾ ਦੀ ਹਜ਼ੂਰੀ ਚੋਂ, ਠੀਕ ਹੈ, ਪਵਿੱਤਰ ਆਤਮਾ ਤੁਹਾਡੇ ਅੰਦਰ ਨਹੀਂ ਹੁੰਦਾ ਨਾ, ਤਦ ਦੁਸ਼ਟ ਆਤਮਾ ਤੁਹਾਨੂੰ ਤੰਗ ਕਰਦਾ। ਕਦ ਬਾਈਬਲ ਕਹਿੰਦੀ ਬਿਪਤਾ ਦੇ ਦਿਨ ਤੂੰ ਢਿੱਲ ਢਿੱਲਾ ਨਾ ਪੈ, ਬਿਪਤਾ ਦੇ ਦਿਨ, ਆਫਤ ਦੇ ਦਿਨ ਜਦੋਂ ਪਵਿੱਤਰ ਆਤਮਾ ਹੁੰਦਾ ਤਾਂ ਆਪਾਂ ਨੂੰ ਤਾਕਤ, ਸ਼ਕਤੀ, ਸਮਰਥ ਦਿੰਦਾ। ਪਵਿੱਤਰ ਆਤਮਾ ਨਹੀਂ ਤਾਂ ਤੁਹਾਨੂੰ ਡਰ ਲੱਗੇਗਾ, ਬੰਦਿਆਂ ਤੋਂ ਲੱਗੇਗਾ, ਸ਼ੈਤਾਨ ਤੋਂ, ਬਿਮਾਰੀ ਤੋਂ, ਹਰ ਇੱਕ ਤਕਲੀਫ ਜੇ ਪਵਿੱਤਰ ਆਤਮਾ ਹੋ ਜਾਂਦਾ। ਇਸੇ ਦੋ ਦਿਨ ਅੱਗੇ ਜਾ ਕੇ ਦੇਖੋ, ਸ਼ੌਲ ਨੂੰ ਕੀੜੀ ਸਮਝ, ਸੋਰੀ ਗੋਲੀਆ, ਕਹਿੰਦਾ ਕੀੜੀ ਹੈ ਕੀ ਆ, ਉਹਦੇ ਆਪਣੇ ਮੂੰਹ ਦੇ ਸ਼ਬਦ, ਕਹਿੰਦਾ ਅੱਜ ਹੀ ਯਹੋਵਾ, ਅੱਜ ਹੀ ਪਹਿਲਾਂ ਉਹਦੇ ਸ਼ਬਦਾਂ ਨੂੰ ਮਾਰਦਾ। ਤੇ ਤੁਸੀਂ ਆਪਣੇ ਆਪ ਨੂੰ ਕਰਸ ਕਰਦੇ ਰਹਿੰਦੇ, ਕਰਸ ਕਰਦੇ ਰਹਿੰਦੇ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਜੇ ਕਿਸੇ ਨੇ ਕਰਸ ਕੀਤਾ ਉਸ ਕਰਸ ਨੂੰ ਕੱਟਣਾ ਚਾਹੀਦਾ ਤੁਹਾਨੂੰ ਆਪਣੇ ਆਪ ਨੂੰ। ਮੈਂ ਬਹੁਤ ਵਾਰ ਮੀਨਾ ਨੂੰ ਵੀ ਆਖਿਆ ਇਹ ਸ਼ਬਦ ਕੱਟ, ਉਹ ਮੀਨਾ ਦੇ ਬੰਦੇ ਕੈਂਸਰ। ਜੇ ਦੇਖੋ ਅਲੀਸ਼ਾ ਜਦੋਂ ਗਰਭਵਤਨੀ ਹੋਈ, ਠੀਕ ਹੈ, ਉਹ ਪਤਾ ਕੀ ਕਹਿੰਦਾ, ਜਕਰੀਆ ਕਹਿੰਦਾ, ਕਹਿੰਦਾ ਸੀ ਬੁੱਢੇ ਸਾਡਾ ਮੈਂ ਹਟ ਗਈ ਮੇਰੀ ਪਤਨੀ ਨੂੰ, ਠੀਕ ਆ, ਮੈਂ ਵੀ ਮੇਰੇ ਇੱਕ ਨਹੀਂ ਬਣਦੇ, ਠੀਕ ਆ, ਮੇਰੇ ਸਪੰਮ ਚ ਵਿਚਾਰਾ ਨਹੀਂ ਰਹਿ ਗਏ। ਉਹ ਕਹਿੰਦਾ ਨਹੀਂ, ਤੇਰੀ ਪਤਨੀ ਪੁੱਤਰ ਜੰਮੇਗੀ, ਉਹਦਾ ਨਾਮ ਯੋਹੰਨਾ ਰੱਖੇਗਾ। ਕਹਿੰਦਾ ਨਹੀਂ, ਕਹਿੰਦਾ ਨਹੀਂ, ਕਹਿੰਦਾ ਨਹੀਂ ਜਣੇਗੀ, ਕਹਿੰਦਾ ਨਹੀਂ, ਕਹਿੰਦਾ ਜਣੇ, ਕਹਿੰਦਾ ਨਹੀਂ, ਜਬਾਨ ਬੰਦ ਕਰਨੀ ਪੈਣੀ। ਕਹਿੰਦਾ ਜਦ ਤੱਕ ਬੱਚਾ ਹੋ ਨਹੀਂ ਰਹੇਗਾ ਤੇਰੀ ਜੀਵ, ਤੁਸੀਂ ਫਿਰ ਮੈਂ ਤੁਹਾਨੂੰ ਕਹਿੰਦਾ ਦੇਖੋ ਹੁਣ ਸ਼ੌਲ ਨੇ ਦੱਸਦਾ ਰਹਿ, ਕਹਿੰਦਾ ਸਭ ਤੋਂ ਛੋਟੇ ਗਿਦੋਨ, ਕਹਿੰਦਾ ਸਭ ਤੋਂ ਛੋਟੇ, ਬਾਈਬਲ ਕੀ ਕਹਿੰਦੀ ਉਹ ਬੋਲਣਾ, ਬਾਈਬਲ ਕਹਿੰਦੀ ਤੂੰ ਬਸ ਤੇਰਾ ਕਰਾਣਾ, ਮੇਰਾ ਕਰਾਣਾ ਬਚ ਚੁੱਕਾ, ਭਲਾ ਕੁਝ ਵੀ ਨਹੀਂ ਚੇਂਜ, ਕੁਝ ਵੀ ਨਹੀਂ, ਬੋਲੋਗੇ ਹੋ ਜਾਏਗਾ, ਪਵਿੱਤਰ ਆਤਮਾ ਦੀ ਹਜ਼ੂਰੀ ਹੋਈ ਤਾਂ ਉਤਪਤੀ ਹੋ ਜਾਏਗੀ। ਮੈਂ ਕਿਹਾ ਯਿਸੂ ਮਸੀਹ ਦੇ ਸਮਤ ਨਾਲ, ਮੈਂ ਕਿਹਾ ਜਲਦ ਬਚੇਗਾ ਤੁਹਾਡਾ ਕਰਾਣਾ ਯਿਸੂ ਮਸੀਹ ਦੇ ਨਾਮ ਤੇ, ਜਲਦ ਤੁਹਾਡਾ ਕਰਾਣਾ ਪਵਿੱਤਰਤਾ ਵਿੱਚ ਚੱਲੇਗਾ ਯਿਸੂ ਮਸੀਹ ਦੇ ਸਮਤ ਦੇ ਨਾਮ। ਕਦ ਹਾਲਾਤ ਨਹੀਂ ਦੇਖਣੇ, ਕਹਿੰਦੇ ਕੁਝ ਵੀ ਨਹੀਂ ਹੁੰਦਾ, ਕੁਝ ਵੀ ਨਹੀਂ, ਕਹਿੰਦਾ ਨਹੀਂ ਹੁੰਦਾ, ਨਹੀਂ ਹੁੰਦਾ, ਮੇਰੀ ਪਤਨੀ ਨੂੰ ਮੈਂ ਸਾਲੋ ਹਟ ਗਈ ਹੈ, ਕਹਿੰਦਾ ਕਹਿੰਦਾ ਹੋਏਗਾ, ਦੂਧ ਕਹਿੰਦਾ ਹੋਏਗਾ, ਪਾਸਟਰ ਕਹਿੰਦਾ ਹੋਏਗਾ, ਪਵਿੱਤਰ ਆਤਮਾ ਕਹਿੰਦਾ ਹੋਏਗਾ। ਮੈਂ ਕਿਹਾ ਤੁਹਾਡੇ ਘਰ ਬਚਣਗੇ ਯਿਸੂ ਮਸੀਹ ਦੇ ਨਾਮ ਤੇ, ਤੁਸੀਂ ਬੇਬੀ ਨਾਲ ਆ ਰਹੇ ਯਿਸੂ ਮਸੀਹ ਦੇ ਨਾਮ ਤੇ, ਤੁਸੀਂ ਅਮੇਜਿੰਗ ਔਰ ਬਿਗ ਟੈਸਟਮਨੀ ਦੇ ਨਾਲ ਆ ਰਹੇ ਯਿਸੂ ਮਸੀਹ ਦੇ ਨਾਮ ਤੇ, ਤੁਸੀਂ ਵੀ ਟੈਸਟਮਨੀ ਦੇਉਂਦੇ ਵੀ ਸਾਡਾ ਘਰ ਜੁੜ ਚੁੱਕਿਆ। ਮੈਂ ਕਿਹਾ ਯਿਸੂ ਮਸੀਹ ਦੇ ਨਾਮ ਤੇ, ਜਿਸ ਤੱਕ ਅੱਜ ਤੁਸੀਂ ਟੈਸਟਮਨੀ ਸੁਣੀ ਹੈ, ਮੈਂ ਕਿਹਾ ਪਰਮੇਸ਼ਰ ਤੁਹਾਡੇ ਘਰ ਜੁੜੇਗਾ, ਤੁਹਾਡੇ ਘਰ ਵਸਾਏਗਾ। ਬਾਈਬਲ ਕਹਿੰਦੀ ਉਹਨੇ ਦਾਈਆਂ ਦੇ ਘਰ ਵਸਾਏ, ਮੈਂ ਕਿਹਾ ਹਰ ਇੱਕ ਚੀਜ਼ ਤੁਹਾਡੇ ਕੋਲ ਓਵਰਫਲੋ ਹੋਏਗੀ ਯਿਸੂ ਮਸੀਹ ਦੇ ਸਮੇਂ ਤੇ ਜਾ ਕੇ। ਮੈਂ ਕਿਹਾ ਹਾਲਾਤ ਮੈਂ ਦੇਖਣੇ ਨਹੀਂ, ਜੋ ਬਾਈਬਲ ਕਹਿੰਦੀ ਤੁਸੀਂ ਅਮੀਰ ਹੋ ਚੁੱਕੇ, ਉਹਨੇ ਆਖਿਆ ਯਹੋਵਾ ਦੇ ਚੰਗੀ ਵਸਤ ਦੀ ਥੁੜ ਨਹੀਂ ਹੋਗੀ, ਮੈਂ ਬੋਲਦਾ ਤੁਹਾਡੇ ਘਰ ਫਿਰ ਤੋਂ 14 ਪੜ੍ਹਦੀ ਪਰ ਸ਼ੌਲ ਉੱਤੋਂ ਯਹੋਵਾ ਦਾ ਆਤਮਾ ਅੱਡ ਹੋ ਗਿਆ ਅਤੇ ਯਹੋਵਾ ਵੱਲੋਂ ਇੱਕ ਦੁਸ਼ਟ ਆਤਮਾ ਉਹਨੂੰ ਉਕਾਉਣ ਲੱਗਾ। ਕਿਉਂ ਅੱਡ ਹੋ ਗਿਆ? ਜਦੋਂ ਪਵਿੱਤਰ ਆਤਮਾ ਦੀ ਆਗਿਆ ਤੇ ਤੁਸੀਂ ਨਹੀਂ ਚੱਲਦੇ ਤਾਂ ਪਰਮੇਸ਼ਰ ਦਾ ਆਤਮਾ ਨਹੀਂ ਹੁੰਦਾ। ਜਿੱਥੇ ਇੱਕ ਕੁਰਸੀ ਤੇ ਕਿੰਨੇ ਜਣੇ ਬਹਿ ਸਕਦੇ ਆ? ਇੱਕ ਸਰੀਰ 'ਚ ਜਾਂ ਤਾਂ ਪਵਿੱਤਰ ਆਤਮਾ ਰਹਿ ਸਕਦਾ ਤੇ ਜਾਂ ਦੁਸ਼ਟ ਆਤਮਾ ਰਹਿ। ਜਿੱਥੇ ਪਵਿੱਤਰ ਆਤਮਾ ਦੁਸ਼ਟ ਆਤਮਾ ਉੱਥੇ ਵਾਸ ਹੈ।
ਜਦੋਂ ਪਰਮੇਸ਼ਰ ਦਾ ਆਤਮਾ ਅੱਡ ਹੋ ਜਾਂਦਾ, ਕਦੋਂ ਅੱਡ ਹੁੰਦਾ? ਕੁਝ ਕੁਝ ਚੀਜ਼ਾਂ ਤੋਂ ਆਪਾਂ ਨੂੰ ਪਰਮੇਸ਼ਰ ਦਾ ਆਤਮਾ ਰੋਕਦਾ, ਉੱਥੋਂ ਰੁਕਾਂਗੇ, ਹਟਾਂਗੇ ਉਸ ਚੀਜ਼ ਤੋਂ, ਤਾਂ ਪਰਮੇਸ਼ਰ ਦਾ ਆਤਮਾ ਹੋਏਗਾ। ਫਿਰ ਦੂਸਰਾ ਆਤਮਾ ਕੰਮ, ਦੇਖੋ ਜਦੋਂ ਸ਼ੌਲ ਨੇ ਗਲਤੀ ਕੀਤੀ, ਪਰਮੇਸ਼ਰ ਦਾ ਆਤਮਾ ਅੱਡ ਹੋ ਗਿਆ, ਤੇ ਫਿਰ ਉਹਨੂੰ ਇੱਕ ਦੁਸ਼ਟ ਆਤਮਾ ਅਕਾਲ ਲੱਗਿਆ, ਤੰਗ ਕਰਨ ਲੱਗਿਆ, ਬਿਮਾਰੀ ਪਤਾ ਨੀ ਕੀ ਕੁਝ ਲੈ ਕੇ ਆਇਆ, ਕੇਰੀ ਅੰਡ ਤੇ ਸਾਡੇ ਸਾਰਾ ਟੱਬਰ ਹੀ ਖਤਮ ਹੋ ਗਿਆ। ਕਦੋਂ? ਜਦੋਂ ਦੋਧ, ਦੇਖੋ ਦੋਧ ਪੂਰੀ ਉਮਰ ਹੈ, ਪੂਰੇ ਗਿੱਟੇ ਕੜੀਸ ਕੇ ਪੁੱਤ ਪੁੱਤਰ ਵੇਖ ਕੇ ਮਰਿਆ, ਇਹ ਅੱਧ ਵਿਚਾਲੇ ਸਾਰਾ ਟੱਬਰ, ਕਿਉਂ? ਪਰਮੇਸ਼ਰ ਦਾ ਆਤਮਾ ਅੱਡ ਹੋਇਆ। ਮੈਂ ਕਿਹਾ ਤੁਸੀਂ ਪਰਮੇਸ਼ਰ ਦੀ ਆਤਮਾ ਦੀ ਗਵਾਹੀ ਨਾਲ ਚੱਲੋਗੇ, ਅੱਜ ਤੋਂ ਪਵਿੱਤਰ ਆਤਮਾ ਦੀ ਗਵਾਹੀ ਨਾਲ ਚੱਲੋਗੇ ਯਿਸੂ ਮਸੀਹ ਦੇ ਨਾਮ ਵਿੱਚ। ਅੱਗੇ ਦਾਵੀਆਂ ਨਾਲ ਪੜੀਏ। ਹੁਣ ਮੈਂ ਇੱਕ ਪਵਿੱਤਰ ਆਤਮਾ ਤੋਂ ਨਿਸ਼ਾਨੀ ਦੱਸਦਾ, ਜਿਸ ਬੰਦੇ ਦੇ ਅੰਦਰ ਪਵਿੱਤਰ ਆਤਮਾ ਹੋਏਗਾ ਉਹਦੇ ਅੰਦਰ ਇਹ ਨਿਸ਼ਾਨੀਆਂ ਹੋਣਗੀਆਂ। ਕੀ ਨਿਸ਼ਾਨੀਆਂ ਹੋਣਗੀਆਂ? ਵੀ ਮੇਰੇ ਅੰਦਰ ਪਵਿੱਤਰ ਆਤਮਾ ਹੈ। ਇੱਕ ਜਣਾ ਪਿੱਛੇ ਤੁਹਾਡੇ ਅੰਦਰ ਬੇਚੈਨੀ ਹੋਊਗੀ, ਇਹ ਨਿਸ਼ਾਨੀ ਹੋਏਗੀ ਕਿ ਪਵਿੱਤਰ ਆਤਮਾ ਮੇਰੇ ਅੰਦਰ ਹੈ। ਠੀਕ ਹੈ, ਪ੍ਰਾਰਥਨਾ ਨਹੀਂ ਕੀਤੀ, ਤੁਹਾਡੇ ਅੰਦਰ ਬੇਚੈਨੀ ਹੋਏਗੀ ਕਿ ਮੇਰੇ ਅੰਦਰ ਇਹ ਨਿਸ਼ਾਨੀ ਹੈ ਪਵਿੱਤਰ ਆਤਮਾ। ਵਚਨ ਨਹੀਂ ਪੜਿਆ, ਤੁਹਾਡੇ ਅੰਦਰ ਬੇਚੈਨੀ ਹੋਏਗੀ, ਤੁਹਾਡੇ ਅੰਦਰ ਕੀ ਬੇਚੈਨੀ ਹੋਏਗੀ? ਪ੍ਰਾਰਥਨਾ ਨਹੀਂ ਕੀਤੀ, ਫਾਸਟਿੰਗ ਨਹੀਂ ਕੀਤੀ, ਜੇ ਬੇਚੈਨੀ ਹੈ ਤਾਂ ਤੁਹਾਡੇ ਅੰਦਰ ਕੀ ਆ? ਪਵਿੱਤਰ ਆਤਮਾ ਕੀ ਆ ਤੁਹਾਡੇ ਅੰਦਰ? ਤੁਹਾਡੇ ਅੰਦਰ ਨਿਸ਼ਾਨੀ ਕੀ ਆ? ਬਸੰਦੀ ਪੱਖਾ ਛੱਡ ਗਿਆ। ਤੁਹਾਡੇ ਅੰਦਰ ਕੀ ਆ? ਜਦੋਂ ਤੁਸੀਂ ਗਲਤੀ ਕਰੋਗੇ, ਗੁਨਾਹ ਕਰੋਗੇ, ਤੁਹਾਨੂੰ ਅੰਦਰ ਪੇਨ, ਦਰਦ, ਬੇਚੈਨੀ ਸਤਾਏਗੀ। ਜੇ ਚੀਜ਼ ਤੁਹਾਡੇ ਨਾਲ ਨਹੀਂ ਹੁੰਦੀ ਨਾ, ਤਾਂ ਤੁਹਾਡੇ ਅੰਦਰ ਪਵਿੱਤਰ ਆਤਮਾ ਹੈ ਨੀ ਗਾ, ਤਾਂ ਤੁਹਾਨੂੰ ਮੰਗਣ ਦੀ ਜ਼ਰੂਰਤ ਆ, ਤੁਹਾਨੂੰ ਮੰਗਣ ਦੀ ਜ਼ਰੂਰਤ ਆ। ਇੱਕ ਇਹਦੇ ਨਾਲ ਹੋਰ ਐਤ ਪੜਾਂਗੇ, ਮਤੀ 5 ਚ ਲਿਖਿਆ, ਤਾਨੋ ਜਿਹੜੇ ਧਰਮ, 5:6 ਚ ਕਹਿੰਦਾ, ਤਾਨੋ ਜਿਹੜੇ ਧਰਮ ਦੇ ਭੁੱਖੇ ਤੇ ਪਵਿੱਤਰ ਆਤਮਾ ਨੂੰ ਤੁਹਾਡੇ ਅੰਦਰ ਵੀ ਕੋਈ ਇਨਸਾਨ ਰਹਿੰਦਾ, ਕੋਈ ਪਵਿੱਤਰ ਆਤਮਾ, ਉਹਦੀ ਕੀ ਖੁਰਾਕ ਆ? ਉਹਦੀ ਆ ਪ੍ਰਾਰਥਨਾ ਕਰਨਾ, ਫਾਸਟਿੰਗ ਕਰਨਾ, ਬਾਈਬਲ ਰੀਡਿੰਗ ਕਰਨਾ, ਚਰਚ ਜਾਣਾ, ਪਵਿੱਤਰਤਾ ਵਿੱਚ ਰਹਿਣਾ, ਅੱਛੇ ਕਰੈਕਟਰ 'ਚ ਰਹਿਣਾ, ਉਹਦੀ ਖੁਰਾਕ ਇਹ ਆ। ਕੁਝ ਗੰਦਾ ਦੇਖ ਲਿਆ ਜਾਂ ਬੁਰਾ ਦੇਖ ਲਿਆ, ਤੁਹਾਨੂੰ ਫੀਲ ਨਹੀਂ ਹੋ ਰਿਹਾ, ਉਹਦੇ ਅੰਦਰ ਪਵਿੱਤਰ ਆਤਮਾ ਨਹੀਂ, ਤੇ ਜਦੋਂ ਫੀਲ ਹੋ ਰਿਹਾ ਵੀ ਇਹ ਕੀ ਕੀਤਾ, ਬਾਈਬਲ ਤਾਂ ਕਹਿੰਦੀ ਗਾਲ ਨਹੀਂ ਕੱਢਣੀ, ਬਾਈਬਲ ਤਾਂ ਕਹਿੰਦੀ ਚੁਗਲੀ ਨਹੀਂ ਕਰਨੀ, ਬਾਈਬਲ ਤਾਂ ਕਹਿੰਦੀ ਚੋਰੀ ਨਹੀਂ ਕਰਨੀ, ਵਿਚਾਰ ਨਹੀਂ ਕਰਨਾ, ਨਸ਼ਾ ਨਹੀਂ ਕਰਨਾ। ਜੇ ਤੁਹਾਡੇ ਅੰਦਰ ਦੁੱਖ ਤਾਂ ਬਾਈਬਲ ਕਹਿੰਦੀ ਹੈ ਉਹਦੇ ਆਤਮਾ ਨੂੰ ਦੁਖੀ ਨਾ ਕਰੋ, ਸ਼ੋਕ ਤੇ ਨਾ ਕਰੋ,
ਹਾਲੇਲੂਯਾ ਇਹ ਨਿਸ਼ਾਨੀਆਂ ਜੇ ਤੁਹਾਡੇ ਨਾਲ ਇਹ ਚੀਜ਼ ਨਹੀਂ ਹੁੰਦੀ ਤਾਂ ਤੁਹਾਨੂੰ ਪਵਿੱਤਰ ਆਤਮਾ ਨੂੰ ਮੰਗਣ ਦੀ ਜ਼ਰੂਰਤ ਹੈ। ਪ੍ਰਾਰਥਨਾ ਕਰ ਲਈ ਠੀਕ ਹੈ, ਨਾ ਕੀਤੀ ਤਾਂ ਠੀਕ ਹੈ, ਅਤੇ ਜੇ ਤੁਹਾਨੂੰ ਪੇਨ ਅੰਦਰ ਉਹ ਚੀਜ਼ ਮਹਿਸੂਸ ਹੋ ਰਹੀ ਆ, ਦਿਮਾਗ ਕੀ ਕਰ ਲਿਆ, ਮੈਂ ਇਹਦੇ ਖਿਲਾਫ ਬੋਲ ਪਿਆ, ਮੈਂ ਇਹਦੇ ਖਿਲਾਫ ਬੋਲ ਪਈ, ਪਤੀ ਪਤਨੀ ਕਿਹਾ ਜੇ ਮਨ ਨੂੰ ਕੋਈ ਮਿਸਟੇਕ ਹੋ ਗਈ ਤਾਂ ਉਸ ਤੋਂ ਬਾਅਦ ਸ਼ਮਾ ਨਹੀਂ ਮੰਗੀ। ਬਾਈਬਲ ਕਹਿੰਦੀ ਬਚਨ ਕਹਿੰਦਾ ਪਾਪ ਦਾ ਕਰ, ਪਰ ਗੁੱਸਾ ਤਾਂ ਕਰ ਪਰ ਪਾਪ ਨਾ ਕਰ। ਸ਼ਾਮ ਤੱਕ ਉਹਨੂੰ ਸੁਧਾਰ ਲੈਣਾ, ਸ਼ੈਤਾਨ ਨੂੰ ਅਵਸਰ ਨਹੀਂ ਦੇਣਾ। ਇਹ ਨਿਸ਼ਾਨੀ ਹੈ ਪਵਿੱਤਰ ਆਤਮਾ। ਅੱਗੇ ਪੜ੍ਹੀਏ ਦਾਨੀਏਲ ਫਸਟ ਕੇ ਜੀ। ਤੇਰੇ ਰਾਜ ਵਿੱਚ ਇੱਕ ਮਨੁੱਖ ਹੈ ਜਿਸ ਵਿੱਚ ਪਵਿੱਤਰ ਦੇਵਤਿਆਂ ਦਾ ਆਤਮਾ ਹੈ ਅਤੇ ਤੇਰੇ ਪਿਤਾ ਦੇ ਦਿਨਾਂ ਵਿੱਚ ਚਾਨਣ ਤੇ ਸਮਝ। ਇੱਕ ਮਿੰਟ ਮੈਨੂੰ ਖੋਲਣ ਦਿਓ ਇਹ ਵਾਰੀ ਤੁਸੀਂ। ਹਾਂਜੀ ਪੜ੍ਹੀ ਪੜ੍ਹੀ ਹਾਂਜੀ ਹਾਂਜੀ ਪੜ੍ਹੋ। ਤੇਰੇ ਰਾਜ ਵਿੱਚ ਇੱਕ ਮਨੁੱਖ ਹੈ ਜਿਸ ਵਿੱਚ ਪਵਿੱਤਰ ਦੇਵਤਿਆਂ ਦਾ ਆਤਮਾ ਹੈ ਅਤੇ ਤੇਰੇ ਪਿਤਾ ਦੇ ਦਿਨਾਂ ਵਿੱਚ ਚਾਨਣ ਤੇ ਸਮਝ ਤੇ ਬੁੱਧ ਦੇਵਤਿਆਂ ਦੀ ਬੁੱਧ ਵਰਗੀ ਉਸ ਵਿੱਚ ਪਾਈ ਜਾਂਦੀ ਸੀ ਜਿਹਨੂੰ ਤੇਰੇ ਪਿਤਾ ਮਹਾਰਾਜ ਨਬੂਕਦਨਸਰ ਨੇ। ਬਸ ਇੱਥੋਂ ਤੱਕ ਆਪਾਂ ਪੜ੍ਹਦੇ ਹਾਂ, ਹੁਣ ਵੇਖੀ ਸਲੋ ਪੜ੍ਹਨਾ ਪਿਆ। ਇੱਕ ਮਨੁੱਖ ਹੈ ਜਿਸ ਵਿੱਚ ਪਵਿੱਤਰ ਦੇਵਤਿਆਂ ਦਾ ਆਤਮਾ ਹੈ, ਤੇਰੇ ਪਿਤਾ ਦੇ ਦਿਨਾਂ ਵਿੱਚ ਚਾਨਣ ਤੇ ਸਮਝ। ਇੱਕ ਮਿੰਟ, ਚਾਨਣ ਯਿਸੂ ਮਸੀਹ ਕਹਿੰਦਾ ਜੋ ਕੋਈ ਮੇਰੇ ਪਿੱਛੇ ਚੱਲਦਾ, ਜੋ ਕੋਈ ਆਤਮਾ ਦੀ ਸਹਾਇਤਾ ਨਾਲ, ਜੋ ਕੋਈ ਪਵਿੱਤਰ ਆਤਮਾ ਦੀ ਗਵਾਹੀ ਚੱਲਦਾ, ਉਹ ਕਦੇ ਵੀ ਹਨੇਰੇ ਚ, ਕਦੇ ਵੀ ਵਿਭਿਚਾਰ ਚ, ਕਦੇ ਵੀ ਗੰਦੇ ਕੰਮਾਂ ਚ, ਕਦੇ ਵੀ ਬੁਰੇ ਕੰਮਾਂ ਚ, ਉਹ ਹਨੇਰੇ ਦੇ ਕੰਮ, ਕਦੇ ਗਾਲੀ ਗਲੋਚ, ਗੰਦੇ ਕੰਮ, ਬੁਰੇ ਕੰਮਾਂ ਚ ਨਹੀਂ ਚੱਲੇ, ਉਹ ਸਦਾ ਚਾਨਣ ਚ ਚੱਲੇਗਾ। ਇਹਦਾ ਇਹ ਮਤਲਬ ਆ ਤੇ ਸਮਝ, ਉਹ ਸਮਝ ਨਾਲ ਚੱਲੇਗਾ। ਬੁੱਧ ਦੇਵਤਿਆਂ ਦੇ ਬੁੱਧ ਵਰਗੀ ਉਸ ਵਿੱਚ ਪਾਈ ਜਾਂਦੀ ਹੈ, ਦੇਵਤਿਆਂ ਦੀ, ਜਾਣੀ ਕਿ ਪਰਮੇਸ਼ਰ ਦੀ ਬੁੱਧ ਆ ਆਪਣੇ ਚ ਕੰਮ ਕਰਦੀ ਹੈ। ਕਿਹਦੇ ਚ ਕੰਮ ਕਰਦੀ ਹੈ? ਜਿਹੜਾ ਪਰਮੇਸ਼ਰ ਦੀ ਹਜ਼ੂਰੀ ਚ ਰਹਿੰਦਾ, ਪਰਮੇਸ਼ਰ ਦੀ ਆਤਮਾ ਦੀ ਗਵਾਹੀ ਨਾਲ ਜਾਣਦਾ। ਸਭ ਨੂੰ ਬੁੱਧ ਚਾਹੀਦੀ ਹੈ, ਕਈ ਕਹਿੰਦੇ ਨੂੰ ਬੁੱਧ ਹੀ ਨਹੀਂ, ਇਹਨੂੰ ਸਮਝੀਏ ਨਹੀਂ। ਬਾਈਬਲ ਚ ਲਿਖਿਆ ਯਹੋਵਾ ਦਾ ਡਰ ਬੁੱਧ ਦੀ ਸਮਝ ਦੀ ਗਿਆਨ ਦੀ ਪ੍ਰਕਾਸ਼ ਦੀ ਸ਼ੁਰੂਆਤ। ਡਰ ਕਿਵੇਂ ਸਕਦੇ ਹਾਂ? ਵਚਨ ਚ ਲਿਖਿਆ ਭੈਣੇ ਭਾਈ ਮੈਂ ਇਹ ਕੰਮ ਨਹੀਂ ਕਰਾਂਗੀ, ਨਹੀਂ ਕਰਾਂਗਾ। ਫਿਰ ਬੁੱਧ ਤੁਹਾਡੇ ਅੰਦਰ ਐਂਟਰ ਕਰਦੀ, ਸਮਝ ਤੁਹਾਡੇ ਅੰਦਰ, ਫਿਰ ਤੁਹਾਨੂੰ ਲੋਕ ਸਮਝਦੇ। ਹੁਣ ਮੀਨਾ ਕੱਲ ਭਾਈ ਕੁਲਦੀਪ ਦੱਸ ਰਿਹਾ ਸੀ ਅੱਗੇ, ਭਾਈ ਤਰਸੇਮ ਨੂੰ ਮੰਮਾ ਨੇ ਕਾਲ ਕੀਤੀ ਵੀ ਉਹਨੂੰ ਕਹਿਣਾ ਵੀ ਲਗਾਤਾਰ ਚਰਚ ਆਉਣਾ, ਤੇ ਅੱਗੇ ਮੰਮਾ ਕਹਿੰਦੀ ਕੰਟੀਨਿਊਜ਼ ਆਉਣਾ। ਅੱਗੇ ਉਹਨੇ ਇੰਗਲਿਸ਼ ਚ ਗੱਲ ਕੀਤੀ, ਕੰਟੀਨਿਊਜ਼ ਆਉਣਾ ਕਿ ਲਗਾਤਾਰ ਨਹੀਂ ਕਹਿਣਾ, ਕੰਟੀਨਿਊਜ਼। ਇਹ ਕੌਣ? ਜਦੋਂ ਬੰਦਾ ਆਤਮਾ ਸਹਿਮਤ ਨੂੰ ਕਹਿੰਦਾ, ਪਵਿੱਤਰ ਆਤਮਾ ਨੂੰ ਕੋਈ ਮਤਲਬ ਨਹੀਂ, ਤੁਸੀਂ ਅਨਪੜ੍ਹ ਪੜ੍ਹੇ ਆ, ਜ਼ਿਆਦਾ ਪੜ੍ਹੇ ਹੋ, ਥੋੜ੍ਹੇ ਪੜ੍ਹੇ, ਕੁਝ ਵੀ ਨਹੀਂ ਪੜ੍ਹੇ। ਉਹ ਕਹਿੰਦਾ ਜੋ ਕੋਈ ਪਰਮੇਸ਼ਰ ਦੀ ਇੱਛਾ ਪੂਰੀ ਕਰਨੀ ਚਾਹੇਗਾ, ਪਰਮੇਸ਼ਰ ਉਹਨੂੰ ਸਭ ਕੁਝ, ਕੋਈ ਮਤਲਬ ਨਹੀਂ ਤੁਸੀਂ ਪੜ੍ਹੇ ਆ ਨਹੀਂ ਪੜ੍ਹੇ, ਪੁੱਛਦੇ ਹੀ ਨਹੀਂ ਉਹ ਵੀ ਤੂੰ ਕਿਹੜੀ ਜਾਤ ਦਾ, ਕਿਹੜੀ ਜਾਤੀ ਦੀ, ਕਿਹੜੀ ਜਾਤੀ ਦਾ। ਉਹ ਕਹਿੰਦਾ ਮੇਰੀ ਆਗਿਆ ਤੇ ਚੱਲ, ਮੇਰੀ ਇੱਛਾ ਤੇ ਚੱਲ। ਜਦੋਂ ਤੁਸੀਂ ਪਵਿੱਤਰ ਆਤਮਾ ਦੀ ਗਵਾਹੀ ਚ ਚੱਲਦੇ, ਹਰ ਇੱਕ ਚੀਜ਼ ਪਵਿੱਤਰ ਆਤਮਾ ਤੁਹਾਨੂੰ ਸਿਖਾ ਸਕਦਾ, ਸਮਝਾ ਸਕਦਾ, ਪੜ੍ਹਾ ਸਕਦਾ, ਹਰ ਇੱਕ ਚੀਜ਼ ਕਰ ਸਕਦਾ, ਉਹਦੇ ਲਈ ਕੁਝ ਵੀ ਔਖਾ ਨਹੀਂ। ਅੱਗੇ ਪੜ੍ਹੀਏ ਜੀ। ਉਸ ਦੇਵਤਿਆਂ ਦੀ ਬੁੱਧ ਵਰਗੀ ਉਸ ਵਿੱਚ ਪਾਈ ਜਾਂਦੀ ਸੀ
ਇਹ ਦਾਨੀਆਲ ਦੀ ਗੱਲ ਹੋ ਰਹੀ ਹੈ। ਇੱਥੇ ਵੀ ਰਾਜੇ ਨੂੰ ਇੱਕ ਸੁਪਨਾ ਆਇਆ, ਕੋਈ ਵੀ ਸੁਪਨੇ ਦਾ ਅਰਥ ਨਹੀਂ ਦੱਸ ਸਕਿਆ। ਇੱਕ ਬੰਦਾ ਦਾਨੀਆਲ ਜਿਸ ਤਰ੍ਹਾਂ ਯੂਸਫ ਪਵਿੱਤਰ ਆਤਮਾ ਨਾਲ ਭਰਪੂਰ ਸੀ, ਉਹ ਪਵਿੱਤਰ ਆਤਮਾ ਨਾਲ ਭਰਪੂਰ ਸੀ, ਇਸੇ ਕਰਕੇ ਅਰਥ ਦੱਸ ਸਕਿਆ, ਇਸੇ ਕਰਕੇ ਆਉਣ ਵਾਲਾ ਸਮਾਂ ਦੇਖ ਸਕਿਆ। ਤੁਸੀਂ ਵੀ ਜੇ ਪਵਿੱਤਰ ਆਤਮਾ ਨਾਲ ਭਰਪੂਰ ਆਉਣ ਵਾਲੇ ਸਮੇਂ ਦਾ ਭਵਿੱਖ 'ਚ ਤੁਹਾਨੂੰ ਪਤਾ ਹੋਵੇ ਤੁਹਾਡੇ ਨਾਲ ਕੀ ਹੋਊਗਾ, ਤੁਸੀਂ ਕੀ ਹੋਊਗੇ, ਕਿਵੇਂ ਹੋਊਗੇ, ਕਦ ਹੋਏਗਾ, ਜਦ ਪਵਿੱਤਰ ਇਸੇ ਤੱਕ ਇਸ ਰਾਜ ਨੇ ਵੇਖਿਆ, ਦਰਸ਼ਨ ਦੇਖਿਆ, ਠੀਕ ਹੈ, ਇਹਨੂੰ ਵੀ ਕੋਈ ਸਮਝ ਨਹੀਂ ਆਈ, ਪਰ ਜਦੋਂ ਪਤਾ ਲੱਗਿਆ ਵੀ ਇੱਕ ਬੰਦਾ ਤੁਹਾਡੇ ਰਾਜ 'ਚ ਉਹ ਸਭ ਕੁਝ ਦੱਸ ਦਿੰਦਾ, ਸੇਮ ਹੀ ਉਵੇਂ ਹੁੰਦਾ। ਹਾਲੇਲੂਯਾ, ਹੈ ਪਵਿੱਤਰ ਆਤਮਾ, ਬੋਲੋ ਮੇਰੇ ਅੰਦਰ ਹੈ, ਬੋਲੋ ਮੇਰੇ ਅੰਦਰ ਹੈ, ਮੈਂ ਆਤਮਾ 'ਚ ਸਾਬਰ 'ਚ ਵਧਾਂਗੀ ਵਧਾਂਗਾ। ਅੱਗੇ ਕਰ ਕੇ ਜੀ ਅੱਗੇ ਬੜੀਏ। ਜਿਹਨੂੰ ਤੇਰੇ ਪਿਤਾ ਮਹਾਰਾਜਾ ਨਬੂਕਦਨੇਸਰ ਨੇ, ਹਾਂ ਤੇਰੇ ਪਿਤਾ ਮਹਾਰਾਜੇ ਨੇ ਜਾਦੂਗਰਾਂ, ਜੋਤਸ਼ੀਆਂ, ਕਸਤੀਆਂ ਦੇ ਅਗੰਭ ਗਿਆਨੀਆਂ ਦਾ ਸਰਦਾਰ ਬਣਾਇਆ ਹੋਇਆ ਸੀ। ਬਸ ਹੁਣ ਉਸ ਰਾਜੇ ਨੂੰ ਜਦੋਂ ਕੋਈ ਵੇਖਣ ਉਹਦੇ ਕੋਲੇ ਵੱਡੇ ਵੱਡੇ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਮੇਰੇ ਆਤਮਿਕ ਪਿਤਾ ਕੋਲ ਇੱਕ ਟੀਮ ਆ, ਹਰ ਰੋਜ਼ ਉਹਦੇ ਲਈ ਪ੍ਰੇਅਰ ਕਰਦੀ ਹੈ, ਠੀਕ ਹੈ, ਹਰ ਰੋਜ਼ ਉਹਦੇ ਲਈ ਪ੍ਰੇਅਰ ਕਰਦੀ ਹੈ, ਕੀ ਕਰਦੀ ਹੈ, ਉਹਦੇ ਬੱਚੇ ਬਲੈਸ, ਉਹਦਾ ਪਤ, ਹਰ ਇੱਕ ਚੀਜ਼ ਜੋ ਕੁਝ ਉਹਦੇ ਵਿੱਚ ਬਲੈਸ ਬਲੈਸ, ਇੱਕ ਟੀਮ ਪ੍ਰੇਅਰ ਕਰੀ ਜਾਂਦੀ ਉਹਦੇ ਲਈ। ਕਿਉਂ, ਇਹ ਰਾਜੇ ਲੋਕ ਨਾ ਜਿਹੜੇ ਤਗੜੇ ਲੋਕ ਆ, ਜਿਹੜੇ MLA ਆ, ਜਿਸ ਕਿਸੇ ਨੂੰ ਵੀ ਮੰਨਦੇ ਨਾ, ਉਹਨਾਂ ਨੇ ਆਪਦੇ ਵਾਸਤੇ ਪਿੱਛੇ ਬੰਦੇ ਰੱਖੇ ਹੁੰਦੇ ਵੀ ਉਹ ਤੁਸੀਂ ਮੰਨ ਜਾਓ ਉਹ ਚੀਜ਼ਾਂ ਨੇ, ਠੀਕ, ਉਹਦੇ ਲਈ ਪੇੜ ਚੜ੍ਹਾਓ, ਤੁਸੀਂ ਉਹਦੇ ਲਈ ਪੇੜ ਚੜ੍ਹਾਓ, ਮੇਰੇ ਲਈ, ਮੇਰੇ ਬੱਚਿਆਂ ਲਈ, ਮੇਰੇ ਘਰੋਂ, ਮੇਰੇ ਜੋ ਵੀ ਕਰਦੇ ਹੋ, ਪ੍ਰਧਾਨ ਮੰਤਰੀ, ਮੁੱਖ ਮੰਤਰੀ, MLA, ਉਹਨੇ ਆਪਦੇ ਬੰਦੇ ਰੱਖੇ ਵੀ ਸਾਡੇ ਲਈ ਕਰੋ। ਇਸੇ ਕਰਕੇ ਮੇਰੇ ਆਤਮਿਕ ਪਿਤਾ ਨੂੰ ਇਹਨਾਂ ਚੀਜ਼ਾਂ ਦਾ ਪਤਾ, ਉਹਨੇ ਆਪਦੇ ਲਈ ਟੀਮਾਂ ਰੱਖੀਆਂ ਜਿਹੜੀਆਂ ਦਿਨ ਰਾਤ ਕਹੀ ਜਾਂਦੀਆਂ, ਤੇਰਾ ਦਾਸ ਜਿੱਥੇ ਜਾਵੇ ਬਲੈਸ ਬਲੈਸ ਬਲੈਸ। ਤੇ ਪ੍ਰਭੂ ਨੇ ਆਖਿਆ ਇੱਕ ਗੱਲ ਆ, ਕੀ ਕਹਿੰਦਾ, ਕਿਸੇ ਮਜ਼ਦੂਰ ਦੀ ਮਜ਼ਦੂਰੀ ਨਾ ਰੱਖੋ, ਕੀ ਆਪਣੀ ਰੱਖੇਗਾ, ਜਿਹੜੇ ਦਿਨ ਰਾਤ ਦੁਹਾਈ ਦਿੰਦੇ ਨਹੀਂ ਰੱਖੇਗਾ। ਇਸੇ ਕਰਕੇ ਤੁਹਾਨੂੰ ਆਖਿਆ ਜਾਂਦਾ, ਸਭ ਤੋਂ ਪਹਿਲੀ ਗੱਲ, ਪਰਮੇਸ਼ਰ ਦੇ ਦਾਸ ਲਈ ਤੁਹਾਨੂੰ ਬਹੁਤ ਅਲਰਟ ਹੋ ਕੇ, ਅਲਰਟ ਹੋ ਕੇ ਪ੍ਰੇਅਰ ਕਰਨੀ ਚਾਹੀਦੀ। ਇਵੇਂ ਇਸ ਰਾਜੇ ਨੇ ਬਹੁਤ ਆਪਦੇ ਉੱਤੇ ਜਾਦੂ ਕਰਨ ਵਾਲੇ ਬਹੁਤ ਸਾਰੇ ਰੱਖੇ ਸੀ, ਉਹ ਸਾਰੇ ਜਦੋਂ ਫੇਲ ਹੋ ਗਏ ਨਾ, ਸਾਰੇ ਫੇਲ ਹੋ ਗਏ, ਜਦੋਂ ਸਾਰੇ ਫੇਲ ਹੋ ਗਏ, ਫਿਰ ਜਦੋਂ ਵੇਖਿਆ ਯਾਰ ਦਾਨੀਆਲ ਨੇ ਦੱਸਿਆ, ਕਿਉਂਕਿ ਉਹਦੇ ਅੰਦਰ ਪਵਿੱਤਰ ਆਤਮਾ ਰਹਿੰਦਾ ਸੀ, ਦਾਨੀਆਲ ਨੇ ਦੱਸਤਾ ਸਾਰਿਆਂ ਦਾ ਸਰਦਾਰ ਬਣਾਤਾ। ਕਿਉਂ ਬਣਿਆ ਸਰਦਾਰ, ਕਿਉਂਕਿ ਅੱਛੇ ਕਰੈਕਟਰ ਚ। ਹਾਲੇਲੂਯਾ, ਤੁਸੀਂ ਕਿਸੇ ਦੇ ਗੁਲਾਮ ਤਾਂ ਨਹੀਂ, ਬੋਲੋ। ਤੇ ਦਾਨੀਆਲ ਗੁਲਾਮ ਸੀ, ਉੱਥੇ ਇੱਕ ਰਾਜੇ ਦਾ ਗੁਲਾਮ ਸੀ, ਉਹ ਅੱਛੇ ਕਰੈਕਟਰ ਚ ਚੱਲ ਕੇ ਉਹ ਕੰਮ ਕਰ ਸਕਦਾ, ਕਿ ਤੁਸੀਂ ਨਹੀਂ ਕਰ ਸਕਦੇ, ਤੁਸੀਂ ਤਾਂ ਕਿਸੇ ਦੀ ਗੁਲਾਮੀ ਚ ਨਹੀਂ, ਕਿਸੇ ਦੀ ਨੌਕਰੀ ਤੇ, ਕਿਸੇ ਦੇ ਦਬਾਅ ਦੇ, ਕਿਸੇ ਦੇਸ਼ ਦੇ ਗੁਲਾਮ ਸੀ ਉਹ। ਪਰ ਉਹ ਪਵਿੱਤਰ ਯੂਸਫ ਵੀ ਸੇਮ ਹੀ, ਗੁਲਾਮ ਹੋਣ ਦੇ ਬਾਵਜੂਦ ਵੀ ਪਵਿੱਤਰ ਆਤਮਾ ਦੀ ਗਵਾਹੀ ਚ ਚੱਲਣਾ, ਬਿਮਾਰੀ ਚ, ਕਲੇਸ਼ ਚ, ਨਿਰਾਸ਼ਾ ਚ ਹੁੰਦੇ ਹੋਏ ਵੀ ਪਵਿੱਤਰ ਆਤਮਾ ਦੀ ਗਵਾਹੀ ਚ ਚੱਲਣਾ, ਇਹ ਉੱਚੇ ਹੋਣ ਦੀ ਨਿਸ਼ਾਨੀ ਹੈ। ਮੈਂ ਯਿਸੂ ਮਸੀਹ ਦੇ ਨਾਮ ਚ, ਤੁਸੀਂ ਉੱਚੇ ਹੋਵੋਗੇ ਯਿਸੂ ਦੇ ਨਾਮ ਚ, ਤੁਸੀਂ ਛੁੱਟੋਗੇ ਯਿਸੂ ਮਸੀਹ ਦੇ ਨਾਮ ਚ, ਪਵਿੱਤਰ ਆਤਮਾ ਛੁਡਾਏਗਾ, ਪਵਿੱਤਰ ਕਦੀ ਨਾ ਤੋਂ ਬਲ ਸੇ ਨਾ ਤੋਂ ਸ਼ਕਤੀ ਸੇ, ਪਰ ਉਸਕੀ ਆਤਮਾ ਦੁਆਰਾ, ਮੈਂ ਕਹ ਤੁਸੀਂ ਅਰ ਤੁਹਾਡੇ ਘਰਾਂ ਦੇ ਛੁਡਾਏ ਜਾਓਗੇ ਯਿਸੂ ਮਸੀਹ ਦੇ ਸਬਤ ਨਾਮ ਤੇ, ਮੈਂ ਕਹ ਛੁਡਾਏ ਜਾਓਗੇ ਯਿਸੂ ਮਸੀਹ ਦੇ ਸਬਤ ਨਾਮ ਤੇ। ਅੱਗੇ ਪੜ੍ਹੀਏ ਜੀ, ਕਰੀਓ ਕੰਪਲੀਟ ਹੋ, ਕਿਉਂ ਜੋ ਉਸ ਵਿੱਚ ਇੱਕ ਚੰਗਾ ਆਤਮਾ ਤੇ ਗਿਆਨ ਤੇ ਸਮਝ, ਉਹਦੇ ਵਿੱਚ ਕਿਹੜਾ ਇੱਕ ਚੰਗਾ ਆਤਮਾ ਤੇ ਗਿਆਨ, ਗਿਆਨ ਤੇ ਸਮਝ ਤੇ ਸੁਪਨਿਆਂ ਦੇ ਅਰਥ ਦਰਸ਼ਨ ਦੀ ਸ਼ਕਤੀ ਤੇ ਔਖੀਆਂ ਗੱਲਾਂ ਦੇ ਭੇਤ ਬੋਲਣ ਤੇ ਵਹਿਮਾਂ ਨੂੰ ਹੱਲ ਕਰਨ ਦੀ ਸਮਰੱਥਾ।
ਕੀਤਾ ਸੀ। ਬਸ ਬਿਰਲੇ ਕਹਿੰਦੇ ਜਦ ਤੁਹਾਡੇ ਤੇ ਪਵਿੱਤਰ ਆਤਮਾ ਗਾ ਤੁਸੀਂ ਪਵਿੱਤਰ ਆਤਮਾ ਔਰ ਸਾਮਰਥ ਦਾਨੀਅਲ ਦੇ ਅੰਦਰ ਸਾਰੀਆਂ ਚੀਜ਼ਾਂ ਸੀ। ਕੀ ਸੀ ਇਹ ਸਾਰੀਆਂ ਚੀਜ਼ਾਂ? ਕਹਿੰਦਾ ਉਹਦੇ ਅੰਦਰ ਇੱਕ ਚੰਗਾ ਆਤਮਾ, ਗਿਆਨ, ਸਮਝ ਤੇ ਸੁਪਨਿਆਂ ਦੇ ਅਰਥ ਦੱਸਣ ਦਾ, ਉਹਦੇ ਅੰਦਰ ਇੱਕ ਇਹੋ ਜਿਹੀ ਭੇਤ ਬੁੱਝਣ ਵਾਲੀ ਸ਼ਕਤੀ, ਵਹਿਮਾਂ ਨੂੰ। ਹੁਣ ਕਈ ਲੋਕ ਵਹਿਮਾਂ ਚ ਪੈ ਜਾਂਦੇ ਆ। ਜੇ ਪਵਿੱਤਰ ਆਤਮਾ ਤੁਸੀਂ ਕਿਸੇ ਜੇ ਤੁਹਾਡੇ ਅੰਦਰ ਪਵਿੱਤਰ ਆਤਮਾ ਨਾ, ਤੁਸੀਂ ਕਿਸੇ ਵੀ ਗੱਲ ਦਾ ਵਹਿਮ ਨਹੀਂ ਕਰੋਗੇ। ਯਾਰ ਮੈਂ ਜਾਦੂ ਦੇ ਉੱਤੋਂ ਦੀ ਨਾ ਗਿਆ, ਜਾਦੂ ਦੇ ਉੱਤੋਂ ਦੀ ਨਾ ਗਿਆ। ਤੇ ਬਾਈਬਲ ਕਹਿੰਦੀ ਇਜ਼ਰਾਇਲ ਦੇ ਘਰਾਣੇ ਤੇ ਜਾਦੂ ਟੂਣਾ। ਹੁਣ ਦੇਖੋ ਜੇ ਵਹਿਮ ਕਰੋਗੇ, ਸ਼ੱਕ ਕਰੋਗੇ ਤਾਂ ਤੁਹਾਡੇ ਤੇ ਜਾਦੂ ਟੂਣਾ ਚੱਲੇਗਾ। ਜੇ ਬੋਲੋਗੇ ਸ਼ੈਤਾਨ ਡੇਲੀ ਮੇਰੇ ਤੇ ਅਟੈਕ ਕਰਦਾ ਤਾਂ ਕਰੇਗਾ। ਜੇ ਹਰ ਰੋਜ਼ ਬੋਲੋਗੇ ਸ਼ੈਤਾਨ, ਬਾਈਬਲ ਚ ਲਿਖਿਆ ਪਤਾਲ ਦੇ ਫਾਟਕਾਂ ਦਾ ਤੇਰੇ ਤੇ ਕੋਈ ਨਹੀਂ ਵੱਸ, ਸਗੋਂ ਤੂੰ ਉਹਨੂੰ ਪੁੱਛਣੇਗਾ, ਰੋਂਦੇਗਾ। ਐ ਬਾਈਬਲ ਜਿਵੇਂ ਬਾਈਬਲ ਬੋਲਦੀ ਉਵੇਂ ਬੋਲੋਗੇ ਤਾਂ ਸ਼ੈਤਾਨ ਨਹੀਂ ਅਟੈਕ ਕਰੇਗਾ। ਤੁਸੀਂ ਕਹਿੰਦੇ ਆ ਹਰ ਰੋਜ਼ ਸ਼ੈਤਾਨ ਮੇਰੇ ਤੇ ਬਹੁਤ ਅਟੈਕ ਕਰਦਾ, ਬਹੁਤ। ਤੁਸੀਂ ਕੀ ਕਰਦੇ ਆ? ਅਸੀਂ ਬੈਠੇ ਖਾਈ ਜਾਂਦੇ ਆ, ਖਾਣੇ ਨੂੰ ਮਾਰੋਗੇ ਅੱਜ ਤੋਂ ਬਾਅਦ ਯਿਸੂ ਮਸੀਹ ਦੇ ਨਾਮ। ਸ਼ੈਤਾਨ ਤੁਹਾਡੇ ਪੈਰਾਂ ਥੱਲੇ ਹੋ ਗਏ, ਤੁਹਾਡੇ ਘਰ ਦੇ, ਤੁਹਾਡੇ ਪਰਿਵਾਰ ਦੇ, ਮੈਂ ਕਿਹਾ ਪੈਰਾਂ ਦੇ ਥੱਲੇ ਹੋ ਗਏ ਯਿਸੂ ਮਸੀਹ ਦੇ ਸਾਹਮਣੇ ਨਾ ਹੋਗੇ। ਤੁਹਾਡੇ ਅੰਦਰ ਬੁੱਧ ਹੋਏਗੀ, ਤੁਹਾਡੇ ਅੰਦਰ ਸਮਝੋਗੇ, ਤੁਹਾਡੇ ਅੰਦਰ ਗਿਆਨ ਹੋਏਗਾ, ਵਹਿਮਾਂ ਨੂੰ ਔਖੀਆਂ ਗੱਲਾਂ ਕਰਨ ਦੀ ਸ਼ਕਤੀ ਤੁਹਾਡੇ ਅੰਦਰ ਹੋਏਗੀ ਯਿਸੂ ਮਸੀਹ ਦੇ ਸਾਹਮਣੇ ਨਾ ਹੋਗੇ। ਮੈਂ ਕਿਹਾ ਪਰਮੇਸ਼ਰ ਆਤਮਾ ਤੁਹਾਡੇ ਅੰਦਰ ਇਸੇ ਵਕਤ ਯਿਸੂ ਦੇ ਸਾਹਮਣੇ ਨਾ ਹੋਗੇ, ਇਸੇ ਵਕਤ। ਮੈਂ ਕਿਹਾ ਆਮੀਨ ਬੋਲੋ ਔਰ ਰਸੀਵ ਕਰ ਯਿਸੂ ਮਸੀਹ ਦੇ ਸਾਹਮਣੇ ਨਾ ਹੋਗੇ, ਰਸੀਵ ਕਰ ਯਿਸੂ ਮਸੀਹ ਦੇ ਸਾਹਮਣੇ ਨਾ ਹੋਗੇ। ਇੱਕ ਤਿੰਨ ਛੇ ਤਿੰਨ ਦਾਨੀਅਲ ਛੇ ਉਹਦੇ ਤਿੰਨ, ਇੱਕ ਚੰਗਾ ਆਤਮਾ ਦਾਨੀਅਲ ਦੇ ਵਿੱਚ ਸੀ, ਇਸ ਕਰਕੇ ਸਭ ਪੜੀ ਪੜੀ ਇੱਕ ਚੰਗਾ ਆਤਮਾ ਦਾਨੀਅਲ ਦੇ ਵਿੱਚ ਸੀ, ਇਸੇ ਕਰਕੇ ਉਹਨੂੰ ਮਨਸਬਦਾਰਾਂ ਤੇ ਪ੍ਰਧਾਨਾਂ ਨਾਲੋਂ ਵਡਿਆਈ ਮਿਲੀ ਅਤੇ ਰਾਜੇ ਨੇ ਚਾਹਿਆ ਭਾਈ ਉਹਨੂੰ ਸਾਰੇ ਰਾਜ ਉੱਤੇ ਮੁਖਤਿਆਰ ਕਰੇ। ਹੁਣ ਦੇਖੋ ਜਿੱਥੇ ਉਹ ਬੰਦਾ ਬੰਦਨ ਸੀ, ਜੂਏ ਸੀ, ਤੁਸੀਂ ਵੀ ਆਪਦੇ ਹਾਲਾਤ ਦੇਖ ਰਹੇ ਹੋ, ਹਾਲਾਤ ਨਹੀਂ ਪਵਿੱਤਰ ਆਤਮਾ ਕੀ ਕਹਿ ਰਿਹਾ, ਬਾਈਬਲ ਕੀ ਕਹਿ ਰਹੀ ਹੈ। ਵੇਖਾ ਜਿੰਨੇ ਵੀ ਸਭ ਸਾਰੇ ਦੇਸ਼ ਦੇ ਉੱਤੇ ਉਹਨੂੰ ਪ੍ਰਧਾਨ ਮੰਤਰੀ ਬਣਾਇਆ। ਜੇ ਤੁਸੀਂ ਬਾਈਬਲ ਦਾਨੀਅਲ ਨੂੰ ਚੰਗੀ ਤਰ੍ਹਾਂ ਪੜ੍ਹੋ ਨਾ, ਉਹਨੇ ਹਰ ਇੱਕ ਚੀਜ਼ ਤੇ ਹਰ ਇੱਕ ਜੋ ਬਾਈਬਲ ਦੇ ਉਲਟ ਸੀ, ਬਾਈਬਲ ਦੇ ਉਲਟ ਉਹਨੂੰ ਮਨਾ ਕਰਤਾ। ਹੁਣ ਵੇਖੋ ਦੂਜੇ ਦੇਸ਼ 'ਚ ਬੰਦਾ ਜੇ ਮਨਾ ਕਰੇ ਤਾਂ ਉਹਨੂੰ ਪਤਾ ਮੈਨੂੰ ਮਾਰ ਦਿੱਤਾ ਜਾਏਗਾ। ਤੁਸੀਂ ਬੁਰੇ ਹੋ ਕੇ ਆਪਦੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੇ ਸਕਦੇ ਆ, ਤਾਂ ਪਰਮੇਸ਼ਰ ਆਪਣੇ ਮੰਗਣ ਵਾਲੇ ਨੂੰ ਪਵਿੱਤਰ ਆਤਮਾ ਕਿਉਂ ਨਾ ਦੇ ਸਕਦੇ? ਕਹਿੰਦਾ ਮੰਗੋ ਤਾਂ ਤੁਹਾਨੂੰ ਮਿਲੇਗਾ। ਮੰਗਣਾ ਕਿਵੇਂ? ਵਚਨ ਕਿੱਥੇ ਲਿਖਿਆ? ਪ੍ਰਭੂ ਤੂੰ ਆਖਿਆ ਅੰਤ ਦੇ ਦਿਨਾਂ 'ਚ ਮੈਂ ਆਪਣੇ ਆਤਮਾ 'ਚ ਸਭ ਮਨੁੱਖਾਂ ਤੇ ਸਭ ਇਸਤਰੀਆਂ ਤੇ ਵਹਾ ਦੇਗਾ, ਮੇਰੇ ਤੇ ਵਹਾ, ਮੇਰੇ ਪਤੀ ਤੇ, ਮੇਰੇ ਬੱਚੇ ਤੇ, ਮੇਰੀ ਫੈਮਿਲੀ ਤੇ। ਕਦੇ ਵਚਨ 'ਚੋਂ ਪ੍ਰੇਰ ਨਹੀਂ ਕੀਤੀ, ਬੋਲੋਗੇ ਵਚਨ 'ਚੋਂ ਬੋਲੋਗੇ। ਬਾਈਬਲ ਕਹਿੰਦੀ ਆਪਣਾ ਮੁਕੱਦਮਾ ਪੇਸ਼ ਕਰ, ਹੈ ਨਹੀਂ ਤਾਂ ਮੰਗ ਸਕਦੇ, ਹੈ ਤਾਂ ਉਹਦੀ ਆਗਿਆ ਤੇ ਚੱਲੋ।
ਅੱਗੇ ਲੂਕਾ ਚ ਲਿਖਿਆ, ਲੂਕਾ ਇੱਕ ਚ, ਠੀਕ ਆ, ਇੱਕ ਦੀ ਪੜੀ ਪੜੀਏ ਜਲਦੀ, ਲੂਕਾ ਚਾਰ ਦੀ ਇੱਕ ਚ ਲਿਖਿਆ, ਯਿਸੂ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਯਰਦਨ ਤੋਂ ਉੱਡਿਆ, ਆਤਮਾ ਦੀ ਅਗਵਾਈ ਨਾਲ 40 ਦਿਨਾਂ ਤੋਂ ਉਜਾੜ ਵਿੱਚ ਫਿਰਦਾ ਰਿਹਾ ਭਾਈ ਸ਼ੈਤਾਨ ਕੋਲੋਂ, ਭਾਈ ਅਤੇ ਸ਼ੈਤਾਨ ਨੂੰ ਪਰਤਾਉਂਦਾ ਸੀ, ਮਤਿ ਚ ਲਿਖਿਆ ਵੀ ਪਰਤਾਇਆ ਜਾਵੇ। ਜਦੋਂ ਤੁਸੀਂ ਪਵਿੱਤਰ ਆਤਮਾ ਨਾਲ ਭਰਪੂਰ ਭਰ ਜਾਂਦੇ ਨਾ, ਉਦੋਂ ਸ਼ੈਤਾਨ ਨਾਲ ਤੁਹਾਡੀ ਸਿੱਧੀ ਟੱਕਰ ਹੁੰਦੀ ਹੈ। ਕਰਵਾਉਂਦਾ ਕੌਣ ਆ, ਹੈ ਬੋਲੀਏ, ਐਤਰੂ ਫਿਰ ਫਿਰ ਆਪੋ ਜੀ ਪਰਮੇਸ਼ਰ ਪਹਿਲਾਂ ਐਤਰੂ ਚੰਗੀ ਤਰ੍ਹਾਂ ਲੁੱਕ ਚਾਰ ਵਧੀਆ ਇੱਕ ਨੂੰ ਪੜ੍ਹੋ। ਯਿਸੂ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਯਰਦਨ ਤੋਂ ਮੁੜਿਆ, ਔਰ ਆਤਮਾ ਦੀ ਅਗਵਾਈ ਨਾਲ 40 ਦਿਨਾਂ ਤੋੜੀ ਉਜਾੜ ਵਿੱਚ, ਆਤਮਾ ਦੀ ਅਗਵਾਈ ਨਾਲ ਆਤਮਾ ਦੀ ਕੌਣ ਲੈ ਕੇ ਗਿਆ ਉਹਨੂੰ ਉੱਥੇ, ਸ਼ੈਤਾਨ ਕੋਲੇ ਕੌਣ ਲੈ ਕੇ ਗਿਆ ਵੀ ਪਰਤਾਇਆ ਜਾਵੇ, ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ। ਜਦੋਂ ਤੁਸੀਂ ਪਵਿੱਤਰ ਆਤਮਾ ਨਾਲ ਭਰਪੂਰ ਹੋ ਜਾਂਦੇ ਆ, ਤਦ ਸ਼ੈਤਾਨ ਨਾਲ ਤੁਹਾਡੀ ਸਿੱਧੀ ਟੱਕਰ ਹੁੰਦੀ ਹੈ। ਤੁਹਾਨੂੰ ਲੱਗਦਾ ਵੀ ਮੈਂ ਪਵਿੱਤਰਤਾ ਵਿੱਚ ਚੱਲੀ, ਮੈਂ ਸਾਮਰਥ ਨਾਲ ਮਤੇ ਨਾਲ ਭਰੀ ਆ ਭਰਿਆ, ਤੇ ਮੇਰੇ ਤੇ ਅਟੈਕ ਕਿਉਂ ਹੋ ਰਿਹਾ? ਉਦੋਂ ਹੀ ਤਾਂ ਵੰਡ ਦਾ ਟਾਈਮ ਹੁੰਦਾ, ਉਦੋਂ ਹੀ ਤਾਂ ਜਿੱਤਣ ਦਾ ਟਾਈਮ ਹੁੰਦਾ। ਤੁਸੀਂ ਚਾਹੁੰਦੇ ਨਾ ਵੀ ਸਾਡੇ ਬੱਚੇ ਦਲੇਰ ਹੋਣ, ਸਾਡੇ ਬੱਚੇ ਬੱਚੇ, ਮੰਨ ਲਓ ਤੁਸੀਂ ਤੁਹਾਡਾ ਬੱਚਾ ਕੋਈ ਇਸ ਤਰ੍ਹਾਂ ਦਾ ਹੋਵੇ, ਮੰਨ ਲਓ ਇੱਕ ਉਹ 18 ਸਾਲਾਂ ਤੋਂ ਹੈ, ਤੁਹਾਡੇ ਹਲੇ ਵੀ ਡੈਪਰ ਲੱਗੇ, ਤੁਹਾਨੂੰ ਚੰਗਾ ਲੱਗੇਗਾ? ਪਵਿੱਤਰ ਆਤਮਾ ਨਹੀਂ ਚਾਹੁੰਦਾ, ਪਰਮੇਸ਼ਰ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਭੀਕ ਮੰਗਣ। ਪਰਮੇਸ਼ਰ ਸ਼ੈਤਾਨ ਤੰਗ ਕਰਦਾ, ਉਹ ਕਹਿੰਦਾ ਲੜੋ ਉਹਦੇ ਨਾਲ ਔਰ ਜਿੱਤੋ, ਉਹਦੀ ਸਾਰੀ ਸ਼ਕਤੀ ਨੂੰ ਕੁਚਲ ਰੋਂਦਨ ਦਾ। ਮੈਂ ਤੁਹਾਨੂੰ ਖੁਦਿਆ ਦਿੱਤਾ, ਮੈਂ ਕਿਹਾ ਤੁਸੀਂ ਰੋਂਦੋਗੇ ਯਿਸੂ ਮਸੀਹ ਦੇ ਸਾਹਮਣੇ ਨਾ ਉੱਤੇ, ਮੈਂ ਕਿਹਾ ਜੇ ਪਵਿੱਤਰ ਆਤਮਾ ਤੁਸੀਂ ਪਾਓਗੇ ਨਹੀਂ, ਪਾ ਚੁੱਕੇ ਯਿਸੂ ਮਸੀਹ ਦੇ ਨਾਮ ਤੇ, ਮੈਂ ਕਿਹਾ ਪਾ ਚੁੱਕੇ ਯਿਸੂ ਦੇ ਨਾਮ ਤੇ, ਮੈਂ ਕਿਹਾ ਪਾ ਚੁੱਕੇ ਯਿਸੂ ਦੇ ਨਾਮ ਤੇ, ਪਾ ਚੁੱਕੇ ਯਿਸੂ ਦੇ ਨਾਮ ਤੇ, ਪਾ ਚੁੱਕੇ ਯਿਸੂ ਦੇ ਨਾਮ ਤੇ। ਕੀ ਆਇਆ? ਜਦ ਯਿਸੂ ਖੁਦ ਯਿਸੂ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ, ਕੌਣ ਲੈ ਕੇ ਗਿਆ ਜੰਗਲ ਚ ਮੁਸੀਬਤ ਦੀ ਆਪ ਚ, ਕੌਣ ਲੈ ਕੇ ਗਿਆ? ਜਦ ਤੁਸੀਂ ਪਵਿੱਤਰ ਆਤਮਾ ਨਾਲ ਭਰਪੂਰ ਹੋਵੋਗੇ ਤਾਂ ਸ਼ੈਤਾਨ ਦੇ ਨਾਲ ਤੁਹਾਡੀ ਸਿੱਧੀ ਟੱਕਰ ਹੋਏਗੀ। ਕਿਹਦੇ ਨਾਲ? ਕਈ ਤਾਂ ਪਵਿੱਤਰ ਆਤਮਾ ਨਾਲ ਭਰਨਾ ਹੀ ਨਾ ਚਾਹੁੰਦੇ, ਕਹਿੰਦੇ ਜੇ ਮੈਂ ਪ੍ਰਾਰਥਨਾ ਚ ਵੱਧ ਜਾਂਦੀ ਤੇ ਅਟੈਕ ਹੁੰਦੇ, ਅਟੈਕ ਹੁੰਦੇ। ਹੁਣ ਦੇਖੋ ਵੱਧ ਜਾਣਾ ਅਟੈਕ ਹੁੰਦੇ, ਹੁਣ ਦੇਖੋ ਸ਼ੈਤਾਨ ਨੂੰ ਪਤਾ ਵੀ ਹੁਣੇ ਵੱਧ ਰਿਹਾ, ਵੱਧ ਰਹੀ ਹੈ, ਜੇ ਮੇਰੇ ਨਾਲ ਲੜੇਗਾ ਤਾਂ ਇਹਨੇ ਜਿੱਤ ਜਾਣਾ, ਇਹਨੂੰ ਰੋਕਿਆ ਜਾਵੇ, ਇਹਨੂੰ ਰੋਕਿਆ ਜਾਵੇ। ਜਦੋਂ ਤੁਸੀਂ ਨਹੀਂ ਰੁਕਦੇ ਨਾ, ਅੱਗੇ 14 ਵਾਰ ਵੀ ਪੜ੍ਹਦੇ ਜੇ, ਫਿਰ ਕੀ ਹੋ? ਆਤਮਾ ਦੀ ਸ਼ਕਤੀ ਵਿੱਚ ਗਲੀਲ ਨੂੰ ਮੁੜਿਆ, ਔਰ ਉਹਦਾ 14 ਪੜ੍ਹੋ, ਹਾਂ ਪੜ੍ਹੀ ਜਾ। ਯਿਸੂ ਆਤਮਾ ਦੀ ਸ਼ਕਤੀ ਵਿੱਚ ਗਲੀਲ ਨੂੰ ਮੁੜਿਆ, ਔਰ ਉਹਦਾ ਜਸ ਸਾਰੇ ਇਲਾਕੇ ਵਿੱਚ ਖਿੰਡ ਗਿਆ। ਬਸ ਤੁਸੀਂ ਚਾਹੁੰਦੇ ਸਾਡਾ ਜਸ ਸਾਰੇ ਇਲਾਕੇ ਵਿੱਚ, ਉਹਦੇ ਲਪੱਖਾ ਚਲਾ ਸਾਰੇ ਇਲਾਕੇ ਵਿੱਚ ਚਾਹੁੰਦੇ, ਕੌਣ ਕੌਣ ਜਿੱਤ ਚਾਹੁੰਦਾ? ਸਾਰੇ ਚਾਹੁੰਦੇ। ਇੱਕ ਕੰਮ ਕਰਨਾ ਤੁਸੀਂ, ਪਵਿੱਤਰ ਆਤਮਾ ਨਾਲ ਭਰਪੂਰ ਹੋਣਾ, ਆਤਮਾ ਦੀ ਗਵਾਹੀ ਚ ਰਹਿਣਾ ਕੁਝ ਟਾਈਮ, ਕੁਝ ਸਮਾਂ। ਮੈਂ ਤੁਹਾਨੂੰ ਉਸ ਪਾਸੇ ਦੀ ਫਿਰ ਤੁਹਾਨੂੰ ਗੱਲ ਦੱਸਦਾ, ਉਹਨੇ ਉਹਦੇ ਤੇ ਅੱਗੇ ਵੀ ਇੱਕ ਵਾਰੀ ਦਿੱਕਤ ਆਈ ਤਾਂ ਮੇਰੇ ਆਤਮਿਕ ਪਿਤਾ ਦੇ ਚਰਚ ਨੂੰ ਉਹਨੇ ਛੱਡ ਦਿੱਤਾ।
ਹੋਰ ਕੇ ਚੱਲ ਮੈਨੂੰ ਵੀ ਦੱਸਣ ਲੱਗ ਪਿਆ ਕਹਿੰਦਾ ਬੜਾ ਬੜਾ ਮਸਾ ਤੇ ਪਲਾਨਾ ਟੁੱਟ ਮੈਂ ਕਹਿੰਦਾ ਮੈਂ ਕੋਈ ਇੱਕ ਆਤਮਿਕ ਪਿਤਾ ਮੰਨਿਆ ਉਹਨੂੰ ਹੀ ਮੰਨੂੰਗਾ ਮੁਸੀਬਤ ਆਵੇ ਦੁੱਖ ਆਵੇ ਆਫਤ ਆਵੇ ਉਸੇ ਨੂੰ ਆਤਮਿਕ ਰੱਖ ਥੋੜੇ ਸਮੇਂ ਬਾਅਦ ਕੀ ਹੋਇਆ ਜਦੋਂ ਦਿੱਕਤ ਆਈ ਪਰਮੇਸ਼ਰ ਨੂੰ ਕੰਮ ਨਹੀਂ ਕਰਨ ਦਿੱਤਾ ਉਹਨੇ ਦਿੱਕਤ ਆਈ ਮੁਸੀਬਤ ਆਈ ਫਿਰ ਉੱਥੋਂ ਮੁੜਿਆ ਮੈਨੂੰ ਕਹਿੰਦਾ ਐਂ ਕਰ ਫਿਰ ਉਹਨਾਂ ਨਾਲ ਮੇਰੀ ਗੱਲ ਕਰਾਂ ਮੈਨੂੰ ਮੈਂਟਰਸ਼ਿਪ 'ਚ ਐਂਟਰ ਕਰ ਮੈਂ ਕਾਲ ਕੀਤੀ ਮੈਸੇਜ ਕੀਤਾ ਉਹ ਕਹਿੰਦੇ ਪੈਸੇ ਕੱਢੇ ਨਹੀਂ ਹਾਲੇ ਫਿਰ ਹੁਣ ਦਿੱਕਤ ਆਈ ਫਿਰ ਦਿੱਕਤ ਆ ਜਦੋਂ ਮੁਸੀਬਤ ਆਏ ਨਾ ਪੱਛਣਾ ਨਹੀਂ ਗਾ ਉਹਨੇ ਮਾਰੀ ਆ ਸਾਲ ਕਿਹਨੇ ਸ਼ੈਤਾਨ ਨੇ ਕੀ ਦਿੱਤਾ ਸਿਰ ਦਰਦ ਦਾ ਦਿੱਤਾ ਕੋਈ ਨਹੀਂ ਗੋਲੀ ਲੈ ਲੈਣ ਦੇ ਮੈਨੂੰ ਮਾਰੋ ਗੋਡੇ ਠੀਕ ਆ ਮਾਰੋ ਗੋਡੇ ਮੁੱਦੇ ਬਹਿ ਜਾਓ ਕਿ ਮੈਂ ਹੁਣੇ ਫਾਸਟਿੰਗ ਚ ਹੁਣੇ ਫਾਸਟਿੰਗ ਚ ਬੈਠੋ ਫਾਸਟਿੰਗ ਚ ਪ੍ਰਭੂ ਨੇ ਇਸੇ ਦੀ ਜ਼ਬਾਨ ਤੋਂ ਕਢਵਾਇਆ ਦੁਸ਼ਟ ਆਤਮਾ 11 ਸਾਲ ਤੋਂ ਇਸੇ ਦੀ ਸੇਮ ਵੇਖੋ ਸ਼ੌਲ ਵੀ ਆਪਦੀ ਸਟੋਰੀ ਦੱਸਦਾ ਗਦੋਂ ਮੈਂ ਤਾਂ ਕਮਜ਼ੋਰ ਮੈਂ ਗਰੀਬ ਕਰਦਾ ਮੈਂ ਜੇ ਤੁਸੀਂ ਦੂਜਾ ਗ੍ਰੰਥੀ ਉਹਦੇ ਤਿੰਨ ਚ ਲਿਖਿਆ ਕਹਿੰਦਾ ਜਿੱਥੇ ਕਿੱਥੇ ਪ੍ਰਭੂ ਦਾ ਆਤਮਾ ਉੱਥੇ ਆਜ਼ਾਦੀ ਇੱਥੇ ਆਜ਼ਾਦੀ ਆ ਤਾਂ ਘਰ ਚ ਵੀ ਆ ਜਾਏਗੀ ਸਰੀਰ ਚ ਵੀ ਆ ਜਾਏਗੀ ਜਿੱਥੇ ਕਿੱਥੇ ਜਾਂਚਣ ਦੀ ਜ਼ਰੂਰਤ ਆ ਮੇਰੇ ਅੰਦਰ ਪਵਿੱਤਰ ਆਤਮਾ ਹੈ ਬਾਈਬਲ ਕਹਿੰਦੀ ਜੇ ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰ ਹੈ ਜਿਹੜੇ ਯਿਸੂ ਮਸੀਹ ਨੂੰ ਮਰਦਿਆਂ ਵਿੱਚੋਂ ਜੀ ਉਠਾਇਆ ਤਾਂ ਤੁਹਾਡੀਆਂ ਮਰਨ ਹਨ ਕੁਝ ਵੀ ਤੁਹਾਡੇ ਅੰਦਰ ਤੁਹਾਡੇ ਘਰ 'ਚ ਤੁਹਾਡੇ ਪਰਿਵਾਰ 'ਚ ਕੁਝ ਵੀ ਆ ਪਵਿੱਤਰ ਆਤਮਾ ਹਰ ਇੱਕ ਚੀਜ਼ ਮਰੀ ਹੋਈ ਨੂੰ ਜਿਉਂਦਾ ਕਰ ਦੇਗਾ ਹਾਲੇਲੂਇਆ ਜਦੋਂ ਯੋਹੰਨਾ ਮਰੀਮ ਅਲਿਸ਼ਬਾ ਦੇ ਅੰਦਰ ਸੀ ਪਵਿੱਤਰ ਆਤਮਾ ਕੁਝ ਵੀ ਮਰ ਚੁੱਕਾ ਨਾ ਕੁਝ ਵੀ ਮਰ ਚੁੱਕਾ ਜਿੰਦਾ ਕਰ ਦੇਗਾ ਤੁਹਾਡੀ ਰਿਲੇਸ਼ਨਸ਼ਿਪ ਮਰੀ ਆ ਜਿੰਦਾ ਹੋ ਜਾਏਗੀ ਤੁਹਾਡਾ ਬਿਜ਼ਨਸ ਮਰਿਆ ਮੈਂ ਕਿਹਾ ਜਿੰਦਾ ਹੋ ਜਾਏਗਾ ਤੁਹਾਡਾ ਯੂਟਰਸ ਮਰਿਆ ਜਿੰਦਾ ਹੋ ਜਾਏਗਾ ਯਿਸੂ ਮਸੀਹ ਦੇ ਨਾਮ ਤੇ ਤੁਹਾਡੇ ਘਰ ਚ ਨਸ਼ੇ ਦੀ ਆਤਮਾ ਅੱਜ ਮਰ ਜਾਏਗੀ ਯਿਸੂ ਦੇ ਨਾਮ ਤੇ ਲੜਾਈ ਝਗੜੇ ਦੀ ਆਤਮਾ ਅੱਜ ਮਰ ਜਾਏਗੀ ਯਿਸੂ ਮਸੀਹ ਦੇ ਨਾਮ ਤੇ ਪਵਿੱਤਰ ਆਤਮਾ ਦੀ ਸੰਗਤ ਨਾਲ ਮਰ ਜਾਏਗੀ ਖਤਮ ਹੋ ਜਾਏਗੀ ਯਿਸੂ ਦੇ ਨਾਮ ਤੇ ਗਰੀਬੀ ਦਾ ਆਤਮਾ ਮਰ ਜਾਏਗਾ ਕਰਜ਼ਾ ਅੱਜ ਮਰ ਜਾਏਗੀ ਯਿਸੂ ਮਸੀਹ ਦੇ ਸੰਗਤ ਨਾਲ ਤੇ ਬਾਈਬਲ ਕਹਿੰਦੀ ਨਾ ਤਾਂ ਬਲ ਸੀ ਨਾ ਤਾਂ ਸ਼ਕਤੀ ਸੀ ਉਹਦੇ ਆਤਮਾ ਦੁਆਰਾ ਸਭ ਕੁਝ ਹੋ ਸਕਦਾ ਕਿ ਸਾਰਾ ਕੁਝ ਹੋ ਸਕਦਾ ਆਓ ਮੈਂ ਪਵਿੱਤਰ ਆਤਮਾ ਨੂੰ ਕੁਝ ਹੋਰ ਤੁਹਾਨੂੰ ਪਵਿੱਤਰ ਆਤਮਾ ਕੀ ਕਰਦਾ ਸਾਰੇ ਬੋਲੋ ਹਾਲੇਲੂਇਆ ਵੱਡਾ ਸਾਰਾ ਹਾਲੇਲੂਇਆ ਬੋਲੋ ਹਲਾਓ ਸ਼ੈਤਾਨ ਦੀ ਜੜਾਂ ਦੀ ਯਿਸੂ ਮਸੀਹ ਦੇ ਨਾਮ ਅੱਜ ਸ਼ੈਤਾਨ ਮਰ ਚੁੱਕਾ ਮਰੇਗਾ ਨਹੀਂ ਮਰ ਚੁੱਕਾ ਮੈਂ ਯਿਸੂ ਮਸੀਹ ਦੇ ਨਾਮ ਹਾਰੇ ਕਦੇ ਹਾਰ ਚੁੱਕਾ ਯਿਸੂ ਦੇ ਨਾਮ ਤੇ ਉਹ ਮੌਤ ਦੀ ਆਤਮਾ ਤੋਂ ਛੱਡ ਕੇ ਜਾ ਚੁੱਕੀ ਯਿਸੂ ਮਸੀਹ ਦੇ ਨਾਮ ਤੇ ਤੁਹਾਡੇ ਘਰ ਨੂੰ ਤੁਹਾਡੇ ਪਰਿਵਾਰ ਨੂੰ ਦਿਮਾਗ ਦੀ ਦੁਸ਼ਟ ਆਤਮਾ ਛੱਡ ਕੇ ਜਾ ਚੁੱਕੀ ਹੈ ਸ਼ੂਗਰ ਕੈਂਸਰ ਦੀ ਦੁਸ਼ਟ ਆਤਮਾ ਉਹ ਡਰ ਦੀ ਮਾਰੀ ਜਾ ਚੁੱਕੀ ਯਿਸੂ ਦੇ ਸਮਤੀ ਨਾਮ ਤੇ ਹੁਣ ਪ੍ਰਭੂ ਦੇ ਬੱਚੇ ਚ ਲਿਖਿਆ ਯਿਸੂ ਦਾ ਆਤਮਾ ਮਰੀਮ ਦੀ ਕੁੱਖ ਵਿੱਚ ਆਇਆ ਯਿਸੂ ਆਤਮਾ ਦੁਆਰਾ ਜਿਹੜੀ ਕਿ ਉਹਦੀ ਕੁੱਖ ਚ ਆਇਆ ਆਤਮਾ ਨਾਲ ਭਰਪੂਰ ਹੋਇਆ ਕਾਹਦੇ ਨਾਲ ਯਿਸੂ ਖੁਦ
ਯਿਸੂ ਨੇ ਇੱਕ ਬਾਈਬਲ ਚ ਲਿਖੋ ਨੇ ਬਾਰ ਬਾਰ ਕਹਿੰਦਾ ਇਨਸਾਨ ਦਾ ਪੁੱਤਰ ਇਨਸਾਨ ਦਾ ਕਾਰਨ ਰੀਜਨ ਕੀ ਸੀ ਉਹ ਵੀ ਇੱਕ ਇਨਸਾਨ ਜਾਣ ਬੁੱਝ ਕੇ ਬਣ ਗਿਆ ਕਹਿੰਦਾ ਜਿਸ ਤੱਕ ਮੈਂ ਸੰਪੂਰਨ ਮੇਰਾ ਸਵਰਗ ਕੀ ਪਤਾ ਸੰਪੂਰਨ ਹੋ ਕਿਉਂ ਹੁਣ ਪਤਾ ਹੋ ਸਕਦਾ ਉਹਨੂੰ ਪਤਾ ਹੋ ਸਕਦੀ ਹੈ ਪਹਿਲਾਂ ਮੈਨੂੰ ਵੀ ਇਹਨਾਂ ਚੀਜ਼ਾਂ ਦਾ ਔਖਾ ਲੱਗਦਾ ਸੀ ਵੀ ਇੰਨਾ ਪਵਿੱਤਰ ਇੰਨਾ ਸ਼ਾਇਦ ਕਿਵੇਂ ਚੱਲ ਸਕਦੇ ਪਰ ਪਵਿੱਤਰ ਆਤਮਾ ਸਭ ਕੁਝ ਕਰ ਸਕਦਾ ਆਤਮਾ ਵਿੱਚ ਹੀ ਬੰਦਾ ਪ੍ਰਚਾਰ ਕਰਦਾ ਹੁਣ ਦੇਖੋ ਆਤਮਾ ਵਿੱਚ ਹੀ ਪਵਿੱਤਰ ਆਤਮਾ ਹੀ ਤੁਹਾਨੂੰ ਪ੍ਰਚਾਰ ਆਤਮਾ ਦੀ ਸ਼ਕਤੀ ਨਾਲ ਹੀ ਚਮਤਕਾਰ ਹੁੰਦੇ ਆ ਠੀਕ ਹੈ ਆਤਮਾ ਦੀ ਵਾਪਸੀ ਲਈ ਆਪਾਂ ਪ੍ਰਾਰਥਨਾ ਕਰਦੇ ਹਾਂ ਕੌਣ ਆਤਮਾ ਨਾਲ ਯਿਸੂ ਦੇ ਆਉਣ ਲਈ ਆਪਾਂ ਪ੍ਰਾਰਥਨਾ ਕਰਦੇ ਹਾਂ ਕਲੀਸਿਆ ਵਿੱਚ ਮੰਨ ਲਓ ਕਲੀਸਿਆ ਚ ਜਿਹੜਾ ਪਵਿੱਤਰ ਆਤਮਾ ਨਾ ਉਹ ਆਪਣੀ ਮੰਨ ਲਓ ਤੈਨੂੰ ਕਿਵੇਂ ਸਮਝਾਵਾਂ ਹੈਕਲ ਮੰਦਰ ਘਰ ਪਵਿੱਤਰ ਆਤਮਾ ਆਪਾਂ ਨੂੰ ਆਪਣਾ ਆਪਣਾ ਘਰ ਸਮਝਦਾ ਉਹ ਇੱਥੇ ਰਹਿਣਾ ਚਾਹੁੰਦਾ ਕਿਤੇ ਰਹਿਣਾ ਚਾਹੁੰਦਾ ਜਿਹੜਾ ਆਗਿਆ ਤੇ ਚੱਲਦਾ ਤੁਸੀਂ ਚੱਲਣ ਨੂੰ ਤਿਆਰ ਫਿਰ ਮੈਂ ਤੁਹਾਨੂੰ ਨਿਸ਼ਾਨੀਆਂ ਦੱਸਦਾ ਪਵਿੱਤਰ ਆਤਮਾ ਦੀਆਂ ਜੇ ਤੁਹਾਨੂੰ ਕੋਈ ਪੇਨ ਨਹੀਂ ਨਾ ਮਹਿਸੂਸ ਹੁੰਦੀ ਪ੍ਰਾਰਥਨਾ ਕੀਤੀ ਨਹੀਂ ਅੱਜ ਅੰਦਰ ਕੁਝ ਨਹੀਂ ਹੁੰਦਾ ਤਾਂ ਤੁਹਾਨੂੰ ਪਵਿੱਤਰ ਆਤਮਾ ਦੀ ਜ਼ਰੂਰਤ ਹੈ ਜੇ ਅੰਦਰ ਹਲਚਲ ਹੁੰਦੀ ਜੇ ਪ੍ਰਾਰਥਨਾ ਨਹੀਂ ਕੀਤੀ ਤਾਂ ਤੁਹਾਡੇ ਅੰਦਰ ਇਹ ਨਿਸ਼ਾਨੀ ਆ ਪਵਿੱਤਰ ਆਤਮਾ ਹੈ ਤੇ ਵਧਣ ਦੀ ਜ਼ਰੂਰਤ ਆ ਬਾਈਬਲ ਕਹਿੰਦੀ ਚੇਲੇ ਭਰਦੇ ਨਹੀਂ ਸੀ ਭਰਦੇ ਰਹਿੰਦੇ ਸੀ ਇੱਕ ਵਾਰੀ ਨਹੀਂ ਭਰਦੇ ਹੀ ਭਰਦੇ ਹੀ ਭਰਦੇ ਇਸੇ ਕਰਕੇ ਉਹਨੇ ਵੱਡੇ ਕੰਮ ਕੀਤੇ ਹਾਲੇਲੂਯਾ ਕਲੀਸਿਆ ਨੂੰ ਪਰਮੇਸ਼ਰ ਦਾ ਆਤਮਾ ਕੀ ਕਰਦਾ ਇੱਕ ਕਰਦਾ ਕਲੀਸਿਆ ਨੂੰ ਦਾਨ ਦਿੰਦਾ ਉਹ ਠੀਕ ਹੈ ਕਲੀਸਿਆ ਚ ਸ਼ਕਤੀ ਭਰਦਾ ਉਹ ਕਲੀਸਿਆ ਚ ਆਗੂ ਨਿਯੁਕਤ ਕਰਦਾ ਪਾਸਟਰ ਹੁਣ ਅੱਜ ਹੁਣ ਦੇਖੋ ਜੀ ਕੁਝ ਪੈਣਾ ਸਿੰਘ ਉਹ ਚਲੋ ਠੀਕ ਹੈ ਕਿਸੇ ਦੀ ਜ਼ਬਾਨ ਨੂੰ ਉਹ ਪੈਣਾ ਜਾਂ ਚਰਚ ਨੂੰ ਛੱਡ ਗਿਆ ਚਲੋ ਗੱਲ ਵੱਖਰੀ ਠੀਕ ਹੈ ਪਹਿਲਾਂ ਹੋਰ ਚਰਚ ਨਾਲ ਜੁੜੀਆਂ ਸੀ ਹੋਰ ਪਾਸਟਰ ਆਉਂਦੇ ਸੀ ਠੀਕ ਹੈ ਉਹਨਾਂ ਰਾਹੀਂ ਕਹਿੰਦੇ ਇੱਥੇ ਇੱਕ ਪਾਸਟਰ ਆਉਣਾ ਚਾਹੀਦਾ ਉਹਨਾਂ ਨੂੰ ਨਹੀਂ ਪਤਾ ਸੀ ਵੀ ਇੱਥੋਂ ਹੀ ਪ੍ਰਭੂ ਖੜਾ ਕਰ ਦੇਗਾ ਉਹਨਾਂ ਨੇ ਪ੍ਰਾਰਥਨਾ ਕੀਤੀ ਕਲੀਸਿਆ ਨੇ ਕੀ ਕਰਦਾ ਪਰਮੇਸ਼ਰ ਇੱਕ ਆਪਦਾ ਦਾਸ ਖੜਾ ਕਰਦਾ ਕਾਹਦੇ ਰਾਹੀਂ ਕਰਦਾ ਆਤਮਾ ਕਲੀਸਿਆ ਲਈ ਪ੍ਰਾਰਥਨਾ ਕਰਦਾ ਵੀ ਇੱਕ ਦਾਸ ਇੱਕ ਪਾਸਟਰ ਨਿਯੁਕਤ ਖੜਾ ਕੀਤਾ ਜਾਵੇ ਠੀਕ ਹੈ ਆਤਮਾ ਨਾਲ ਭਰੇ ਲੋਕਾਂ ਨੂੰ ਆਪਣੇ ਕੰਮ ਰਾਹੀਂ ਇਸਤੇਮਾਲ ਕਰਦਾ ਪ੍ਰਚਾਰਕਾਂ ਨੂੰ ਕੀ ਦਿੰਦਾ ਸ਼ਕਤੀ ਦਿੰਦਾ ਆਪਣੇ ਲੋਕਾਂ ਨੂੰ ਆਦੇਸ਼ ਦਿੰਦਾ ਕੌਣ ਪਵਿੱਤਰ ਆਤਮਾ ਹੀ ਠੀਕ ਹੈ ਮੰਨ ਲਓ ਸੇਵਕਾਂ ਲਈ ਅਗਵਾਈ ਕਰਦਾ ਗਲਤੀ ਵਿਰੁੱਧ ਕਲੀਸਿਆ ਦੀ ਰਾਖੀ ਕਰਦਾ ਕੌਣ ਜਦੋਂ ਤੁਹਾਡੇ ਤੋਂ ਗਲਤੀ ਹੋ ਜਾਂਦੀ ਹੈ ਠੀਕ ਹੈ ਉਹ ਆਪਣੀ ਰਾਖੀ ਕਰਦਾ ਉਹ ਦੱਸਦਾ ਫੋਰਸ ਕਹਿੰਦਾ ਦੁਖੀ ਨਾ ਕਰੋ ਫਿਰ ਤੋਂ ਮੈਂ ਤੁਹਾਨੂੰ ਕਹਿੰਦਾ ਪਰਮੇਸ਼ਰ ਨੂੰ ਸ਼ੁਕਤ ਨਾ ਕਰੋ ਦੁਖੀ ਨਾ ਕਰੋ ਜਿਹੜੇ ਕੰਮ ਤੋਂ ਬਾਈਬਲ ਦੇ ਉਲਟ ਉਸ ਤੋਂ ਰੁਕਣਾ ਚਾਹੀਦਾ ਠੀਕ ਹੈ ਬੇਮੁਖਾਂ ਲਈ ਉਹ ਚੇਤਾਵਨੀ ਦਿੰਦਾ ਹੈ ਜਿਹੜੇ ਭਟਕ ਜਾਂਦੇ ਉਹਨਾਂ ਲਈ ਚੇਤਾਵਨੀ ਦਿੰਦਾ ਕੌਣ ਪਰਮੇਸ਼ਰ ਦਾ ਆਤਮਾ ਆਤਮਿਕ ਯੁੱਧ ਲਈ ਕਲੀਸਿਆ ਨੂੰ ਤਿਆਰ ਕਰਦਾ ਹੈ ਕਾਹਦੇ ਲਈ ਕੌਣ ਕਰਦਾ ਤਿਆਰ ਜੇ ਪਰਮੇਸ਼ਰ ਦਾ ਆਤਮਾ ਹੋਏਗਾ ਤਦ ਹੀ ਤਿਆਰ ਹੋਏਗਾ ਨਾ ਬੰਦਾ ਜੇ ਆਤਮਾ ਹੀ ਹੈ ਨੀ ਤਦ ਕਿੱਥੋਂ ਤਿਆਰ ਹੋ ਜਾਏਗਾ ਹੋ ਜਾਏਗਾ ਨਹੀਂ ਫਿਰ ਤੋਂ ਮੈਂ ਤੁਹਾਡੇ ਲਈ ਇਸੇ ਆਇਤ ਨੂੰ ਪੜ੍ਹਦਾ ਆਤਮਿਕ ਯੁੱਧ ਲਈ ਕਲੀਸਿਆ ਨੂੰ ਤਿਆਰ ਕਰਦਾ ਕੌਣ ਪਰਮੇਸ਼ਰ ਦਾ ਆਤਮਾ ਮਸੀਹ ਦੀ ਵਡਿਆਈ ਕਰਦਾ ਕੌਣ ਆਤਮਾ ਜੇ ਤੁਹਾਡੇ ਅੰਦਰ ਆ ਤੁਸੀਂ ਕਹਿੰਦੇ ਨਾ ਪਰਮੇਸ਼ਰ ਤੇਰੀ ਮਹਿਮਾ ਹੋਵੇ ਮਹਿਮਾ ਜਦ ਤੱਕ ਆਤਮਾ ਨੂੰ ਕੋਈ ਨਹੀਂ ਕਰ ਸਕਦਾ ਵਡਿਆ ਠੀਕ ਹੈ ਉਹ ਧਾਰਮਿਕਤਾ ਨੂੰ ਨਿਯੁਕਤ ਕਰਦਾ
ਜਾਣੀ ਕਿ ਧਰਮ ਅੱਛੇ ਕੰਮ ਕਰਨ ਚ ਪਰਮੇਸ਼ਰ ਦਾ ਆਤਮਾ ਆਪਣੂੰ ਤਾਕਤ ਬਲ ਦਿੰਦਾ, ਸਾਨੂੰ ਪਾਪ ਲਈ ਕਾਇਲ ਕਰਦਾ ਹੈ ਕਿ ਜਦੋਂ ਆਪਾਂ ਪਾਪ ਕਰਦੇ ਤਾਂ ਆਪਾਂ ਨੂੰ ਦੱਸਦਾ ਵੀ ਤੂੰ ਪਾਪ ਹੈ, ਤੂੰ ਗਲਤੀ, ਕੌਣ? ਪਰਮੇਸ਼ਰ ਦਾ ਆਤਮਾ। ਸਾਨੂੰ ਨਵਾਂ ਕਰਦਾ ਹੈ, ਕੌਣ? ਪਰਮੇਸ਼ਰ ਦਾ ਆਤਮਾ ਹੈ। ਸਾਡੇ ਵਿੱਚ ਪਰਮੇਸ਼ਰ ਦੇ ਲਈ ਪਿਆਰ ਭਰਦਾ, ਕੌਣ? ਪਰਮੇਸ਼ਰ ਦਾ ਆਤਮਾ। ਸਾਨੂੰ ਇਹ ਜਾਣਨ ਦੇ ਯੋਗ ਬਣਾਉਂਦਾ ਹੈ ਵੀ ਪਰਮੇਸ਼ਰ ਸਾਡਾ ਪਿਤਾ ਹੈ। ਇਹ ਕਹਿੰਦੇ ਨੇ ਹੇ ਪਿਤਾ, ਹੇ ਪਤਾ, ਹੇ ਪਰਮੇਸ਼ਰ ਆਤਮਾ। ਪਰਮੇਸ਼ਰ ਦਾ ਆਤਮਾ ਅੰਦਰੋਂ ਪ੍ਰਾਰਥਨਾ ਕਰਵਾਉਂਦਾ। ਕਦ? ਇਹ ਤਾਂ ਤਾਂ ਤੁਹਾਨੂੰ ਨਿਸ਼ਾਨੀਆਂ ਵੀ ਦੱਸੀਆਂ ਵੀ ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰ ਹੈ ਜਾਂ ਨਹੀਂ। ਮੈਂ ਆਪਣੇ ਕਹਿੰਦੀ ਤੁਹਾਨੂੰ ਨੀ ਪਤਾ ਕਿਸ ਵਿਸ਼ੇ ਚ ਪ੍ਰਾਰਥਨਾ ਕਰਨੀ, ਪਰ ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰੋਂ ਹੋ ਕੇ ਪ੍ਰਾਪਤ ਆ ਕੇ ਕੀ ਕਰਾਉਂਦਾ? ਪ੍ਰਾਰਥਨਾ ਕਰਾਉਂਦਾ। ਯਸੂ ਸਾਡੇ ਪ੍ਰਭੂ, ਯਸੂ ਸਾਡਾ ਪ੍ਰਭੂ ਹੈ, ਇਹ ਆਖਣ ਦੇ ਯੋਗ ਸਾਨੂੰ ਕਰਦਾ। ਮੈਂ ਆਪਣੇ ਕਹਿੰਦੀ ਬਿਨਾਂ ਪਵਿੱਤਰ ਆਤਮਾ ਤੋਂ ਕੋਈ ਨੀ ਯਸੂ ਨੂੰ ਪ੍ਰਭੂ ਕਹਿ ਸਕਦਾ। ਕੌਣ? ਯਸੂ ਸਾਡਾ ਪ੍ਰਭੂ ਹੈ, ਪਵਿੱਤਰ ਆਤਮਾ ਇਸ ਕਹਿਣ ਦੇ ਯੋਗ ਸਾਨੂੰ ਬਣਾਉਂਦਾ ਹੈ, ਸਾਡੇ ਤੇ ਮਸੀਹ ਨੂੰ ਪ੍ਰਗਟ ਕਰਦਾ ਹੈ। ਕੌਣ? ਪਰਮੇਸ਼ਰ ਦਾ ਆਤਮਾ। ਸਾਡੇ ਤੇ ਮਸੀਹ ਦੀ ਸੱਚਾਈ ਨੂੰ ਪ੍ਰਗਟ ਕਰਦਾ ਹੈ। ਕੌਣ? ਪਰਮੇਸ਼ਰ ਦਾ ਆਤਮਾ। ਝੂਠ ਤੋਂ ਝੂਠ, ਸੱਚ ਵਿੱਚ ਫਰਕ ਵੇਖਣ ਦੇ ਯੋਗ ਸਾਨੂੰ ਕਰਦਾ ਹੈ। ਕੌਣ? ਪਰਮੇਸ਼ਰ ਦਾ ਆਤਮਾ। ਇਹ ਸਾਰੀਆਂ ਗੱਲਾਂ ਪਰਮੇਸ਼ਰ ਦਾ ਆਤਮਾ ਜੇ ਤੁਹਾਡੇ ਅੰਦਰ ਹੈ, ਹੈ ਨਹੀਂ ਤਾਂ ਅੱਜ ਤੁਸੀਂ ਪਾ ਚੁੱਕੇ ਈਸ਼ਵਰ ਦੇ ਨਾਮ ਚ। ਸਾਰੇ ਜਿਹੜੇ ਮੰਗਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਹੈ। ਸਾਨੂੰ ਮਸੀਹ ਦੀ ਦੇਹ ਵਿੱਚ ਬਪਤਿਸਮਾ ਦਿੰਦਾ ਹੈ। ਕੌਣ? ਪਵਿੱਤਰ ਆਤਮਾ। ਸਾਨੂੰ ਭਰਦਾ ਹੈ। ਕੌਣ? ਪਵਿੱਤਰ ਆਤਮਾ। ਅਗਵਾਈ ਦੇਣ ਦੇ ਯੋਗ ਸਾਨੂੰ ਸ਼ਕਤੀ ਦਿੰਦਾ ਹੈ ਅਤੇ ਦਲੇਰੀ ਦਿੰਦਾ ਹੈ। ਕੋਈ ਅਗਵਾਈ ਵੀ ਨਹੀਂ ਦੇ ਸਕਦਾ ਬਿਨਾਂ ਪਵਿੱਤਰ ਆਤਮਾ। ਬਾਈਬਲ ਕਹਿੰਦੀ ਹੈ, ਮੈਂ ਤੁਹਾਨੂੰ ਇਸੇ ਤੈਨੂੰ ਪੜ੍ਹਦਾ, ਸਾਨੂੰ ਗਵਾਈ ਦੇਣ ਦੇ ਯੋਗ ਸ਼ਕਤੀ ਅਤੇ ਦਲੇਰੀ ਦਿੰਦਾ ਹੈ। ਕੌਣ? ਬਿਨਾਂ ਪਵਿੱਤਰ ਆਤਮਾ ਤੋਂ ਕੋਈ ਗਵਾਈ ਨਹੀਂ ਦੇ ਸਕਦਾ। ਸਾਨੂੰ ਖਾਸ ਦਾਣ ਦਿੰਦਾ, ਖਾਸ ਜਿਸ ਕੰਮ ਲਈ। ਹੁਣ ਜੇ ਆਪਾਂ ਨੂੰ ਕੋਈ ਹਥਿਆਰ ਚਾਹੀਦਾ ਤੇ ਉਸੇ ਲੈਵਲ ਦੇ ਹਥਿਆਰ ਦਿੰਦਾ ਪਰਮੇਸ਼ਰ। ਖਾਸ ਸਾਨੂੰ ਦਰਸ਼ਨ ਅਤੇ ਨਬੂਵਤ ਦਿੰਦਾ ਹੈ। ਨਬੂਵਤ ਦਾ ਮਤਲਬ ਦਾ ਪ੍ਰਚਾਰ ਕਰਨਾ, ਸਾਡੇ ਵਿੱਚ ਉਹਦੇ ਫਲ ਨੂੰ ਕਾਇਮ ਕਰਦਾ, ਜਿਹੜੀ ਇੱਥੇ ਲਿਖਿਆ ਵਿੱਚ ਦੱਸ, ਉਹਦੇ ਫਲ। ਪਵਿੱਤਰ ਆਤਮਾ ਪਵਿੱਤਰ ਜੀਵਨ ਬਤੀਤ ਕਰਨ ਦੇ ਯੋਗ ਸਾਨੂੰ ਕਰਦਾ ਹੈ। ਸਾਨੂੰ ਪਾਪ ਦੀ ਸ਼ਕਤੀ ਤੋਂ ਆਜ਼ਾਦ ਕਰਦਾ ਹੈ। ਕੌਣ? ਸਾਰੇ ਕੰਮ ਪਵਿੱਤਰ ਆਤਮਾ ਕਰਦਾ। ਵਚਨ ਵਚਨ ਨਾਲ ਸ਼ੈਤਾਨ ਵਿਰੁੱਧ ਲੜਨ ਦੇ ਯੋਗ ਸਾਨੂੰ ਕਰਦਾ ਹੈ। ਕੌਣ? ਪਵਿੱਤਰ ਆਤਮਾ। ਮੁਸ਼ਕਲ ਪਲ ਦੇ ਵਿੱਚ ਸਾਨੂੰ ਬੋਲਣ ਦੇ ਯੋਗ ਕਰਦਾ ਹੈ। ਕੌਣ? ਪਵਿੱਤਰ ਆਤਮਾ। ਸਾਨੂੰ ਤਸੱਲੀ ਦਿੰਦਾ ਹੈ ਅਤੇ ਉਤਸ਼ਾਹਿਤ ਕਰਦਾ ਹੈ। ਕੌਣ? ਪਵਿੱਤਰ ਆਤਮਾ। ਸਾਨੂੰ ਆਰਾਧਨਾ ਕਰਨ ਦੇ ਯੋਗ ਕਰਦਾ ਹੈ। ਕੌਣ? ਪਵਿੱਤਰ ਆਤਮਾ। ਸਾਡੇ ਪਾਪਾਂ ਦੁਆਰਾ ਉਦਾਸ ਹੁੰਦਾ ਹੈ। ਜਦੋਂ ਪਾਪ ਕਰਦੇ ਹੋ ਉਦਾਸ ਨਹੀਂ ਹੁੰਦਾ, ਠੀਕ ਹੈ? ਅੰਤਮ ਛੁਟਕਾਰੇ ਦੀ ਪ੍ਰਤਿਗਿਆ ਹੈ, ਉਹੀ ਆਪਾਂ ਨੂੰ ਯਾਦ ਕਰਾਉਂਦਾ। ਮਸੀਹ ਦੀ ਆਮਦ ਲਈ ਸਾਨੂੰ ਅਡੀਕ ਵਾਲਾ ਬਣਾਉਂਦਾ ਹੈ। ਕੌਣ? ਪਰਮੇਸ਼ਰ ਦਾ ਆਤਮਾ। ਸਾਡੇ ਨਾਸ਼ਵਾਨ ਸਰੀਰ ਨੂੰ ਜੀਵਨ ਦਿੰਦਾ ਹੈ। ਕੌਣ? ਪਵਿੱਤਰ ਆਤਮਾ। ਹਾਲੇਲੂਯਾ। ਅੱਜ ਤੋਂ ਤੁਸੀਂ ਕੀ ਕਰਨਾ? ਪਵਿੱਤਰ ਆਤਮਾ ਨੂੰ ਜਿਸ ਕੋਲੇ ਹੈ ਨਹੀਂ, ਨਿਸ਼ਾਨੀਆਂ ਤੁਹਾਨੂੰ ਦੱਸ ਦਿੱਤੀਆਂ, ਮੰਗਣਾ। ਹਰ ਇੱਕ ਭਾਈ ਨੂੰ, ਹਰ ਇੱਕ ਭੈਣ ਨੂੰ ਚਾਹੀਦਾ। ਮੈਂ ਤਾਂ ਕਹਿੰਦੀ ਜਿਹੜਾ ਕੋਈ ਪ੍ਰਭੂ ਦਾ ਨਾਮ ਲਵੇਗਾ ਉਹ ਬਚਾਇਆ ਜਾਏਗਾ। ਹੁਣ ਮੈਂ ਤੁਹਾਨੂੰ 2 ਹਫ਼ਤੇ ਹੋ ਗਏ ਤੁਹਾਨੂੰ ਪਵਿੱਤਰ ਆਤਮਾ ਬਾਰੇ ਸਿਖਾ ਰਿਹਾ। ਮੈਂ ਕਹਿੰਦੀ ਜਿਹੜੇ ਹੁਣ ਵੇਖੋ ਕਲੀਸਿਆ, ਤੁਸੀਂ ਚਰਚ 'ਚ ਬੈਠੇ ਤਾਂ ਬੜੇ ਜਣੇ,
ਜਿਹੜੇ ਪਰਮੇਸ਼ਰ ਦੀ ਆਤਮਾ ਦੀ ਗਵਾਹੀ ਨਾਲ ਚੱਲਣਗੇ ਉਹ ਸੁਰਗ ਜਾਣਗੇ। ਕਈ ਤਾਂ ਲੋਕ ਕਹਿੰਦੇ ਪ੍ਰਭੂ ਮੈਨੂੰ ਜਿਹਨੂੰ ਬਖਸ਼ਾ ਚਾਹੀਦਾ ਤੇਰੇ ਬਖਸ਼ੇ ਨਾਲ ਬਹੁਤ ਪਿਆਰ ਤੇਰੇ ਨਾਲ, ਜਿਹੜੀ ਤੂੰ ਚੰਗਿਆਈ ਦਿੰਦਾ ਨਾ ਉਹਦੇ ਨਾਲ ਬਹੁਤ ਪਿਆਰ ਤੇਰੇ ਨਾਲ, ਤੂੰ ਜਿਹੜੀ ਸ਼ਾਂਤੀ ਦਿੰਦਾ ਨਾ ਜੋ ਮੈਨੂੰ ਇਸ ਰੋਗ ਤੋਂ ਬਹੁਤ ਪ੍ਰੇਮ ਤੇਰੇ ਨਾਲ। ਆਪਾਂ ਨੂੰ ਪ੍ਰੇਮ ਕਿਹਦੇ ਨਾਲ ਕਰਨਾ ਚਾਹੀਦਾ, ਲਵ ਕਿਹਦੇ ਨਾਲ ਕਰਨਾ, ਪਵਿੱਤਰ ਆਤਮਾ। ਪਵਿੱਤਰ ਆਤਮਾ ਕਹਿੰਦਾ ਕੀ ਜੋ ਤੁਸੀਂ ਉਹ ਤੋਂ ਪਤ ਕਰਨਾ ਚਾਹੁੰਦੇ, ਜੋ ਕੁਝ ਬਣ ਆਪਦੇ ਪਤੀਆਂ ਨੂੰ, ਹੁਣ ਦੇਖੋ ਕਈਆਂ ਦੇ ਪਤੀ ਨਹੀਂ ਆਉਂਦੇ, ਕਈਆਂ ਦੇ ਪਤੀ ਨਸ਼ਾ ਕਰਦੇ, ਕਈਆਂ ਦੇ ਪਤੀ ਆਉਂਦੇ ਪਤਨੀਆਂ ਨਹੀਂ ਆਉਂਦੇ, ਠੀਕ ਹੈ, ਉਹਨਾਂ ਨੂੰ ਕਿਹੜੀ ਚੀਜ਼ ਛੁਡਾ ਸਕਦੀ ਹੈ। ਹੁਣ ਵੇਖੋ ਗਿਦੋਨ ਨੂੰ ਪਰਮੇਸ਼ਰ ਕੀ ਆਖਿਆ, ਕਹਿੰਦਾ ਤੂੰ ਇੱਕ ਬੰਦੇ ਤਾਂ ਪ੍ਰਭੂ ਜੀ ਅੱਖਾਂ ਬੰਦ ਕੀਜੀ, ਹੱਥਾਂ ਨੂੰ ਉਠਾਈ, ਗੋਡਿਆਂ ਤੇ ਆ ਜਾਈ, ਇੱਕ ਪ੍ਰਾਰਥਨਾ ਕੀਜੀ ਮੇਰੇ। ਬੋਲੋ ਪ੍ਰਭੂ ਜੀ, ਜਿੰਨੇ ਵੀ ਮਹਾਨ ਲੋਕ ਬੜੇ ਬੜੇ ਉਹ ਤੇਰੀ ਆਤਮਾ ਦੀ ਗਵਾਹੀ ਨਾਲ ਚੱਲੇ ਆ, ਅੱਜ ਤੋਂ ਮੈਂ ਤੇਰੇ ਆਤਮਾ ਦੀ ਗਵਾਹੀ ਨਾਲ ਚੱਲਾਂਗਾ ਪ੍ਰਭੂ। ਤੂੰ ਆਖਿਆ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਉੱਥੇ ਆਜ਼ਾਦੀ ਹੋ ਛੁਟਕਾਰਾ, ਮੇਰੇ ਅੰਦਰ ਆਤਮਾ ਹੈ ਪ੍ਰਭੂ, ਮੇਰੇ ਸਰੀਰ 'ਚ ਮੇਰੀ ਆਤਮਾ 'ਚ ਮੈਂ ਵਿਸ਼ਵਾਸ ਕਰਦੀ, ਵਿਸ਼ਵਾਸ ਕਰਦਾ ਮੇਰੇ ਘਰ 'ਚ ਮੇਰੇ ਪਰਿਵਾਰ 'ਚ ਛੁਟਕਾਰਾ ਆ ਚੁੱਕਾ। ਤੂੰ ਇੱਕ ਮਨੁੱਖ ਨੂੰ, ਇੱਕ ਇਸਤਰੀ ਨੂੰ, ਇੱਕ ਬੰਦੇ ਨੂੰ, ਇੱਕ ਭੈਣ ਨੂੰ, ਇੱਕ ਭਾਈ ਨੂੰ ਚੁਣਦਾ ਪ੍ਰਭੂ, ਜਿੱਥੇ ਤੱਕ ਤੂੰ ਮਰੀਅਮ ਨੂੰ ਚੁਣਿਆ ਪ੍ਰਭੂ, ਪੂਰੇ ਇਸਰਾਇਲ ਨੂੰ ਛਡਾਉਣ ਲਈ ਤੂੰ ਉਹਦੇ ਅੰਦਰ ਯਿਸੂ ਨੂੰ, ਪਵਿੱਤਰ ਆਤਮਾ ਨੇ ਯਿਸੂ ਨੂੰ ਪਾਤਾ ਉਹਦੇ ਅੰਦਰ ਪ੍ਰਭੂ, ਉਸ ਦੇ ਦੁਆਰਾ ਤੂੰ ਆਪਣੇ ਲੋਕਾਂ ਨੂੰ ਛਡਾਇਆ ਪ੍ਰਭੂ, ਮੇਰੇ ਅੰਦਰ ਵੀ ਪ੍ਰਭੂ ਤੇਰਾ ਆਤਮਾ ਪ੍ਰਭੂ ਮੁੱਲ ਮੁੱਲ ਮੇਰੇ ਦੁਆਰਾ ਮੇਰੇ ਘਰ ਨੂੰ, ਮੇਰੇ ਪਰਿਵਾਰ ਨੂੰ ਛੁਟਕਾਰਾ ਦੇ। ਬੋਲੋ ਮੇਰੇ ਘਰ, ਮੇਰੇ ਘਰ, ਮੇਰੇ ਅੰਦਰ ਬਿਤ ਕੇ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਉੱਥੇ ਆਜ਼ਾਦੀ, ਮੇਰਾ ਪਤੀ ਆਜ਼ਾਦ ਕੀਤਾ ਜਾਵੇ, ਮੇਰਾ ਬਿਜ਼ਨਸ, ਮੇਰਾ ਕਾਰੋਬਾਰ, ਮੇਰੀ ਆਤਮਾ, ਮੇਰੀ ਫੈਮਿਲੀ। ਬੋਲੋ ਬੋਲੋ, ਮੈਂ ਕਹਿੰਦਾ ਤੁਸੀਂ ਮੰਗ ਰਹੇ ਪਰਮੇਸ਼ਰ ਆਤਮਾ ਨੂੰ ਛੂ ਰਿਹਾ, ਟੱਚ ਕਰੇ ਬੋਲੋ ਪਵਿੱਤਰ ਆਤਮਾ, ਚੰਪੇਸ਼ਰ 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 ਚੱਲ ਰਹੀ ਹੈ ਮੈਂ ਯਿਸੂ ਮਸੀਹ ਦੇ ਨਾਮ 'ਚ, ਮੈਂ ਚੱਲ ਰਿਹਾ ਯਿਸੂ ਮਸੀਹ ਦੇ ਨਾਮ 'ਚ।
हमारे YouTube चैनल को सब्सक्राइब करें ताकि आप परमेश्वर के गहरे वेदों को जान सकें कि कैसे आप परमेश्वर में बढ़ सकते हैं, कैसे आप दुष्ट आत्माओं से, नशों से, बीमारियों से और वंचों के शापों से आजाद हो सकते हैं।